ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇਰਾ ਜੋਰ ਚਾਚਰੀ ਛੰਦ। ਜਲੇ ਹੈ ਥਲੇ ਹੈ ਅਭੀਤ ਹੈ ਅਭੈ ਹੈ। ਜੋ ਮੈਂ ਬੋਲ ਰਿਹਾ ਹਾਂ, ਦਸ ਪਿਤਾ ਜੀ ਕਹਿ ਰਹੇ ਹਨ, ਇਸ ਪਿੱਛੇ ਤੇਰਾ ਹੀ ਬੁੱਧ ਬਲ ਕੰਮ ਕਰਦਾ ਹੈ। ਤੇਰਾ ਜੋਰ। ਜਲੇ ਹੈ ਥਲੇ ਹੈ, ਜਲ ਦੇ ਜੀਵਾਂ ਵਿੱਚ ਅਤੇ ਥਲ ਦੇ ਜੀਵਾਂ ਵਿੱਚ ਤੂੰ ਹੀ ਹੈ। ਅਭੀਤ ਹੈ ਅਭੈ ਹੈ। ਤੇਰੇ ਅੰਦਰ ਭਰਮ ਦੀ ਕੋਈ ਲਕੀਰ ਜਾਂ ਦੀਵਾਰ ਨਹੀਂ ਹੈ। ਤੈਨੂੰ ਕਿਸੇ ਵੀ ਤਰ੍ਹਾਂ ਦਾ ਭਰਮ ਨਹੀਂ ਹੈ, ਕਿਉਂਕਿ ਤੂੰ ਸਰਵ ਕਲਾ ਕਾ ਗਿਆਤਾ ਹੈ। ਅਭੈ ਹੈ। ਤੈਨੂੰ ਕਿਤੋਂ ਤੋੜਿਆ ਨਹੀਂ ਜਾ ਸਕਦਾ। ਤੇਰੇ ਭੀਤਰ ਸੱਚ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਤੂੰ ਨਿਰਭਉ ਹੈ। ਆਪਾਂ ਜਿਹੜੇ ਜੀਵ ਹਾਂ, ਆਪਣੇ ਅੰਦਰ ਕੂੜ ਦੀ ਪਾਲ ਹੈ, ਭਾਵ ਝੂਠ ਹੈ, ਅੰਦਰ ਭਰਮ ਹੈ, ਅਗਿਆਨ ਹੈ। ਇਸ ਕਰਕੇ ਆਪਾਂ ਅਭੈ ਨਹੀਂ ਹਾਂ। ਆਪਾਂ ਨੇ ਵੀ ਜੋ ਜਪਜੀ ਸਾਹਿਬ ਵਿੱਚ ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਵੈ ਭੰਗ, ਇਹ ਜਿਹੜੇ 8 ਗੁਣ ਹੈ ਪੈਦਾ ਕਰਨੇ ਹਨ। ਜਦੋਂ ਆਪਣੇ ਵਿੱਚ 8 ਗੁਣ ਹੋ ਜਾਣਗੇ ਤਾਂ ਆਪਾਂ ਵੀ ਇੱਕ ਹੋ ਜਾਵਾਂਗੇ ਤੇ ਆਪਾਂ ਵੀ ਅਭੈ ਹੋ ਸਕਦੇ ਹਾਂ। ਭੁਜੰਗ ਪ੍ਰਿਆਤ ਛੰਦ। ਅਗਾਧੇ ਅਬਾਧੇ ਆਨੰਦੀ ਸਰੂਪੇ ਨਮੋ ਸਰਬ ਮਾਨੇ ਸਮਸਤੀ ਨਿਧਾਨੇ। ਤੂੰ ਮਨੁੱਖੀ ਬੁੱਧੀ ਦੀ ਪਕੜ ਤੋਂ ਬਾਹਰ ਅਗਾਧੇ ਹੈ ਅਤੇ ਮਾਇਆ ਦੇ ਬੰਧਨਾਂ ਤੋਂ ਪਰੇ ਅਬਾਧੇ ਹੈ। ਮਾਇਆ ਦੇ ਬੰਧਨ, ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈ, ਉਹਨੂੰ ਬੰਨ੍ਹ ਨਹੀਂ ਸਕਦੇ। ਨਹੀਂ ਤਾਂ ਆਪਾਂ ਜਿਹੜੇ ਸੰਸਾਰੀ ਜੀਵ ਹਾਂ, ਸਾਰੇ ਹੀ ਅਟੈਚਮੈਂਟ ਮਾਇਆ ਦੇ ਬੰਧਨਾਂ ਵਿੱਚ ਫਸੇ ਹੋਏ ਹਾਂ। ਸੰਸਾਰੀ ਬੁੱਧੀ ਅਤੇ ਮਨੁੱਖੀ ਬੁੱਧੀ ਅਤੇ ਗਿਆਨ ਦੇ ਸਾਧਨ ਤੇ ਜਿਹੜੀਆਂ ਵਸਤੂਆਂ ਹਨ, ਉਹ ਤੇਰਾ ਭੇਦ ਨਹੀਂ ਪਾ ਸਕਦੀਆਂ ਹਨ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਤੋ ਅਗੰਮ ਹੈ, ਅਗਾਧ ਹੈ, ਮਨੁੱਖੀ ਬੁੱਧੀ ਦੇ ਪਕੜ ਤੋਂ ਪਰੇ ਹੈ। ਜਿਹੜਾ ਤੇਰੇ ਇਹਨਾਂ ਗੁਣਾਂ ਨੂੰ ਪਛਾਣਦਾ ਹੈ, ਉਹ ਮੁਕਤ ਹੋ ਜਾਂਦਾ ਹੈ, ਅਬਾਧੇ ਹੋ ਜਾਂਦਾ ਹੈ। ਪਰ ਜਿੰਨਾ ਚਿਰ ਜੋ ਅੱਖਾਂ ਨਾਲ ਦਿਸਦਾ ਹੈ ਉਹਨੂੰ ਸੱਚ ਮੰਨਦਾ ਹੈ, ਉਤਨੀ ਦੇਰ ਤੱਕ ਉਹ ਭਰਮ ਦੇ ਵਿੱਚ ਫਸਿਆ ਹੋਇਆ ਹੈ। ਤੂੰ ਆਨੰਦੀ ਸਰੂਪੇ ਹੈ। ਆਨੰਦ ਉਹ ਹੈ ਜਿਸ ਦਾ ਕੋਈ ਨੰਦ ਬਾਪ ਨਾ ਹੋਵੇ, ਭਾਵ ਜੋ ਆਪ ਹੀ ਸਭ ਤੋਂ ਵੱਡਾ ਹੋਵੇ। ਮਨੁੱਖੀ ਬੁੱਧੀ ਵਾਲਾ ਆਨੰਦੀ ਨਹੀਂ ਹੁੰਦਾ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਉਵੇਂ ਤਾਂ ਆਨੰਦ ਸਾਰੇ ਕਹਿੰਦੇ ਕਿ ਅਸੀਂ ਬੜੇ ਆਨੰਦ ਵਿੱਚ ਹਾਂ, ਪਰ ਜਦੋਂ ਕੋਈ ਛੋਟੀ ਜਿਹੀ ਵੀ ਗੱਲ ਹੋ ਜਾਂਦੀ ਹੈ ਤਾਂ ਉਹਨਾਂ ਦਾ ਜਿਹੜਾ ਆਨੰਦ ਹੈਗਾ ਉਹ ਚਿੰਤਾ ਵਿੱਚ ਬਦਲ ਜਾਂਦਾ ਹੈ। ਇਸ ਆਨੰਦ ਨੂੰ ਆਨੰਦ ਨਹੀਂ ਕਹਿੰਦੇ ਹਨ। ਹਰ ਇੱਕ ਸੋਗ ਤੇ ਰਹੇ ਨਿਆਰਾ, ਜਿਹੜਾ ਖੁਸ਼ੀ ਤੇ ਗਮੀ ਤੋਂ ਨਿਆਰਾ ਰਹਿੰਦਾ ਹੈ, ਉਹਨੂੰ ਅਸਲੀ ਆਨੰਦ ਦਾ ਪਤਾ ਹੁੰਦਾ ਹੈ। ਤੇ ਇਸ ਤਰ੍ਹਾਂ ਜਿਹੜਾ ਅਸਲੀ ਆਨੰਦ ਹੈ ਉਹ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ, ਮੰਨ ਕੇ, ਉਹਦੇ ਅਨੁਸਾਰ ਚੱਲ ਕੇ ਪ੍ਰਾਪਤ ਹੁੰਦਾ ਹੈ। ਨਮੋ ਸਰਬ ਮਾਨੇ ਸਮਸਤੀ ਨਿਧਾਨੇ। ਨਮਸਕਾਰ ਹੈ ਤੈਨੂੰ ਕਿ ਤੈਨੂੰ ਸਾਰੇ ਮੰਨਦੇ ਹਨ, ਸਰਬ ਮਾਨੇ ਅਤੇ ਸਾਰੇ ਖਜ਼ਾਨੇ। ਸਮਸਤੀ ਨਿਧਾਨੇ ਦਾ ਮਾਲਕ ਵੀ ਤੂੰ ਹੀ ਹੈ। ਸਭ ਨਿਧਾਨ 10 ਅਸ਼ਟ ਸਿਧਾਨ ਠਾਕਰ ਕਰ ਤਲ ਧਰਿਆ। ਜਿੰਨੇ ਵੀ ਖਜ਼ਾਨੇ ਹਨ ਉਹ ਤੇਰੇ ਹੱਥ ਦੀ ਤਲੀ ਉੱਤੇ ਹਨ। ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੇ। ਈਸ ਬ੍ਰਹਮ ਗਿਆਨ ਧਿਆਨ ਧਰਤ ਹੀਏ ਚਾਹੇ ਜੀਓ। ਜਿਹੜਾ ਕਾਲ ਹੈ, ਹੁਕਮ ਹੈ, ਉਹ ਪਰਮੇਸ਼ਰ ਦੇ ਹੱਥ ਵਿੱਚ। ਹੱਥ ਦਾ ਮਤਲਬ ਹੁੰਦਾ ਉਹਦੇ ਹੁਕਮ ਵਿੱਚ ਹਨ, ਕਿਉਂਕਿ ਉਹ ਸਰਬ ਵਿਆਪੀ ਹੈ ਤੇ ਕਿਸੇ ਵੀ ਸਮੇਂ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਉਹ ਕਿਸੇ ਤੋਂ ਵੀ ਕਿਸੇ ਨੂੰ ਅੱਗੇ ਦਵਾ ਸਕਦਾ ਹੈ। ਇਸ ਤਰ੍ਹਾਂ ਉਹਦਾ ਸਾਰੇ ਖਜ਼ਾਨਿਆਂ ਦਾ ਉਹ ਮਾਲਕ ਹੈ। ਨਮਸਤਵੰਗ ਨਿਰਨਾਥੇ ਨਮਸਤਵੰਗ ਪਰਮਾਥੇ, ਨਮਸਤਵੰਗ ਅਗੰਜੇ ਨਮਸਤਵੰਗ ਅਪੰਜੇ। ਨਮਸਕਾਰ ਹੈ ਤੈਨੂੰ ਕਿ ਤੂੰ ਕਿਸੇ ਦੇ ਕਾਬੂ ਵਿੱਚ ਨਹੀਂ ਆਉਂਦਾ। ਤੇਰਾ ਕੋਈ ਨਾਥ ਨਹੀਂ ਹੈ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਪਰ ਤੂੰ ਸਾਰਿਆਂ ਦਾ ਨਾਥ ਹੈ। ਹਰੇਕ ਦੇ ਤੂੰ ਨੱਥ ਪਾਈ ਹੋਈ ਹੈ, ਭਾਵ ਕਿਉਂਕਿ ਸਾਰੇ ਹੀ ਤੇਰੇ ਹੁਕਮ ਵਿੱਚ ਚੱਲਦੇ ਹਨ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਕਿਉਂਕਿ ਜਿਹੜੀ ਆਕਾਸ਼ ਰੂਪੀ ਨੱਥ ਹੈਗੀ ਆ, ਪਰਮੇਸ਼ਰ ਨੇ ਹਰੇਕ ਦੇ ਪਾਈ ਹੋਈ ਹੈ ਅਤੇ ਜਿਸ ਤਰ੍ਹਾਂ ਕਿਸੇ ਦੀ ਸੋਚ ਹੁੰਦੀ ਹੈ ਉਹਦੇ ਅਨੁਸਾਰ ਉਹ ਚੱਲਦਾ ਹੈ। ਇਸੇ ਤਰ੍ਹਾਂ ਉਸ ਦਾ ਜਿਹੜਾ ਖਾਣ ਪੀਣ ਹੈ, ਜਿੱਥੇ ਜਿੱਥੇ ਖਿਲਰਿਆ ਹੈਗਾ ਉੱਥੇ ਉੱਥੇ ਉਹ ਖਾ ਰਿਹਾ ਹੈਗਾ। ਹਰ ਜੀਉ ਭਾਵੇ ਸੋਈ ਜੀਉ ਕਰਨ। ਜੋ ਹੁਕਮ ਨੂੰ ਪਾਉਂਦਾ ਹੈ, ਪਰਮੇਸ਼ਰ ਨੂੰ ਪਾਉਂਦਾ ਹੈ, ਉਹ ਹੀ ਜੀਵ ਕਰਦੇ ਹਨ। ਪਰ ਆਪ ਉਹ ਨਿਰਨਾਥੇ ਹੈ, ਉਹਦੇ ਕਿਸੇ ਨੇ ਨੱਥ ਨਹੀਂ ਪਾਈ ਹੋਈ ਹੈ। ਨਮਸਤਵੰਗ ਪਰਮਾਥੇ, ਭਾਵੇਂ ਉਹਨੇ ਸਾਰਿਆਂ ਦੇ ਨੱਥ ਪਾਈ ਹੋਈ ਹੈ, ਪਰ ਉਹ ਸਾਰਿਆਂ ਦੇ ਭਲੇ ਵਾਸਤੇ ਹੈ। ਸਾਰਿਆਂ ਦਾ ਭਲਾ ਕਰਨ ਵਾਲਾ ਪਰਮਾਥੇ ਹੈ। ਇਸ ਲਈ ਤੈਨੂੰ ਨਮਸਕਾਰ ਹੈ
ਕਿਉਂਕਿ ਆਪਣੇ ਅੰਦਰ ਅਗਿਆਨਤਾ ਹੈ। ਆਪਣੇ ਅੰਦਰ ਅਗਿਆਨਤਾ ਹੋਣ ਕਰਕੇ ਆਪਾਂ ਭਰਮ ਅਗਿਆਨਤਾ ਵਿੱਚ ਫਸਦੇ ਜਾਂਦੇ ਹਾਂ ਅਤੇ ਪਰ ਉਹ ਆਪਾਂ ਨੂੰ ਸੱਚ ਵੱਲ ਲਿਜਾਣ ਦੇ ਲਈ ਅੱਗੇ ਤੋਂ ਅੱਗੇ ਗਿਆਨ ਦੇ ਰਿਹਾ ਹੈ। ਇਸ ਤਰ੍ਹਾਂ ਉਹਦਾ ਜਿਹੜਾ ਕੰਮ ਉਹ ਪਰਮਾਰਥ ਦਾ ਹੈ। ਜਾਨ ਅਜਾਨ ਭੈ ਹਮ ਬਾਵਰ ਸੋਚ ਅਸੋਚ ਦਿਵਸ ਜਾਹੀ ਇੰਦਰੀ ਸਬਲ ਨਿਬਲ ਵਿਵੇਕ ਬੁੱਧ ਪਰਮਾਰਥ ਪ੍ਰਵੇਸ਼ ਨਹੀਂ। ਕਿਉਂਕਿ ਆਪਾਂ ਇੱਥੇ ਜਿਹੜੇ ਜੀਵ ਆਏ ਹਾਂ ਸੰਸਾਰ ਵਿੱਚ, ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਿਆ ਕਿਤਕ ਫਕੜੇ। ਜਾਣੇ ਅਣਜਾਣੇ ਵਿੱਚ ਆਪਣੀ ਸੋਚ ਤੇ ਅਸੋਚ ਕਰਕੇ ਸਾਰਾ ਹੀ ਦਿਨ ਆਪਣਾ ਸੋਚਾਂ ਵਿੱਚ ਹੀ ਲੰਘ ਜਾਂਦਾ ਹੈ, ਸੰਸਾਰ ਦੇ ਕੰਮਾਂ ਵਿੱਚ ਹੀ ਲੰਘ ਜਾਂਦਾ ਹੈ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਲੀਨ। ਕਿਉਂਕਿ ਆਪਣੇ ਅੰਦਰ ਅਵਿਦਿਆ ਹੈਗੀ ਆ, ਪਰਮਾਰਥ ਨੂੰ ਆਪਾਂ ਸਮਝਦੇ ਨਹੀਂ ਜਾਂ ਆਪਾਂ ਪਰਮਾਰਥ ਦੇ ਕੰਮ ਨਹੀਂ ਕਰਦੇ। ਜਿਹੜੇ ਆਪਣੇ ਭਈ ਪ੍ਰਾਪਤ ਮਾਨਕ ਦਿਓਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਹੁਣ ਇਹ ਕੰਮ ਲਈ ਜਿਹੜੇ ਆਏ ਆ ਉਹ ਆਪਾਂ ਕੰਮ ਨਹੀਂ ਕਰਦੇ, ਪਰ ਪਰਮੇਸ਼ਰ ਆਪਾਂ ਨੂੰ ਜਿਹੜਾ ਇਹ ਚੰਦ ਸੂਰਜ ਧਰਤੀ ਸਾਰਾ ਕੁਛ ਦਿੱਤਾ ਹੈ ਅਤੇ ਇਹ ਧਰਮਸਾਲ ਹੈ। ਪਰਮਾਰਥ ਕਮਾਉਣ ਲਈ ਇਹ ਹਿਰਦਾ ਰੂਪੀ ਭੂਮੀ ਮਿਲੀ ਹੈ ਆਪਾਂ ਨੂੰ। ਇਹ ਨਹੀਂ ਜਿਹੜਾ ਕਰੂਗਾ ਤੇ ਫਿਰ ਉਹ ਉੱਥੇ ਮੁੜ ਜਨਮ ਲੈਂਦਾ ਹੈ। ਹਉਮੈ ਏਈ ਬੰਧਨਾ ਫਿਰ ਜੋਨੀ ਪਾਏ। ਨਮਸਤਵੰਗ ਅਗੰਜੇ ਨਮਸਤਵੰਗ ਅਪੰਜੇ। ਤੈਨੂੰ ਨਮਸਕਾਰ ਹੈ, ਤੇਰੇ ਗਿਆਨ ਦੀ ਸੰਭਾਲ ਲਈ ਤੈਨੂੰ ਕਿਸੇ ਖਜ਼ਾਨੇ ਦੀ ਲੋੜ ਨਹੀਂ ਹੈ, ਭਾਵ ਗੰਜ। ਤੂੰ ਖੁਦ ਸਰਵ ਸ਼ਕਤੀਮਾਨ ਹੈ, ਤੈਨੂੰ ਇਸ ਲਈ ਨਮਸਕਾਰ ਹੈ ਕਿ ਤੈਨੂੰ ਕੋਈ ਅਪੰਜੇ ਭੰਨ ਨਹੀਂ ਸਕਦਾ, ਪਰੰਤੂ ਤੂੰ ਸਵੈ ਭੰਗ ਹੋ ਕੇ ਆਪਣੇ ਆਪ ਨੂੰ ਮਾਇਆ ਦੇ ਬੰਧਨਾਂ ਵਿੱਚ ਪਾ ਲੈਂਦਾ ਹੈ। ਕਿਉਂਕਿ ਜਿਹੜਾ ਆਪਣਾ ਮੂਲ ਹੈ ਉਹਦੇ ਕੋਲ ਸਵੈ ਭੰਗ ਦੀ ਸ਼ਕਤੀ ਹੈਗੀ ਹੈ। ਜੇ ਉਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੁੰਦੀ ਹੈ ਤਾਂ ਉਹ ਮਾਇਆ ਨਾਲ ਜੁੜ ਜਾਂਦਾ ਹੈ। ਮਾਇਆ ਨਾਲ ਜੁੜ ਕੇ ਉਹ ਆਪਣੇ ਆਪ ਨੂੰ ਭੰਗ ਕਰ ਲੈਂਦਾ ਹੈ। ਹਿਰਦੇ ਨਾਮ ਨਾ ਹੀ ਮਨ ਭੰਗ। ਹੁਕਮ ਦੇ ਵਿੱਚ ਚੱਲਦਾ ਹੈ, ਹੁਕਮ ਨਾਲ ਜੁੜਿਆ ਰਹਿੰਦਾ ਹੈ, ਉਹ ਜਿਹੜਾ ਹੈਗਾ ਉਹ ਅਭੰਗ ਹੈ। ਪਰ ਜਿਹਦੇ ਅੰਦਰ ਮਾਇਆ ਦੀ ਇੱਛਾ ਹੈ ਉਹ ਭੰਗ ਹੈ, ਉਹਦੇ ਅੰਦਰ ਭਰਮ ਹੈ, ਭਰਮ ਦੇ ਕਰਕੇ ਉਸ ਸੰਸਾਰ ਵਿੱਚ ਫਸਿਆ ਹੈ। ਅਤੇ ਇਸ ਤਰ੍ਹਾਂ ਉਹ ਅਭੰਜੇ ਨਹੀਂ ਹੈਗਾ। ਪਰ ਜਿਹਨੂੰ ਮਾਇਆ ਦੀਆਂ ਇੱਛਾਵਾਂ ਨਹੀਂ ਹਨ ਉਹ ਅਭੰਜੇ ਹੈ। ਨਮਸਤਵੰਗ ਅਕਾਲੇ ਨਮਸਤਵੰਗ ਅਪਾਲੇ। ਨਮਸਕਾਰ ਹੈ ਕਿ ਤੂੰ ਕਾਲ ਤੋਂ ਪਰੇ ਅਕਾਲ ਹੈ। ਜੋਤ ਉੱਪਰ ਕਾਲ ਦਾ ਅਸਰ ਨਹੀਂ ਹੁੰਦਾ, ਤੈਨੂੰ ਇਸ ਲਈ ਨਮਸਕਾਰ ਹੈ। ਤੇਰੀ ਕੋਈ ਪਾਲਣਾ ਨਹੀਂ ਕਰਦਾ ਅਪਾਲੇ, ਭਾਵ ਤੂੰ ਕਿਸੇ 'ਤੇ ਨਿਰਭਰ ਨਹੀਂ ਹੈ। ਹੁਣ ਜਿਹੜਾ ਆਤਮਾ ਹੈਗੀ ਆ, ਜਿਹੜਾ ਆਪਣਾ ਮੂਲ ਹੈ, ਅਕਾਲੇ ਹੈ, ਉਹ ਜੋਤ ਸਰੂਪ ਹੈ, ਗਿਆਨ ਸਰੂਪ ਹੈ, ਇਨਫੋਰਮੇਸ਼ਨ ਹੈ। ਹੁਣ ਜਿਹੜਾ ਸਰੀਰ ਹੈ ਇਹ ਜੜ ਹੈਗਾ, ਜਿਹੜਾ ਅੱਖਾਂ ਨਾਲ ਨਜ਼ਰ ਆਉਂਦਾ ਇਹ ਸਰੀਰ ਇਹ ਜੜ ਹੈਗਾ। ਇਹਦੇ 'ਤੇ ਕਾਲ ਦਾ ਅਸਰ ਹੈ, ਭਾਵ ਇਹਦੇ 'ਤੇ ਇਹ ਸਮੇਂ ਵਿੱਚ ਹੈ ਅਤੇ ਇਹ ਜਿਵੇਂ ਜਿਵੇਂ ਸਮਾਂ ਵੱਧਦਾ ਹੈ ਤਾਂ ਇਹ ਸਰੀਰ ਹੈ ਬੱਚੇ ਤੋਂ ਜਵਾਨ, ਜਵਾਨ ਤੋਂ ਬੁੱਢਾ, ਬੁੱਢੇ ਤੋਂ ਫਿਰ ਉਹ ਸਰੀਰ ਛੱਡ ਜਾਂਦਾ ਹੈ। ਪਰ ਜਿਹੜੀ ਜੋਤ ਹੈ, ਜਿੰਨਾ ਵੀ ਕਿਸੇ ਨੇ ਗਿਆਨ ਵਧਾਇਆ, ਜਿੰਨੀ ਵੀ ਕਿਸੇ ਨੇ ਆਪਣੀ ਬੁੱਧੀ ਨੂੰ ਸ਼ੁੱਧ ਕੀਤਾ ਹੈਗਾ, ਉਹ ਜਿਹੜਾ ਹੈ ਉਹਦੇ 'ਤੇ ਸਮੇਂ ਦਾ ਅਸਰ ਨਹੀਂ ਹੈ। ਇਸ ਕਰਕੇ ਜਿਹੜਾ ਆਪਣਾ ਮੂਲ ਹੈ ਉਹ ਅਕਾਲੇ ਹੈ, ਉਹ ਕਾਲ ਤੋਂ ਰਹਿਤ ਹੈਗਾ। ਅਤੇ ਇਸੇ ਤਰ੍ਹਾਂ ਜਿਹੜੇ ਸਾਬਤ ਸੂਰਤ ਹੈਗੇ ਉਹ ਅਕਾਲ ਸਰੂਪ ਹਨ ਅਤੇ ਉਹ ਹੀ ਆਪਾਂ ਸਾਰਿਆਂ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਰਹੇ ਹਾਂ। ਪਰ ਜਿਨ੍ਹਾਂ ਦੇ ਅੰਦਰ ਕਾਲ ਕਲਪਨਾ ਹੈਗੀ ਆ, ਕਾਲ ਕਲਪਨਾ ਕਦੇ ਨਾ ਖਾਏ। ਕਾਲ ਕੀ ਹੁੰਦਾ? ਕਲਪਨਾ ਹੈ। ਆਪਣੇ ਅੰਦਰ ਮਾਇਆ ਦੀ ਇੱਛਾ ਹੈ, ਮਾਇਆ ਦੀ ਇੱਛਾ ਕਰਕੇ ਸਰੀਰ ਲਿਆ ਹੈ। ਸਰੀਰ ਲੈ ਕੇ ਆਪਾਂ ਗਿਆਨ ਲੈ ਕੇ ਸਰੀਰ ਤੋਂ ਬਾਹਰ ਨਿਕਲਣਾ ਹੈ, ਭਾਵ ਜਿਹੜਾ ਭਵ ਸਾਗਰ ਤੋਂ ਬਾਹਰ ਜਾਣਾ ਹੈ। ਭਵ ਸਾਗਰ ਦਾ ਮਤਲਬ ਅਗਿਆਨਤਾ ਤੋਂ ਬਾਹਰ ਜਾਣਾ, ਭਰਮ ਤੋਂ ਬਾਹਰ ਜਾਣਾ। ਅਤੇ ਉਹ ਬਾਹਰ ਜਾਣ ਦੇ ਲਈ ਆਪਾਂ ਨੂੰ ਜਿਹੜਾ ਅਕਾਲ ਸਰੂਪ ਜਿਹੜਾ ਆਪਣਾ ਮੂਲ ਉਹਨੂੰ ਜਾਣਨਾ ਪਏਗਾ ਅਤੇ ਉਹ ਅੱਗੇ ਹੁਕਮ ਵਿੱਚ ਹੁਕਮੀ ਬੰਦਾ ਹੈਗਾ। ਅਤੇ ਜੇ ਉਹਦੇ ਨਾਲ ਜੁੜ ਗਏ ਤਾਂ ਆਪਾਂ ਵੀ ਉਹਦੇ ਨਾਲ ਜੁੜ ਕੇ ਇੱਥੋਂ ਪਾਰ ਹੋ ਸਕਦੇ ਹਾਂ। ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੇ। ਉਹ ਆਪ ਮੁਕਤ ਹੈਗਾ ਅਤੇ ਜਿਹੜਾ ਆਪਣਾ ਉਹਦਾ ਧਿਆਨ ਹੈਗਾ, ਮਨ ਹੈਗਾ, ਇਹਨੂੰ ਵੀ ਤਾਰ ਸਕਦਾ ਹੈਗਾ। ਪਰ ਸਿਰਫ ਇਹ ਮਨ ਜਿਹੜਾ ਹੈਗਾ ਬਾਹਰ ਭੱਜਿਆ ਫਿਰਦਾ ਹੈ, ਇਹਦੇ ਅੰਦਰ ਮਾਇਆ ਦੀਆਂ ਛਾਵਾਂ ਕਰਕੇ ਇੱਥੇ ਫਸਿਆ ਹੋਇਆ ਹੈਗਾ। ਨਮੋ ਸਰਬ ਦੇਸੇ ਨਮੋ ਸਰਬ ਭੇਸੇ। ਜੋ ਸਾਰੇ ਦੇਸ ਭੇਸ ਹਨ ਉਹਨਾਂ ਵਿੱਚ ਵੀ ਤੂੰ ਹੀ ਵਸਦਾ ਹੈ। ਇਹ ਸਾਰੇ ਦੇਸ ਦੇ ਭੇਸ ਕਮਜ਼ੋਰ ਬੁੱਧੀ ਦੀ ਪਕੜ ਹਨ। ਖਾਲਸਾ ਮੇਰਾ ਬੁੱਧ ਔਰ ਗਿਆਨ। ਕਹੋ ਕਬੀਰ ਜਨ ਭੈ ਖਾਲਸੇ ਪ੍ਰੇਮ ਭਗਤੀ ਜਿਨ ਜਾਨੀ। ਹੁਣ ਪਹਿਲਾਂ ਤਾਂ ਜਿਹੜੀ ਖਾਲਸਾ ਮੇਰਾ ਬੁੱਧ ਔਰ ਗਿਆਨ, ਖਾਲਸਾ ਜਿਹੜਾ ਹੈਗਾ ਦਸਮ ਪਿਤਾ ਜੀ ਕਹਿ ਰਹੇ ਹਨ ਕਿ ਜਿਹੜਾ ਬੁੱਧ ਹੈ, ਜਿਹੜਾ ਅੰਦਰ ਗਿਆਨ ਹੈ, ਉਹਨੂੰ ਜਿਹੜਾ ਹੈਗਾ ਉਹ ਖਾਲਸਾ ਹੈ, ਖਾਲਸ ਹੈ ਜਾਂ ਪਿਓਰ ਹੈ। ਹੁਣ ਜਿਹੜਾ ਅੰਦਰ ਚਿੱਤ ਹੈਗਾ ਉਹਦੇ ਅੰਦਰ ਸਿਰਫ ਸੱਚ ਦੀ ਇੱਛਾ ਹੈਗੀ ਆ ਅਤੇ ਉਹਨੂੰ ਖਾਲਸਾ ਕਿਹਾ ਹੈਗਾ। ਹੁਣ ਉਹਦੇ ਚਿੱਤ ਦੇ ਉੱਪਰ ਜਿਹੜਾ ਮਨ ਹੈਗਾ, ਜਿਹੜੀ ਵਿੱਚ ਅਗਿਆਨਤਾ ਹੈਗੀ ਆ,
ਜਿਹੜਾ ਵਿੱਚ ਭਰਮ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਉਹ ਜਿਹੜਾ ਭਰਮ ਹੈ, ਜਿਹੜੀ ਅਗਿਆਨਤਾ ਹੈ, ਉਹਦੇ ਕਰਕੇ ਉਹ ਸਰੀਰ ਮਿਲਿਆ ਹੋਇਆ ਹੈਗਾ। ਹੁਣ ਜਿਹੜਾ ਸਰੀਰ ਹੈਗਾ ਉਹ ਆਤਮਾ ਦਾ ਕੱਪੜਾ ਹੈਗਾ। ਹੁਣ ਆਤਮਾ ਦੇ ਕੱਪੜੇ ਦੇ ਉੱਪਰ ਜੇ ਕਿਸੇ ਨੇ ਸਿੱਖੀ ਲਿਬਾਸ ਪਾਇਆ ਹੋਇਆ, ਕਿਸੇ ਨੇ ਮੁਸਲਿਮ ਲਿਬਾਸ ਪਾਇਆ ਹੈ, ਕਿਸੇ ਨੇ ਕ੍ਰਿਸਚੀਅਨ ਪਾਇਆ ਹੋਇਆ, ਭਗਵਾਂ ਪਾਇਆ ਹੋਇਆ ਹੈ, ਉਹ ਜਿਹੜੇ ਬਾਹਰੀ ਭੇਸ ਹਨ ਉਹਨਾਂ ਦਾ ਅੰਦਰਲੇ ਗਿਆਨ ਦੇ ਨਾਲ ਕੋਈ ਮਤਲਬ ਨਹੀਂ ਹੈ। ਉਹ ਤਾਂ ਸਿਰਫ ਜੇ ਆਪਾਂ ਉਹ ਭੇਖ ਨੂੰ ਹੀ ਧਰਮ ਸਮਝਦੇ ਹਾਂ ਤਾਂ ਆਪਾਂ ਬਹੁਤ ਡੂੰਘੀ ਨੀਂਦ ਵਿੱਚ ਸੁੱਤੇ ਪਏ ਹਾਂ। ਅਤੇ ਜੇ ਆਪਾਂ ਨੇ ਇਹਨਾਂ ਭੇਸਾਂ ਤੋਂ ਉੱਪਰ ਆ ਕੇ ਗਿਆਨ ਦੀ ਵਿਚਾਰ ਕਰਾਂਗੇ ਤਾਂ ਜਾ ਕੇ ਸਮਝ ਆਉਣੀ ਆ। ਅਤੇ ਫਿਰ ਇਹ ਜਿਹੜਾ ਭੇਸ ਹੈਗਾ, ਭੇਸ ਜਿਹੜਾ ਹੁੰਦਾ ਇਹ ਸਿਰਫ ਥੋੜ੍ਹੀ ਦੇਰ ਲਈ ਹੁੰਦਾ ਹੈਗਾ। ਜਿਵੇਂ ਹੁਣ ਆਪਾਂ ਨੂੰ ਸਰੀਰ ਮਿਲਿਆ ਥੋੜ੍ਹੀ ਦੇਰ ਲਈ ਮਿਲਿਆ ਹੈਗਾ। ਹੁਣ ਪਹਿਲਾਂ ਜਦੋਂ ਬੱਚਾ ਸੀ ਉਹ ਸਕੂਲੇ ਵਰਦੀ ਪਾ ਕੇ ਜਾਂਦਾ ਸੀ, ਉਹ ਬੱਚਾ ਆਪਣੀ ਡਿਗਰੀ ਜਾਂ ਸਕੂਲੀ ਪੜ੍ਹਾਈ ਖਤਮ ਹੋ ਜਾਂਦੀ, ਫਿਰ ਥੋੜ੍ਹਾ ਵਰਦੀ ਉਹੀ ਪੁਰਾਣੀ ਪਾਈ ਫਿਰਦਾ ਹੈਗਾ। ਇਸੇ ਤਰ੍ਹਾਂ ਜਿਹੜੇ ਧਰਮ ਦੇ ਵਿੱਚ ਹੈਗੇ ਸ਼ੁਰੂ ਦੇ ਵਿੱਚ ਇਹ ਸਾਰੇ ਭੇਸ ਜ਼ਰੂਰੀ ਹਨ। ਗਿਆਨ ਨੂੰ ਜਿਹੜਾ ਲਊਗਾ ਉਹਨੂੰ ਇਹਨਾਂ ਚੀਜ਼ਾਂ ਦੀ ਸਮਝ ਪੈਂਦੀ ਹੈ, ਨਹੀਂ ਤਾਂ ਬਾਕੀ ਸਾਰੇ ਭੇਸ ਦੇ ਵਿੱਚ ਹੀ ਫਸੇ ਰਹਿ ਜਾਂਦੇ ਹਨ। ਭਗਤ ਕਬੀਰ ਜੀ ਦਾ ਵੀ ਵਚਨ ਹੈ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤੀ ਜਿਨ ਜਾਨੀ। ਅਸਲੀ ਖਾਲਸਾ ਉਹ ਹੈ ਜਿਹਨੇ ਪ੍ਰੇਮਾ ਭਗਤੀ ਨੂੰ ਜਾਣਿਆ ਹੈਗਾ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪ੍ਰੇਮ ਨੂੰ ਜਾਣ ਲੈਂਦਾ ਹੈ ਉਹ ਹੀ ਆਪਣੇ ਮੂਲ ਨਾਲ ਉਹਦਾ ਹੀ ਸੰਬੰਧ ਬਣਦਾ ਹੈ, ਕਿਉਂਕਿ ਆਪਣਾ ਜਿਹੜਾ ਮੂਲ ਹੈਗਾ ਉਹ ਸਾਰਿਆਂ ਨੂੰ ਮਾਨਸ ਕੀ ਜਾਤ ਸਭ ਏਕੇ ਪਹਿਚਾਨਿਓ, ਸਾਰਿਆਂ ਨੂੰ ਇੱਕ ਪਹਿਚਾਣਦਾ ਹੈਗਾ। ਸਾਰੇ ਕਿਉਂਕਿ ਸਾਰੇ ਆਪਾਂ ਸੱਚ ਦੇ ਸਰੂਪ ਹੀ ਹਾਂ, ਪਰ ਅਗਿਆਨਤਾ ਕਰਕੇ ਇਹ ਸਰੀਰ ਮਿਲਿਆ ਹੈ। ਨਮੋ ਰਾਜ ਰਾਜੇ, ਨਮੋ ਸਾਜ ਸਾਜੇ, ਨਮੋ ਸਾਹ ਸਾਹੇ, ਨਮੋ ਮਾਹ ਮਾਹੇ। ਨਮਸਕਾਰ ਹੈ ਤੈਨੂੰ ਕਿ ਤੂੰ ਰਾਜਿਆਂ ਦਾ ਰਾਜਾ ਹੈ, ਰਾਜ ਰਾਜੇ ਕੋ ਹਾਰ ਸਮਾਨ ਨਹੀਂ ਰਾਜਾ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਭਗਤ ਕਬੀਰ ਜੀ ਵੀ ਇੱਥੇ ਕਹਿ ਰਹੇ ਹਨ ਕਿ ਜਿਹੜੇ ਸੰਸਾਰ ਦੇ ਧਰਤੀ ਦੇ ਰਾਜੇ ਹਨ, ਹੈ ਤਾਂ ਨਹੀਂ ਪਰ ਆਪਣੇ ਜਿਹੜਾ ਹੰਕਾਰ ਦੇ ਨਾਲ, ਜਿਵੇਂ ਆਪਣੀ ਸ਼ਕਤੀਆਂ ਦੇ ਨਾਲ ਕਬਜ਼ਾ ਕਰੀ ਬੈਠੇ ਹਨ। ਇਹ ਜਿਹੜੇ 4 ਦਿਨ ਦੇ ਰਾਜੇ ਹਨ, ਕਿਉਂਕਿ ਇਹਨਾਂ ਨੇ ਹਮੇਸ਼ਾ ਰਹਿਣਾ ਨਹੀਂ ਹੈਗਾ। ਕਦੀ ਵੀ ਕਿਸੇ ਵੀ ਟਾਈਮ ਕੋਈ ਹੋਰ ਉਹ ਤੋਂ ਤਕੜਾ ਰਾਜਾ ਪੈਦਾ ਹੋ ਜਾਂਦਾ ਹੈ ਅਤੇ ਉਹਦਾ ਤਖ਼ਤਾ ਪਲਟ ਦਿੰਦਾ ਹੈ। ਪਰ ਤੂੰ ਜਿਹੜਾ ਹੈਗਾ, ਤੇਰੇ ਵਰਗਾ ਰਾਜਾ ਕੋਈ ਨਹੀਂ ਹੈ, ਕਿਉਂਕਿ ਤੂੰ ਹਮੇਸ਼ਾ ਹੀ ਰਾਜਾ ਹੀ ਰਹਿੰਦਾ ਹੈ, ਕਿਉਂਕਿ ਤੇਰੇ ਕੋਲ ਅਬਨਾਸੀ ਰਾਜ ਹੈਗਾ। ਅਤੇ ਨਮੋ ਸਾਜ ਸਾਜੇ, ਨਮਸਕਾਰ ਹੈ ਤੈਨੂੰ ਕਿ ਤੂੰ ਰਾਜਿਆਂ ਦਾ ਰਾਜਾ ਹੈ। ਬ੍ਰਹਮ ਅੰਤਰ ਆਤਮਾ ਦਾ ਰਾਜ ਆਪਣੇ ਮਨ, ਬੁੱਧੀ ਅਤੇ ਸਰੀਰ 'ਤੇ ਚੱਲਦਾ ਹੈ। ਪੂਰਨ ਬ੍ਰਹਮ ਦਾ ਰਾਜ ਅੰਤਰ ਆਤਮਾ ਅਤੇ ਸਾਰੀ ਸ੍ਰਿਸ਼ਟੀ 'ਤੇ ਚੱਲਦਾ ਹੈ। ਇਸ ਲਈ ਪੂਰਨ ਬ੍ਰਹਮ ਰਾਜ ਰਾਜੇ ਵੀ ਹੈ ਅਤੇ ਸਾਜ ਸਾਜੇ ਸਿਰਜਣਹਾਰਿਆਂ ਦਾ ਸਿਰਜਣਹਾਰਾ ਵੀ ਤੂੰ ਹੈ। ਇਸ ਲਈ ਤੈਨੂੰ ਨਮਸਕਾਰ ਹੈ। ਸਾਜ ਸਾਜੇ ਦੀ ਜਾਣਕਾਰੀ ਆਕਾਸ਼, ਕਾਸ਼, ਮਾਇਆ, ਚੇਤਨ, ਜੜ ਆਦਿ ਗੁਣਾਂ ਦੇ ਅਧਿਐਨ ਕਰਨ ਨਾਲ ਨਿਖਰਦੀ ਹੈ। ਆਕਾਸ਼ ਸਪੇਸ, ਇਸ ਦਾ ਗੁਣ ਇਹ ਹੈ ਕਿ ਇਹ ਅਡੋਲ ਹੈ, ਅਮਾਪ ਹੈ, ਨਾ ਤੋਲਿਆ ਜਾਣ ਵਾਲਾ ਹੈ। ਇਸ ਲਈ ਇਸ ਨੂੰ ਸਾਚਾ ਕਿਹਾ ਜਾਂਦਾ ਹੈ, ਪਰ ਸੱਚ ਨਹੀਂ ਹੈ। ਜਿਹੜਾ ਅਕਾਲ ਹੈ, ਜਿਹੜਾ ਪਰਮੇਸ਼ਰ ਹੈ, ਉਹ ਆਪ ਸੱਚ ਹੈ ਅਤੇ ਉਹਦੀ ਜਿਹੜੀ ਦੇਹ ਆਕਾਸ਼ ਹੈਗੀ ਉਹਨੂੰ ਸਾਚਾ ਕਿਹਾ ਗਿਆ ਹੈ। ਆਕਾਸ਼ ਦਾ ਇੱਕ ਉਪਗੁਣ ਹੈ, ਇਹ ਹੈ ਕਿ ਇਹ ਕਾਲਾ ਹੈ, ਹਨੇਰਾ ਹੈ। ਜਿਹੜਾ ਚੇਤਨ ਹੈ, ਇਸ ਦਾ ਗੁਣ ਇਹ ਹੈ ਕਿ ਇਹ ਚਿੱਟਾ ਹੈ। ਚੇਤਨ ਆਪਣੇ ਪ੍ਰਕਾਸ਼ ਦੀ ਸ਼ਕਤੀ ਨਾਲ ਆਕਾਸ਼ ਨੂੰ ਪੀ ਸਕਦਾ ਹੈ, ਤਾਂ ਇਸ ਨੂੰ ਪੀਤੰਬਰ ਕਿਹਾ ਗਿਆ ਹੈ, ਜਿਸ ਦਾ ਭਾਵ ਹੈ ਜਿਸ ਨੇ ਅੰਬਰ ਪੀ ਲਿਆ ਹੈ। ਪੀਤੰਬਰ ਵਾ ਕੇ ਹਿਰਦੇ ਵਸੇ, ਜਿਹੜਾ ਜਿਹਨੇ ਅੰਬਰ ਪੀਤਾ ਹੋਇਆ ਹੈਗਾ, ਵਾ ਕੇ ਹਿਰਦੇ ਵਸੇ, ਜਿਹੜਾ ਮਨ ਆਪਣਾ ਜਿਹੜਾ ਮੂਲ ਹੈ ਫਿਰ ਉਹਦੇ ਅੰਦਰ ਵਸਦਾ ਹੈ। ਜਿਹੜਾ ਹੁਕਮੀ ਬੰਦਾ ਹੈ, ਪਰਮੇਸ਼ਰ ਦੇ ਹੁਕਮ ਦੇ ਭਾਣੇ ਵਿੱਚ ਚੱਲਣ ਕਰਕੇ ਉਹਦੇ ਅੰਦਰ ਵਸਦਾ ਹੈਗਾ। ਅੰਦਰ ਵਸਦਾ ਮਤਲਬ ਹੈ ਕਿ ਉਹ ਹੁਕਮੀ ਬੰਦਾ ਹੈ। ਹੁਣ ਜਿਹਦੇ ਅੰਦਰ ਮਾਇਆ ਦੀਆਂ ਇਛਾਵਾਂ ਹੁੰਦੀਆਂ ਹਨ ਅਤੇ ਉਹ ਹੁਕਮ ਦਾ ਵਿਰੋਧ ਕਰਦਾ ਹੈ ਅਤੇ ਉਹ ਬਾਹਰ ਮੁਖੀ ਧਿਆਨ ਹੋਣ ਕੇ ਉਹ ਬਾਹਰ ਵਸਦਾ ਹੈ। ਉਹ ਆਪਣੇ ਭਾਣੇ ਵਿੱਚ ਚੱਲਦਾ ਹੈ। ਆਪਣੇ ਭਾਣੇ ਜੋ ਚੱਲੇ ਵਿਛੜ ਚੋਟਾਂ ਖਾਏ, ਇਸ ਕਰਕੇ ਵਿਛੜਿਆ ਹੋਣ ਕਰਕੇ ਉਹ ਚੋਟਾਂ ਖਾਂਦਾ ਹੈ। ਹੁਣ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ, ਉਹਦੇ ਜਿਹੜਾ ਅੰਬਰ ਹੁੰਦਾ ਹੈ ਉਹਦੇ ਅੰਦਰ ਹੁੰਦਾ ਹੈ, ਉਹਨੇ ਪੀਤਾ ਹੋਇਆ ਹੁੰਦਾ ਹੈ, ਕਿਉਂਕਿ ਅੰਬਰ ਜਿਹੜਾ ਆਕਾਸ਼ ਵੀ ਮਾਇਆ ਹੈਗੀ ਆ। ਅਪ ਤੇਜ ਵਾਜੂ ਪ੍ਰਿਥਵੀ ਆਕਾਸ਼ਾ, ਅਪ ਪਾਣੀ, ਤੇਜ ਅੱਗ, ਵਾਜੂ ਹਵਾ, ਪ੍ਰਿਥਵੀ ਧਰਤੀ, ਆਕਾਸ਼ ਸਪੇਸ। ਪੰਜ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰੋ ਜੇ ਕਿਛ ਕੀਤਾ ਹੋਵੇ। ਇੱਥੇ ਸਤਿਗੁਰ ਜੀ ਕਹਿ ਰਹੇ ਹਨ ਕਿ 5 ਤੱਤ ਕਰਕੇ ਇਹ ਸਾਰੀ ਸ੍ਰਿਸ਼ਟੀ ਸਾਜੀ ਹੋਈ ਹੈ। ਜੇ ਕੋਈ ਸਮਝਦਾ ਹੈ ਕਿ ਮੈਂ ਕੁਛ ਕਰ ਸਕਦਾ ਹਾਂ ਅਤੇ ਕੋਈ 6ਵਾਂ ਤੱਤ
ਬਣਾ ਕੇ ਦਿਖਾ ਦੇਵੇ। ਫਿਰ ਪਤਾ ਲੱਗ ਜਾਏਗਾ ਕਿ ਇੱਥੇ ਕੋਈ ਕਰ ਸਕਦਾ ਹੈ। ਇੱਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇੱਕ ਮਨਮੁਖ ਕਰੇ ਸੇ ਰੋਵੇ। ਜਿਹੜੇ ਇੱਕ ਹੁਕਮ ਵਿੱਚ ਭਾਣੇ ਵਿੱਚ ਚੱਲਦੇ ਹਨ, ਜਿਹੜਾ ਸੱਚ ਦਾ ਗਿਆਨ ਹੈ ਉਹਨਾਂ ਨੂੰ ਆਪਣੇ ਮੂਲ ਨਾਲ ਮਿਲਾ ਦਿੰਦਾ ਹੈ ਅਤੇ ਉਹਨਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ। ਅਤੇ ਜਿਹੜੇ ਮਨਮੁਖ ਹੈਗੇ ਆ ਉਹ ਆਪਣੀਆਂ ਹੀ ਡਿੰਗਾਂ ਮਾਰਦੇ ਰਹਿੰਦੇ ਹਨ। ਜਿਵੇਂ ਜਿਹੜੀ ਸਾਇੰਸ ਹੈਗੀ ਆ, ਸਾਇੰਸ ਜੋ ਕੁਛ ਦਿਸਦਾ ਹੈ ਉਹਦੇ 'ਤੇ ਬਿਲੀਵ ਕਰਦੀ ਹੈਗੀ ਆ। ਜਿਹੜੀ ਚੀਜ਼ ਨੂੰ ਤੁਸੀਂ ਪ੍ਰੂਵ ਕਰ ਸਕਦੇ ਆ ਕਿ ਹਾਂ ਇਹ ਚੀਜ਼ ਹੈ, ਪਰ ਜਿਹੜੀ ਚੀਜ਼ ਅੱਖਾਂ ਦੀ ਪਹੁੰਚ ਤੋਂ ਹੀ ਪਰੇ ਹੈਗੀ ਆ, ਮਨੁੱਖੀ ਮਨ ਦੀ ਪਕੜ ਤੋਂ ਹੀ ਪਰੇ ਹੈਗੀ ਆ। ਹੁਣ ਜਿੰਨਾ ਵੀ ਸਾਇੰਸ ਨੇ ਜੋ ਕੁਛ ਵੀ ਪੈਦਾ ਕੀਤਾ ਹੈ, ਜਾਂ ਮੈਥੇਮੈਟਿਕਸ ਵੀ ਹੈਗਾ, ਜਾਂ ਜੋ ਵੀ ਸੋਸ਼ਲਿਜ਼ਮ ਹੈਗਾ, ਜੋ ਸਮਾਜ ਸਾਰਾ ਕੁਛ ਹੈਗਾ, ਇਹ ਜਿਹੜਾ ਮਨੁੱਖੀ ਮਨ ਇਹ ਸ੍ਰਿਸ਼ਟੀ ਜਿਹੜੀ ਹੈਗੀ ਆ ਉਹ ਰਿਐਲਿਟੀ ਵਿੱਚ ਦੇਖਦਾ ਹੈਗਾ, ਇਹਨੂੰ ਸਹੀ ਮੰਨਦਾ ਹੈ। ਪਰ ਜਿਹਨੇ ਇਹਨੂੰ ਪੈਦਾ ਕੀਤਾ ਹੈ, ਜਿਹੜਾ ਕ੍ਰੀਏਟਰ ਹੈ, ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ ਨਹੀਂ ਹੈ। ਇਸੇ ਕਰਕੇ ਮੈਟਰ ਦੀ ਖੋਜ ਤੋਂ ਜਿਹੜਾ ਹੈਗਾ, ਜਿਹੜੀ ਮਾਇਆ ਦੀ ਇੱਛਾ ਹੈਗੀ ਤਾਂ ਸੱਚ ਦੀ ਇੱਛਾ 180 ਡਿਗਰੀ 'ਤੇ ਇੱਕ ਦੂਜੇ ਤੋਂ ਆਪੋਜਿਟ ਆਉਣਗੀਆਂ। ਜਿਹੜਾ ਮਨ ਹੈਗਾ, ਮਨ ਝੂਠਾ ਜਮ ਜੋਹਿਆ ਔਗਣ ਚੱਲੇ ਨਾਲ, ਮਨਵੇਂ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ। ਮਨ ਤਾਂ ਝੂਠਾ ਹੈਗਾ, ਜਮ ਦਾ ਜੋਹਿਆ ਹੈਗਾ। ਜਮ ਦਾ ਮਤਲਬ ਅਗਿਆਨਤਾ ਦਾ, ਭਰਮ ਦਾ ਫੜਿਆ ਹੋਇਆ ਹੈਗਾ। ਹੁਣ ਜਿਹੜੇ ਭਰਮ ਗਿਆਨੀ ਹਨ ਜਾਂ ਜਿਹੜੇ ਭਰਮ ਵਿੱਚ ਫਸੇ ਸਾਇੰਸਦਾਨ ਹਨ, ਇਹ ਸਾਇੰਸ ਦੀ ਖੋਜ ਕਰ ਰਹੇ ਹਨ। ਜਿਹੜੀ ਚੀਜ਼ ਦਿਸਦੀ ਹੈ, ਜਿਹਨੂੰ ਤੁਸੀਂ ਛੂਹ ਸਕਦੇ ਹੋ, ਜਿਹਨੂੰ ਤੁਸੀਂ ਲੱਭ ਰਹੇ ਹੋ, ਉਹ ਤਾਂ ਤੁਸੀਂ ਖੁਦ ਆਪ ਹੀ ਹੋ। ਹੁਣ ਜਿਹੜੀ ਕੌਨਸ਼ੀਅਸਨੈਸ ਹੈਗੀ ਆ, ਹੁਣ ਕੌਨਸ਼ੀਅਸਨੈਸ ਜਾਂ ਕਹਿ ਲਓ ਸੋਲ ਕਹਿ ਲਓ ਜਾਂ ਆਤਮਾ ਕਹਿ ਲਓ ਜਾਂ ਚਿੱਤ ਕਹਿ ਲਓ, ਉਹ ਜਿਹੜਾ ਚੇਤਨ ਹੈ ਉਹ ਜੜ ਨਹੀਂ ਹੈ, ਮਾਇਆ ਨਹੀਂ ਹੈ। ਹੁਣ ਮਾਇਆ ਨੂੰ ਸਾਹਮਣੇ ਰੱਖ ਕੇ ਤੁਸੀਂ ਜਿਹੜਾ ਦਿਸਦਾ ਨਹੀਂ ਉਹਨੂੰ ਸਮਝ ਨਹੀਂ ਸਕਦੇ। ਜੇ ਉਹਨੂੰ ਸਮਝਣਾ ਹੈ ਤਾਂ ਉਹਦੀ ਖੋਜ ਕਰਨੀ ਪਏਗੀ, ਉਹਦਾ ਗਿਆਨ ਲੈਣਾ ਪਏਗਾ ਕਿ ਉਹ ਕੀ ਹੈਗਾ। ਹੁਣ ਆਪਾਂ ਸਾਰੇ ਸੱਚ ਸਰੂਪ ਹੈਗੇ ਹਾਂ। ਬੋਲੇ ਭਰਤਰੀ ਸਤ ਸਰੂਪ ਪਰਮ ਤੱਤ ਮੈਂ ਰੇਖ ਨਾ ਰੂਪ। ਜਿਹੜਾ ਪਰਮ ਤੱਤ ਹੈਗਾ, ਜਿਹੜਾ ਆਪਣਾ ਮੂਲ ਹੈ, ਤਾਂ ਰੇਖ ਰੂਪ ਨਹੀਂ ਹੈਗਾ, ਅਤੇ ਉਹ ਤਾਂ ਜੋਤ ਸਰੂਪ ਹੈਗਾ। ਹੁਣ ਜੋਤ ਸਰੂਪ ਨੂੰ ਸਮਝਣ ਲਈ ਉਹਦਾ ਗਿਆਨ ਚਾਹੀਦਾ ਹੈਗਾ। ਹੁਣ ਉਹਦਾ ਗਿਆਨ ਤਾਂ ਆਪਾਂ ਲੈਂਦੇ ਨਹੀਂ ਹੈਗੇ। ਆਪਾਂ ਇਮੈਜੀਨੇਸ਼ਨ ਦੇ ਨਾਲ ਜਿਹੜਾ ਸੱਚ ਨੂੰ ਸਮਝ ਨਹੀਂ ਸਕਦੇ। ਹੁਣ ਜਿਹਨੇ ਇਹ 5 ਤੱਤਾਂ ਤੋਂ ਸਾਰੀ ਸ੍ਰਿਸ਼ਟੀ ਬਣਾਈ ਹੈਗੀ ਆ, ਜੇ ਉਹਦੇ ਨਾਲ ਜੁੜਾਂਗੇ ਤਾਂ ਆਪਾਂ ਨੂੰ ਉਹਦੀ ਸਮਝ ਆ ਸਕਦੀ ਹੈਗੀ। ਪਰ ਉਹਦੀ ਵੀ ਆਪਾਂ ਇਮੈਜੀਨੇਸ਼ਨ ਹੀ ਕੀਤੀ ਹੋਈ ਆ ਕਿ ਉਹ ਸ਼ਾਇਦ ਅਸਮਾਨ ਵਿੱਚ ਬਾਹਰ ਕਿਤੇ ਹੈ। ਉਹ ਹਰੇਕ ਗੁਰਬਾਣੀ ਕਹਿ ਰਹੀ ਹੈ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਏ। ਉਹ ਤੇਰੇ ਅੰਦਰ ਹੈਗਾ, ਅੰਦਰੋਂ ਖੋਜ ਲੈ। ਹੁਣ ਅੰਦਰ ਕੀ ਹੈ? ਸਭ ਤੋਂ ਪਹਿਲਾਂ ਤਾਂ ਅੰਦਰ ਆਪਣੇ ਅੰਦਰ ਜੋ ਸੰਸਾਰ ਵਿੱਚ ਆਲੇ ਦੁਆਲੇ ਆਪਣਾ ਦੇਖਦੇ ਹਾਂ। ਕੋਈ ਵੀ ਬੱਚਾ ਜਦੋਂ ਪੈਦਾ ਹੁੰਦਾ ਹੈ ਅਤੇ ਕਿਸੇ ਵੀ ਧਰਮ ਦਾ ਹੋਵੇ, ਉਹਦਾ ਕੋਈ ਧਰਮ ਨਹੀਂ ਹੁੰਦਾ, ਪਰ ਜਿੱਦਾਂ ਦੀ ਫੈਮਿਲੀ ਵਿੱਚ ਉਹ ਪੈਦਾ ਹੁੰਦਾ ਹੈ ਉੱਦਾਂ ਦੇ ਉਹਨੂੰ ਸੰਸਕਾਰ ਮਿਲ ਜਾਂਦੇ ਹਨ। ਉਹ ਸੰਸਕਾਰਾਂ ਨੂੰ ਸੱਚ ਮੰਨ ਲੈਂਦਾ ਹੈ। ਫਿਰ ਉਹਦੇ ਅਨੁਸਾਰ ਉਹ ਜਿਵੇਂ ਜਿਵੇਂ ਪੇਰੈਂਟਸ ਜਾਂ ਆਲਾ ਦੁਆਲਾ ਉਹਨੂੰ ਕਹਿੰਦਾ ਹੈ, ਉਹਦੇ ਹਿਸਾਬ ਨਾਲ ਕਰਨ ਲੱਗ ਜਾਂਦਾ ਹੈ। ਜਿਵੇਂ ਜਿਵੇਂ ਵੱਧਦਾ ਹੈ ਉਹਦਾ ਗਿਆਨ, ਜਿੱਧਰ ਦੀ ਕੋਈ ਫੈਮਿਲੀ ਕਿਸੇ ਦੀ ਲਾ ਦਿੰਦੀ ਉੱਧਰ ਉਹ ਲੱਗ ਜਾਂਦਾ ਹੈ। ਪਰ ਅਖੀਰ ਵਿੱਚ ਜਦੋਂ ਕੋਈ ਇਸ ਚੀਜ਼ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ, ਉਹ ਦੇਖਦਾ ਕਿ ਮੈਂ ਸਾਰੀ ਜ਼ਿੰਦਗੀ ਪੈਸਾ ਵੀ ਕਮਾਇਆ, ਸਾਰਾ ਕੁਛ ਵੀ ਕੀਤਾ ਹੈਗਾ, ਘਰ ਵੀ ਹੈ, ਗੱਡੀ ਵੀ ਹੈ, ਸਾਰਾ ਕੁਛ ਹੈ, ਪਰ ਮੈਂ ਖੁਸ਼ ਕਿਉਂ ਨਹੀਂ ਹੈ। ਫਿਰ ਉਹ ਸੱਚ ਦੀ ਖੋਜ ਕਰਦਾ ਹੈ। ਜਦੋਂ ਸੱਚ ਦੀ ਖੋਜ ਕਰਦਾ ਹੈ, ਫਿਰ ਪਤਾ ਲੱਗਦਾ ਹੈ ਕਿ ਜੋ ਕੁਛ ਆਲੇ ਦੁਆਲੇ ਹੈ ਉਹ ਸਾਰਾ ਕੁਛ ਅਵਿਦਿਆ ਹੈ। ਅਵਿਦਿਆ ਦਾ ਮਤਲਬ ਅਗਿਆਨਤਾ ਹੈਗਾ। ਇਹਦੇ ਵਿੱਚ ਸੁੱਖ ਨਹੀਂ ਹੈਗਾ, ਕਿਉਂਕਿ ਸੁੱਖ ਜਿਹੜਾ ਹੈਗਾ ਆਪਣੇ ਆਪ ਨੂੰ ਜਾਣਨ ਵਿੱਚ ਹੈਗਾ। ਆਤਮ ਰਸ ਜੇ ਜਾਨ ਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਤਾਸ ਮੈਂ ਰੰਚਕ ਨਾਹੀਨ ਭੇਵ। ਦਸਮ ਪਿਤਾ ਜੀ ਇੱਥੇ ਕਹਿ ਰਹੇ ਹਨ, ਜਿਹੜਾ ਆਤਮ ਰਸ ਨੂੰ ਜਾਣ ਲੈਂਦਾ ਹੈ, ਅਸਲੀ ਉਹੀ ਖਾਲਸ ਦੇਵ ਹੈਗਾ, ਅਸਲੀ ਖਾਲਸ ਹੈ, ਅਸਲੀ ਖਾਲਸਾ ਹੈ। ਫਿਰ ਉਹਦੇ ਵਿੱਚ ਅਤੇ ਉਹਦੇ ਮੂਲ ਵਿੱਚ, ਅਤੇ ਮੂਲ ਦਾ ਅੱਗੇ ਜਿਹੜਾ ਹੁਕਮ ਦੇ ਵਿੱਚ ਭੇਦ ਨਹੀਂ ਰਹਿ ਜਾਂਦਾ, ਕਿਉਂਕਿ ਆਪਾਂ ਸਾਰਿਆਂ ਨੇ ਆਪਣੇ ਮੂਲ ਵਿੱਚ ਮਿਲਣਾ ਹੈ, ਆਪਣੇ ਮੂਲ ਨੂੰ ਜਾਣਨਾ। ਜਿਹੜਾ ਆਪਣਾ ਮੂਲ ਪ੍ਰਭ ਹੈ, ਪ੍ਰਭ ਕਹਿ ਲਓ, ਗੋਬਿੰਦ ਕਹਿ ਲਓ, ਬ੍ਰਹਮ ਕਹਿ ਲਓ, ਆਤਮਾ ਕਹਿ ਲਓ, ਸੋਲ ਕਹਿ ਲਓ, ਕੌਨਸ਼ੀਅਸਨੈਸ ਕਹਿ ਲਓ, ਉਹਦੇ ਵਿੱਚ ਮਿਲਣਾ ਹੈ। ਅਤੇ ਅੱਗੇ ਉਹ ਜਿਹੜਾ ਵਿਰਾਟ ਸਰੂਪ ਹੈਗਾ, ਪਰਮੇਸ਼ਰ ਹੈਗਾ, ਹੁਕਮ ਹੈਗਾ, ਉਹਦੇ ਨਾਲ ਮਿਲਣਾ ਹੈਗਾ। ਜਦੋਂ ਇਹ ਤਿੰਨਾਂ ਨੂੰ ਇੱਕ ਕਰ ਲੈਂਦਾ ਹੈਗਾ, ਤ੍ਰਿਤੀਆ ਤੀਨੇ ਸਮ ਕਰ ਲਿਆਵੇ, ਆਨੰਦ ਮੂਲ ਪਰਮ ਪਦ ਪਾਵੇ। ਜਦੋਂ ਇਹ ਤਿੰਨੇ ਮਨ ਚਿੱਤ ਨੂੰ ਇੱਕ ਕਰ ਲੈਂਦਾ ਹੈ, ਅਤੇ ਇੱਕ ਕਰਨ ਤੋਂ ਬਾਅਦ ਇੱਕ ਹੋਏ ਤਾਂ ਉਗਵੇ, ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਏ। ਫਿਰ ਇਹ ਹੁਕਮ ਨੂੰ ਬੁੱਝ ਲੈਂਦਾ ਅਤੇ ਹੁਕਮ ਵਿੱਚ ਸਮਾ ਜਾਂਦਾ। ਫਿਰ ਇਹ ਜਿਹੜੇ ਤਿੰਨੇ ਇਹ
ਬਰਾਬਰ ਹੋ ਜਾਂਦੇ। ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨਾ ਜਾਣੋ ਮਾਨਕ ਦਿਆ। ਫਿਰ ਇਹਦੀ ਮਨੁੱਖੀ ਦੇਹੀ ਤੋਂ ਉੱਪਰ ਚਲਾ ਜਾਂਦਾ, ਫਿਰ ਉਹਦਾ ਭੇਦ ਨਹੀਂ ਮੰਨਣਾ ਚਾਹੀਦਾ। ਆਨੰਦ ਮੂਲ ਪਰਮ ਪਦ ਪਾਵੇ। ਫਿਰ ਇਹ ਆਪਣਾ ਜਿਹੜਾ ਮੂਲ ਹੈ ਉਹ ਆਨੰਦ ਸਰੂਪ ਹੈ, ਸਦਾ ਚਿਤ ਆਨੰਦ ਵੀ ਉਹਨੂੰ ਕਹਿੰਦੇ ਹੈਗੇ, ਉਹਨੂੰ ਪਾ ਲੈਂਦਾ। ਇਸ ਤਰ੍ਹਾਂ ਇਹ ਪਰਮ ਪਦ ਦੀ ਪ੍ਰਾਪਤੀ ਹੋ ਜਾਂਦੀ ਹੈਗੀ ਆ। ਜਿਹੜਾ ਹਰੇਕ ਜੀਵ ਹੈ ਉਹਦੇ ਵਿੱਚ ਕੈਪੈਸਿਟੀ ਹੈਗੀ ਹੈ ਕਿ ਉਹ ਜੀਵ ਆਤਮਾ ਤੋਂ ਪ੍ਰਾਤਮਾ ਪਰਮਾਤਮਾ ਬਣ ਸਕਦਾ ਹੈ। ਬਟਕ ਬੀਜ ਮੈਂ ਰਵ ਰਹਿਓ ਤੀਨ ਲੋਕ ਵਿਸਥਾਰ। ਜਿਹੜਾ ਬਟਕ ਜਿਵੇਂ ਇੱਕ ਬੋਹੜ ਦਾ ਛੋਟਾ ਜਿਹਾ ਬੀਜ ਹੁੰਦਾ, ਉਹਦੇ ਵਿੱਚ ਕਹਿੰਦੇ 3 ਲੋਕਾਂ ਦਾ ਵਿਸਥਾਰ ਛੁਪਿਆ ਪਿਆ ਹੈ। ਸਮਝਾਉਣ ਦੇ ਲਈ ਇਹ ਐਗਜ਼ਾਮਪਲ ਵਰਤੀ ਜਾਂਦੀ ਹੈ ਕਿ ਪਹਿਲਾਂ ਬੋਹੜ ਦਾ ਇੱਕ ਛੋਟਾ ਜਿਹਾ ਬੀਜ ਹੁੰਦਾ, ਉਹਨੂੰ ਬੀਜ ਦੇ ਉੱਤੋਂ ਬ੍ਰਿਛ ਬਣ ਜਾਂਦਾ ਹੈਗਾ। ਬ੍ਰਿਛ ਤੋਂ ਅੱਗੇ ਉਹਨੂੰ ਫਿਰ ਉਹਨੂੰ ਫਲ ਲੱਗਦੇ ਹਨ ਅਤੇ ਉਹ ਫਲ ਜਿਹੜਾ ਅੱਗੇ ਬਹੁਤ ਵਿਸਥਾਰ ਕਰ ਲੈਂਦਾ ਹੈ। ਜੀਵ ਆਤਮਾ ਬੀਜ ਰੂਪ ਹੈਗਾ। ਜਦੋਂ ਆਪਣੇ ਆਪ ਨੂੰ ਜਾਣ ਲੈਂਦਾ ਪਰਮਾਤਮਾ ਬਣ ਜਾਂਦਾ, ਫਿਰ ਸ਼ਬਦ ਵਿੱਚ ਸਮਾ ਕੇ ਇਹ ਬ੍ਰਹਮ ਹੈ ਜਨ ਮੈਂ ਪਾਰ ਬ੍ਰਹਮ, ਇਹਦੇ ਅੰਦਰ ਫਿਰ ਜਿਹੜਾ ਸ਼ਬਦ ਗੁਰੂ ਪ੍ਰਗਟ ਹੋ ਜਾਂਦਾ ਹੈ ਅਤੇ ਇਹ ਫਿਰ ਪਾਰ ਬ੍ਰਹਮ ਦਾ ਰੂਪ ਬਣ ਜਾਂਦਾ ਹੈਗਾ। ਸਾਧ ਸੰਗਤੀ ਉਪਜੇ ਵਿਸ਼ਵਾਸ ਬਾਹਰ ਭੀਤਰ ਸਦਾ ਪ੍ਰਗਾਸ। ਸੱਚ ਦੀ ਸੰਗਤੀ ਕਰਨ ਦੇ ਨਾਲ ਇਹ ਵਿਸ਼ਵਾਸ ਪੈਦਾ ਹੁੰਦਾ ਹੈ। ਸੱਚ ਕੌਣ ਹੈਗਾ? ਆਪਣਾ ਜਿਹੜਾ ਮੂਲ ਹੈ ਸੱਚ ਹੈਗਾ। ਜਾਂ ਕਹਿ ਲਓ ਗੁਰਬਾਣੀ ਦਾ ਉਪਦੇਸ਼ ਜਿਹੜਾ ਹੈਗਾ ਉਹਨੂੰ ਸੱਚ ਕਰਕੇ ਮੰਨੇ, ਉਹ 'ਤੇ ਵਿਸ਼ਵਾਸ ਕਰੇ, ਉਹਦੇ ਅਨੁਸਾਰ ਚੱਲੇ। ਬਾਹਰ ਭੀਤਰ ਸਦਾ ਪ੍ਰਗਾਸ। ਫਿਰ ਇਹਦੇ ਅੰਦਰ ਅਤੇ ਬਾਹਰ ਪ੍ਰਗਾਸ ਹੋ ਜਾਂਦਾ ਹਨ। ਪ੍ਰਗਾਸ ਦਾ ਮਤਲਬ ਕੋਈ ਇੱਥੇ ਲਾਈਟ ਜਾਂ ਰੌਸ਼ਨੀ ਨਹੀਂ ਹੈ। ਪ੍ਰਗਾਸ ਦਾ ਮਤਲਬ ਸੱਚ ਦੀ ਇਹਨੂੰ ਸਮਝ ਆ ਜਾਂਦੀ ਹੈ ਕਿ ਜਿਹੜਾ ਅੰਦਰ ਹੈਗਾ ਉਹਨੇ ਹੀ ਇਸ ਸਰੀਰ ਨੂੰ ਵਰਤ ਕੇ ਗਿਆਨ ਇੰਦਰੀਆਂ ਦੁਆਰਾ ਗਿਆਨ ਲੈ ਰਿਹਾ ਹੈਗਾ। ਜਦੋਂ ਇਹਦੇ ਅੰਦਰ ਵਿਸ਼ਵਾਸ ਆ ਜਾਂਦਾ ਫਿਰ ਇਹਦੇ ਅੰਦਰ ਪ੍ਰਗਾਸ ਹੋ ਜਾਂਦਾ। ਭਾਵ ਜਿਹੜਾ ਮਨ ਹੈ, ਮਨ ਦੇ ਵਿੱਚ ਹਨੇਰਾ ਹੈਗਾ। ਆਕਾਸ਼ ਜਿਹੜਾ ਹਨੇਰਾ ਹੈਗਾ, ਹਨੇਰੇ ਵਿੱਚ ਇਹ ਭੱਜ ਰਿਹਾ ਹੈਗਾ ਅਤੇ ਭੱਜਣ ਕਰਕੇ ਇਹ ਦੁਖੀ ਵੀ ਹੈਗਾ। ਪਰ ਜਦੋਂ ਇਹਨੂੰ ਸੱਚ ਦਾ ਗੁਰਬਾਣੀ ਦਾ ਉਪਦੇਸ਼ ਲੈਂਦਾ, ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਵਿਨਾਸ਼। ਜਦੋਂ ਗੁਰਬਾਣੀ ਦੇ ਗਿਆਨ ਦਾ ਅੰਜਨ ਅੱਖਾਂ ਵਿੱਚ ਪਾ ਲੈਂਦਾ ਫਿਰ ਇਹਦੇ ਹਨੇਰੇ ਦਾ ਨਾਸ਼ ਹੋ ਜਾਂਦਾ ਹੈਗਾ। ਕਿਉਂਕਿ ਜਿਹੜਾ ਮਨ ਹੈਗਾ, ਮਨ ਦੇ ਵਿੱਚ ਹੀ ਸਾਰੀਆਂ ਪ੍ਰੋਬਲਮਾਂ। ਮਨ ਕੀ ਹੈ? ਮਨ ਜੋ ਆਪਾਂ ਮੰਨਿਆ ਹੋਇਆ ਹੈਗਾ ਉਹ ਮਨ ਹੈਗਾ। ਜਿਹੜੀ ਚੀਜ਼ ਨੂੰ ਆਪਾਂ ਸੱਚ ਮੰਨਦੇ ਹੈਗੇ ਉਹ ਮਨ ਹੈਗਾ। ਪਰ ਉਹ ਚੀਜ਼ਾਂ ਹਮੇਸ਼ਾ ਰਹਿਣ ਵਾਲੀਆਂ ਨਹੀਂ ਹੈ, ਉਹ ਬਦਲਣ ਵਾਲੀਆਂ ਹੈ। ਜੋ ਦੀਸੇ ਸੋ ਬਿਨਸ ਬਿਨਾਸਾ। ਕਹਿੰਦੇ ਜਿਹੜਾ ਕੁਛ ਦਿਸਦਾ ਹੈ ਇਹ ਬਿਨਸਣ ਵਾਲਾ ਹੈ, ਇਹਦਾ ਵਿਨਾਸ਼ ਹੋਣ ਵਾਲਾ ਹੈ। ਅਤੇ ਇਸ ਕਰਕੇ ਉਹਨੂੰ ਛੱਡ ਕੇ ਆਪਣਾ ਜਿਹੜਾ ਮੂਲ ਆ ਉਹਦੇ ਨਾਲ ਲੱਗਣ ਦੀ ਲੋੜ ਹੈਗੀ ਆ। ਸ੍ਰਿਸ਼ਟੀ ਦੀ ਉਤਪਤੀ ਸਾਜ ਸਾਜੇ ਬੋਲੇ ਪਵਨਾ ਗਗਨ ਗਰਜੇ ਨਾਨਕ ਨਿਚਲ ਮਿਲਣ ਸਹਿਜੇ। ਜਦੋਂ ਪਵਨ ਰੂਪੀ ਮਨ ਬੋਲਦਾ ਹੈ ਉਹਦੇ ਅੰਦਰ ਜਿਹੜਾ ਉਹ ਤਾਂ ਆਪਣੀ ਟਿਕੀ ਹੋਈ ਅਵਸਥਾ ਵਿੱਚ ਹੁੰਦਾ ਹੈ, ਉਹਨੇ ਮਨ ਨੂੰ ਜਿੱਤਿਆ ਹੁੰਦਾ ਹੈ। ਉਹਦੇ ਤੋਂ ਜਿਹੜਾ ਫਿਰ ਉਹ ਸ਼ਬਦ ਗੁਰੂ ਪ੍ਰਗਟ ਹੁੰਦਾ ਹੈ। ਸ਼ਬਦ ਗੁਰੂ ਤੱਤ ਗਿਆਨ ਹੈਗਾ ਜਿਸ ਨੂੰ ਅੱਖਰਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਅਤੇ ਇਸ ਨਾਲ ਜਿਹੜਾ ਸ੍ਰਿਸ਼ਟੀ ਦੀ ਸ਼ੁਰੂਆਤ ਹੁੰਦੀ ਹੈ। ਅਤੇ ਜਿਹੜਾ ਅਗਿਆਨੀ ਹੁੰਦਾ ਹੈ ਉਹਦੇ ਅੰਦਰ ਜਿਹੜਾ ਆਪਣਾ ਭਾਣਾ ਪ੍ਰਗਟ ਹੁੰਦਾ ਹੈ, ਮਾਇਆ ਦੀ ਇੱਛਾ ਹੁੰਦੀ ਹੈ। ਅਤੇ ਮਾਇਆ ਦੀ ਇੱਛਾ ਉਹਦੇ ਅੰਦਰ ਹੋਣ ਕਰਕੇ ਉਹਨਾਂ ਦੀ ਜਿਹੜੀ ਇਹ ਰੋਗ ਨੂੰ ਠੀਕ ਕਰਨ ਦੇ ਲਈ, ਭਰਮ ਦੇ ਖਾਤਮੇ ਦੇ ਲਈ ਇਹ ਸਾਰੀ ਸ੍ਰਿਸ਼ਟੀ ਜਿਹੜਾ ਸੱਚ ਸਰੂਪ ਹੈਗਾ, ਅਕਾਲ ਮੂਰਤ ਹੈ, ਉਹਨਾਂ ਦਾ ਜਿਹੜਾ ਹੁਕਮ ਹੈ ਉਹਦੇ ਦੁਆਰਾ ਇਹ ਸ੍ਰਿਸ਼ਟੀ ਪੈਦਾ ਕੀਤੀ ਜਾਂਦੀ ਹੈ। ਸਾਚੇ ਤੇ ਪਵਨਾ ਭਇਆ ਪਵਨੇ ਤੇ ਜਲ ਹੋਏ ਜਲ ਤੇ ਤ੍ਰਿਪਵਨ ਸਾਜਿਆ ਘਟ ਘਟ ਜੋਤ ਸਮੋਏ। ਸਾਚੇ ਤੋਂ ਭਾਵ ਆਕਾਸ਼ ਤੋਂ ਹਵਾ ਅਲੱਗ ਹੋਈ, ਭਾਵ ਆਪਣੇ ਮੂਲ ਨੂੰ ਛੱਡ ਦਿੱਤਾ, ਇਸ ਲਈ ਆਕਾਸ਼ ਵਿੱਚ ਡੋਲਦੀ ਫਿਰਦੀ ਹੈ। ਕਬੀਰ ਮਾਇਆ ਡੋਲਣੀ ਪਵਨ ਚ ਘੋਲਣ ਹਾਰ। ਦੂਜੇ ਪਾਸੇ ਜਿਹੜਾ ਮਨ ਹੈਗਾ, ਮਨ ਨੇ ਆਪਣਾ ਮੂਲ ਚੇਤਨ ਨੂੰ ਛੱਡ ਕੇ ਮਾਇਆ ਨਾਲ ਜੁੜ ਗਿਆ। ਹਰ ਵਿਸਰਤ ਸਦਾ ਖੁਆਰੀ। ਆਪਣੇ ਮੂਲ ਨੂੰ ਛੱਡ ਦਿੱਤਾ, ਸੱਚ ਨੂੰ ਛੱਡ ਦਿੱਤਾ, ਹੁਕਮ ਨੂੰ ਛੱਡ ਦਿੱਤਾ। ਮਨ ਦਾ ਜਿਹੜਾ ਤ੍ਰਿਸ਼ਨਾ ਵਾਲਾ ਹਿੱਸਾ ਉਹ ਮਾਇਆ ਨਾਲ ਜੁੜਿਆ। ਹਵਾ ਤੋਂ ਪਾਣੀ ਪੈਦਾ ਹੋਇਆ ਅਤੇ ਪਾਣੀ ਤੋਂ ਜਿਹੜਾ ਹੈ 3 ਜਗਤ ਰਚੇ ਗਏ ਅਤੇ ਹਰ ਇੱਕ ਹਿਰਦੇ ਵਿੱਚ ਬ੍ਰਹਮ ਜੋਤ ਸਮਾਈ। ਸ੍ਰਿਸ਼ਟੀ ਵਿੱਚ ਮਾਇਆ ਅਤੇ ਮਨ ਦੀ ਭੂਮਿਕਾ। ਸ੍ਰਿਸ਼ਟੀ ਦੇ ਸ਼ੁਰੂਆਤ ਵਿੱਚ ਮਾਇਆ ਨੇ ਆਪਣੇ ਸਰੋਤ ਆਕਾਸ਼ ਸਾਚੇ ਨੂੰ ਛੱਡ ਦਿੱਤਾ ਅਤੇ ਇਸ ਲਈ ਆਕਾਸ਼ ਵਿੱਚ ਡੋਲਦੀ ਫਿਰਦੀ ਹੈ। ਜਿਹੜਾ ਮਨ ਹੈ ਆਪਣੇ ਸਰੋਤ ਚੇਤਨ ਨੂੰ ਛੱਡ ਕੇ ਮਾਇਆ ਨਾਲ ਜੁੜ ਗਿਆ। ਇਸ ਤਰ੍ਹਾਂ ਸ੍ਰਿਸ਼ਟੀ ਦੀ ਸ਼ੁਰੂਆਤ ਦਾ ਚਿੱਤਰ ਸਪਸ਼ਟ ਹੋ ਜਾਂਦਾ ਹੈ। ਜਦੋਂ ਕੋਈ ਇਹ ਸਮਝਦਾ ਕਿ ਮਨ ਦਾ ਤ੍ਰਿਸ਼ਨਾ ਵਾਲਾ ਹਿੱਸਾ ਮਾਇਆ ਨਾਲ ਜੁੜ ਗਿਆ, ਚੇਤਨ ਉਹਦੇ ਅੰਦਰ ਇੱਛਾ ਦਾ ਅਨੁਭਵ ਕਰਦਾ ਹੈ, ਤਾਂ ਇਹ ਜਿਹੜਾ ਚਿੱਤ ਹੈਗਾ ਪਲੱਸ ਮਨ, ਹਿਰਦਾ ਪਲੱਸ ਕਲਪਨਾ, ਕਲਪਨਾ ਹੀ ਮਨ ਹੈਗਾ, ਬਣ ਜਾਂਦਾ ਹੈ ਜਦੋਂ ਚੇਤਨ ਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੁੰਦੀ ਹੈ। ਪਰ ਜਦੋਂ ਚਿੱਤ ਮਨ ਇੱਕ ਹੋ ਜਾਂਦੇ ਹਨ ਤਾਂ ਭਰਮ ਨਸ਼ਟ ਹੋ ਜਾਂਦਾ ਹੈ। ਮੇਰਾ ਭਰਮ ਗਿਆ ਭਉ ਭਾਗਾ ਜਬ ਤੇ ਰਾਮ ਨਾਮ ਚਿੱਤ ਲਾਗਾ। ਜਦੋਂ ਰਾਮ ਦੇ ਨਾਮ
ਭਾਵ ਸੱਚ ਦੇ ਨਾਲ, ਹੁਕਮ ਦੇ ਨਾਲ ਜਾਂ ਗੁਰਬਾਣੀ ਦੇ ਉਪਦੇਸ਼ ਨੂੰ ਸਮਝਣ ਦੇ ਨਾਲ, ਉਹ ਸੁਰਮੇ ਨੂੰ ਅੱਖਾਂ ਦੇ ਵਿੱਚ ਪਾਉਣ ਦੇ ਨਾਲ ਹੌਲੀ ਹੌਲੀ ਜਿਹੜੀ ਇਹ ਬੁੱਧ ਬਦਲੀ ਆ, ਬੁੱਧ ਬਦਲੀ ਸਿੱਧੀ ਪਾਈ, ਬੁੱਧ ਬਦਲ ਜਾਂਦੀ ਹੈ ਅਤੇ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਹੈ। ਫਿਰ ਇਹ ਭਰਮ ਨਸ਼ਟ ਹੋ ਜਾਂਦਾ ਹੈ ਅਤੇ ਅੰਦਰ ਗਿਆਨ ਦਾ ਪ੍ਰਗਾਸ ਹੁੰਦਾ ਹੈ। ਗਿਆਨ ਦਾ ਪ੍ਰਗਾਸ ਹੁੰਦਾ, ਪ੍ਰਕਾਸ਼ ਨਹੀਂ। ਜਿਹੜਾ ਪ੍ਰਕਾਸ਼ ਹੈਗਾ ਉਹ ਮਾਇਆ ਦਾ ਹੁੰਦਾ, ਜਿਵੇਂ ਸੂਰਜ ਦੀ ਰੋਸ਼ਨੀ ਹੈਗੀ ਆ, ਦੀਵੇ ਦੀ ਰੋਸ਼ਨੀ ਹੈਗੀ, ਬਿਜਲੀ ਦੀ ਹੁੰਦੀ ਹੈ। ਅਤੇ ਇਹ ਮੁਕਤੀ ਮਾਰਗ ਹੈਗਾ। ਇਹ ਪੂਰਨ ਬ੍ਰਹਮ ਬਣਨਾ ਹੈ। ਇਹ ਆਤਮਾ ਦਾ ਪ੍ਰਾਤਮਾ, ਸਰਵਉੱਚ ਆਤਮਾ, ਪਰਮ ਆਤਮ ਬਣਨਾ ਹੈ। ਹੁਕਮ ਬੂਝ ਪਰਮ ਪਦ ਪਾਏ। ਹੁਕਮ ਨੂੰ ਬੁੱਝ ਕੇ ਹੀ ਪਰਮ ਪਦ ਦੀ ਪ੍ਰਾਪਤੀ ਹੁੰਦੀ ਹੈ। ਮਨੁੱਖੀ ਜਿਹੜਾ ਸਰੀਰ ਹੈਗਾ, ਜਿਹੜੇ ਦਿਮਾਗ ਤੋਂ ਆਪਾਂ ਕੰਮ ਲੈਂਦੇ ਹਾਂ, ਜਿਹੜਾ ਦਿਮਾਗ ਨੂੰ ਆਪਾਂ ਦਸਮ ਦੁਆਰ ਸਮਝਦੇ ਹਾਂ, ਗਰਦਨ ਤੋਂ ਉੱਪਰ, ਉਹਨਾਂ ਦੀ ਬੁੱਧੀ ਵਿੱਚ ਜਾਂ ਗਿਆਨ ਇੰਦਰੀਆਂ ਦੀ ਪਕੜ ਵਿੱਚ ਇਹ ਆਤਮਾ ਜਾਂ ਪ੍ਰਾਤਮਾ ਦਾ ਗਿਆਨ ਨਹੀਂ ਹੈਗਾ, ਨਾ ਹੀ ਹੋ ਸਕਦਾ ਹੈ। ਬਾਣੀ ਸੁਰਤ ਨਾ ਬੁੱਝਣੀ, ਸ਼ਬਦ ਨਾ ਕਰੇ ਪ੍ਰਗਾਸ, ਉਹਨਾਂ ਆਪਣੀ ਅੰਦਰ ਸੁੱਧ ਨਹੀਂ, ਗੁਰ ਬਚਨ ਨਾ ਕਰੇ ਵਿਸਾਸ। ਤ੍ਰਿਕੁਟੀ ਨੂੰ ਹੀ ਦਸਮ ਦੁਆਰ ਮੰਨਦੇ ਹੈਗੇ ਆ। ਉਹਨਾਂ ਦੀ ਜਿਹੜੀ ਸੁਰਤ ਹੈਗੀ ਆ, ਉਹਨਾਂ ਦੇ ਅੰਦਰ ਸ਼ਬਦ ਦਾ ਪ੍ਰਗਾਸ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦੇ ਅੰਦਰ ਆਪਣੇ ਅੰਦਰ ਸ਼ੁੱਧੀ ਨਹੀਂ ਹੁੰਦੀ, ਉਹਨਾਂ ਦਾ ਮਨ ਸ਼ੁੱਧ ਨਹੀਂ ਹੁੰਦਾ ਹੈ। ਇਸ ਕਰਕੇ ਜਿਹੜੇ ਗੁਰ ਦੇ ਬਚਨ ਹੈ, ਗੁਰਬਾਣੀ ਦਾ ਉਪਦੇਸ਼ ਹੈ, ਉਹਦੇ 'ਤੇ ਵਿਸ਼ਵਾਸ ਨਹੀਂ ਕਰਦੇ। ਇਸੇ ਕਰਕੇ ਸਾਰੇ ਅੱਖਾਂ ਦੇ ਵਿੱਚ ਜਿਹੜਾ ਤ੍ਰਿਕੁਟੀ ਵਿੱਚ ਉਹ ਤੀਸਰੀ ਅੱਖ ਲੱਭਦੇ ਫਿਰਦੇ ਹਨ। ਜਿਹੜੇ ਗਿਆਨੀ ਹੁੰਦੇ, ਕਹਿੰਦੇ ਗਿਆਨੀ ਹੈ ਅੰਦਰ ਗੁਰ ਸ਼ਬਦ ਹੈ, ਨਿਤ ਹਰ ਲਿਵ ਸਦਾ ਵਿਗਾਸ, ਹਰ ਗਿਆਨੀਆਂ ਕੀ ਰੱਖਦਾ ਹੋਂ ਸਦ ਬਲਹਾਰੀ ਤਾਸ। ਗਿਆਨੀਆਂ ਦੇ ਅੰਦਰ ਜਿਹੜਾ ਗੁਰ ਸ਼ਬਦ, ਗਿਆਨ ਸ਼ਬਦ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੁੰਦਾ ਹੈ, ਅਤੇ ਉਹ ਉਪਦੇਸ਼ ਨੂੰ ਹੀ ਰਿੜਕਦੇ ਰਹਿੰਦੇ ਹਨ। ਅਤੇ ਇਸ ਤਰ੍ਹਾਂ ਉਹ ਹਮੇਸ਼ਾ ਹੀ ਉਹਦੇ ਵਿੱਚ ਲਿਵ ਲਾ ਕੇ ਰੱਖਦੇ ਹਨ, ਉਹਨੂੰ ਸਮਝਦੇ ਰਹਿੰਦੇ ਹਨ, ਅਤੇ ਇਸ ਕਰਕੇ ਉਹਨਾਂ ਦੇ ਅੰਦਰ ਵਿਕਾਸ ਹੁੰਦਾ ਹੈ, ਖੇੜਾ ਹੁੰਦਾ ਹੈ। ਹਰ ਗਿਆਨੀਆਂ ਕੀ ਰੱਖਦਾ ਹੋ ਸਦ ਬਲਹਾਰੇ ਤਾਸ। ਪਰਮੇਸ਼ਰ ਜਿਹੜਾ ਹੈਗਾ, ਜਿਹੜੇ ਸੱਚ ਨੂੰ ਸਮਝਦੇ ਹੈਗੇ, ਉਹਨਾਂ ਦੀ ਰੱਖਿਆ ਕਰਦਾ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ, ਉਹਨਾਂ ਦੇ ਸਿਰ 'ਤੇ ਹੱਥ ਰੱਖਦਾ ਹੈ, ਉਹਨਾਂ ਦੀ ਰੱਖਿਆ ਕਰਦਾ, ਉਹਨਾਂ ਨੂੰ ਅੱਗੇ ਤੋਂ ਅੱਗੇ ਗਿਆਨ ਦਿੰਦਾ ਹੈ। ਅਤੇ ਜਿਹੜੇ ਗਿਆਨੀ ਹੈ ਉਹ ਪਰਮੇਸ਼ਰ ਤੋਂ ਬਲਹਾਰ ਜਾਂਦੇ ਹਨ, ਕਿਉਂਕਿ ਉਹਨਾਂ ਨੇ ਆਪਣਾ ਬਲ ਜਿਹੜਾ ਹੈਗਾ, ਤੂੰ ਸਮਰੱਥ ਵੱਡਾ ਮੇਰੀ ਮਤ ਥੋੜ੍ਹੀ ਰਾਮ, ਉਹਨੂੰ ਵੱਡਾ ਮੰਨਦੇ ਹਨ ਅਤੇ ਆਪਣੀ ਮੱਤ ਨੂੰ ਛੋਟਾ ਮੰਨਦੇ ਹਨ। ਪਰ ਜਿਹੜਾ ਹਉਮੈ ਹੈਗਾ, ਹਉਮੈ ਵਾਲਾ ਜਾਂ ਅਗਿਆਨਤਾ ਵਾਲਾ, ਉਹ ਆਪਣੇ ਆਪ ਨੂੰ ਵੱਡਾ ਸਮਝਦਾ ਹੈ, ਗੁਰੂ ਸਮਝਦਾ ਹੈ। ਗੁਰਮੁਖ ਜੋ ਹਰ ਸੇਵਦੇ, ਜਨ ਨਾਨਕ ਤਾ ਕਾ ਦਾਸ। ਹੁਣ ਨਾਨਕ ਜੀ ਕਹਿੰਦੇ ਹਨ ਕਿ ਜਿਹੜੇ ਗੁਰਮੁਖ ਹੈਗੇ ਆ, ਉਹ ਹਰੀ ਦੀ ਸੇਵਾ ਕਰਦੇ। ਹਰੀ ਦੀ ਸੇਵਾ ਕੀ? ਗੁਰ ਸ਼ਬਦ ਵਿਚਾਰ ਕਰਦੇ ਹੈਗੇ ਆ। ਨਾਨਕ ਜੀ ਕਹਿੰਦੇ ਹਨ ਜਿਹੜੇ ਹਰੀ ਨੂੰ ਸੇਵਦੇ, ਉਹਨਾਂ ਜਨਾਂ ਦਾ ਵੀ ਦਾਸ ਹੁੰਦਾ ਹੈਗਾ। ਨਾਨਕ ਤਾਂ ਆਪਣੇ ਆਪ ਨੂੰ ਛੋਟਾ ਸਮਝਦਾ, ਪਰ ਆਪਾਂ ਨਾਨਕ ਨੂੰ ਹੀ ਪਰਮੇਸ਼ਰ ਬਣਾ ਦਿੱਤਾ। ਇਸੇ ਕਰਕੇ ਆਪਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਆ ਰਹੀ। ਜਿਹੜਾ ਦਾਸ ਹੁੰਦਾ ਹੈ, ਜਿਹਨੂੰ ਸੱਚ ਦੀ ਸਮਝ ਹੁੰਦੀ, ਉਹ ਸਭ ਤੋਂ ਛੋਟਾ ਹੁੰਦਾ ਹੈ, ਆਪ ਪਰਮੇਸ਼ਰ ਨੂੰ ਵੱਡਾ ਮੰਨਦਾ ਹੈ, ਆਪਣੇ ਆਪ ਨੂੰ ਦਾਸ ਮੰਨਦਾ ਹੈ। ਪਰ ਜਿਹੜਾ ਮੂਰਖ ਹੁੰਦਾ ਹੈ, ਆਪਣੇ ਆਪ ਨੂੰ ਭਰਮ ਦੇ ਵਿੱਚ ਵੱਡਾ ਮੰਨਦਾ, ਕਿਉਂਕਿ ਮਾਇਆ ਭੰਗਮ ਸਰਪ ਹੈ, ਜਗ ਘੇਰਿਆ ਬਿਖ ਖਾਏ, ਬਿਖ ਕਾ ਮਾਰਨ ਹਰ ਨਾਮ ਹੈ, ਗੁਰ ਗਰੜ ਸ਼ਬਦ ਮੁਖ ਪਾਏ। ਹੁਣ ਮਨਮੁਖ ਜਿਹੜਾ ਉਹ ਮਾਇਆ, ਉਹਦੇ ਹਿਰਦੇ ਵਿੱਚ ਮਾਇਆ ਦੀਆਂ ਇਛਾਵਾਂ ਹੁੰਦੀਆਂ ਹਨ, ਅਤੇ ਉਹ ਇੱਕ ਸੱਪ ਰੂਪ ਹੁੰਦਾ ਹੈ। ਅਤੇ ਜਿਹੜਾ ਸਾਰਾ ਜੱਗ ਇਹ ਬਿਖ ਮਾਇਆ ਨੇ ਘੇਰਿਆ ਹੋਇਆ ਹੈਗਾ, ਆਪਣੀ ਲਪੇਟ ਵਿੱਚ ਲਿਆ ਹੋਇਆ ਹੈ। ਅਤੇ ਜਿਹੜੀ ਇਹ ਬਿਖ ਹੈ, ਜ਼ਹਿਰ ਹੈਗੀ, ਇਹਦਾ ਮਾਰਨ, ਜੇ ਇਹਨੂੰ ਮਾਰਨਾ ਤਾਂ ਉਹ ਸੱਚ ਦਾ ਗਿਆਨ, ਆਪਣੇ ਮੂਲ ਦਾ ਹਰੀ ਨਾਮ ਹੈ। ਬਿਖ ਕਾ ਮਾਰਨ ਹਰ ਨਾਮ ਹੈ। ਜਿਹੜਾ ਆਪਣਾ ਮੂਲ ਹੈ ਹਰ, ਹਰ ਜੀਓ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਜਿਹੜਾ ਆਪਣਾ ਹਰ ਮੂਲ ਹੈਗਾ, ਸੱਚ ਹੈਗਾ, ਉਹਨੇ ਆਪਣਾ ਧਿਆਨ ਜਿਹੜਾ ਗੁਫਾ ਦੇ ਵਿੱਚ, ਹਿਰਦੇ ਵਿੱਚ ਰੱਖਿਆ, ਆਕਾਸ਼ ਵਿੱਚ ਰੱਖਿਆ ਹੈਗਾ, ਅਤੇ ਹਵਾ ਦੇ ਨਾਲੇ ਬਾਜੇ ਵੱਜ ਰਹੇ ਹਨ। ਅਤੇ ਜੇ ਆਪਾਂ ਉਹਦਾ ਗਿਆਨ ਲੈ ਲਈਏ ਤਾਂ ਫਿਰ ਆਪਾਂ ਇਹ ਜ਼ਹਿਰ ਜਿਹੜੀ ਹੈਗੀ ਆਪਣੇ ਅੰਦਰ, ਜਿਹੜੀ ਈਰਖਾ, ਜੈਲਸੀ, ਈਗੋ ਦੇ ਕਰਕੇ ਸਾਰਿਆਂ ਨੂੰ ਆਪਾਂ ਲੜਾਈ ਝਗੜੇ ਜਿਹੜੇ ਸੰਸਾਰ ਵਿੱਚ ਚੱਲ ਰਹੇ ਹਨ, ਵਰਲਡ ਵਾਰ ਲੱਗਣ ਦਾ ਲੋਕ ਕਹਿੰਦੇ ਖਤਰਾ ਹੈਗਾ। ਖਤਰਾ ਪਰਮੇਸ਼ਰ ਦੇ ਹੁਕਮ ਵਿੱਚ ਹੈ, ਜਦੋਂ ਕੁਛ ਹੋਣਾ ਉਦੋਂ ਹੋ ਜਾਣਾ, ਜੇ ਨਹੀਂ ਹੋਣਾ ਤਾਂ ਕੋਈ ਕੁਛ ਨਹੀਂ ਕਰ ਸਕਦਾ ਇੱਥੇ। ਜੇ ਆਪਾਂ ਹਰੀ ਨਾਮ, ਆਪਣੇ ਮੂਲ ਦਾ ਗਿਆਨ ਲੈ ਲਈਏ, ਗੁਰ ਗਰੜ ਸ਼ਬਦ ਮੁਖ ਪਾਏ, ਫਿਰ ਜਿਹੜਾ ਗਿਆਨ ਹੈਗਾ, ਸ਼ਬਦ ਉਪਦੇਸ਼ ਹੈਗਾ, ਜਿਹੜਾ ਸ਼ਬਦ ਗੁਰੂ ਹੈ, ਆਪਣੇ ਹਿਰਦੇ ਵਿੱਚ ਮਨ ਗੁਪਤ ਹਰ ਹੀਰਾ ਰਾਖਾ, ਫਿਰ ਇਹ ਜਿਹੜਾ ਮਨ ਹੈਗਾ, ਇਹ ਆਪਣਾ ਸੁਭਾਅ ਬਦਲ ਲੈਂਦਾ, ਹੁਕਮ ਅਨੁਸਾਰੀ ਹੋ ਜਾਂਦਾ ਹੈਗਾ। ਤਾਂ ਫਿਰ ਇਹ ਗੁਰਬਾਣੀ ਦੇ ਉਪਦੇਸ਼ ਨੂੰ ਮੰਨ ਕੇ ਉਹਦੇ ਅਨੁਸਾਰ ਚੱਲਦਾ ਹੈ, ਅਤੇ ਫਿਰ ਇਹਦੇ ਅੰਦਰ ਸ਼ਾਂਤੀ ਆ ਜਾਂਦੀ ਹੈ। ਫਿਰ ਇਹ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਜਿਹੜੀਆਂ ਦੁਨੀਆ ਦੀਆਂ ਇੱਜ਼ਤਾਂ ਵਡਿਆਈਆਂ ਹੈਗੀਆਂ, ਉਹਨਾਂ ਤੋਂ ਉੱਪਰ ਉੱਠ ਜਾਂਦਾ ਹੈਗਾ, ਅਤੇ ਜਿਹੜਾ ਪਰਮੇਸ਼ਰ ਦੇ ਨਾਲ ਜੁੜ ਜਾਂਦਾ ਹੈ। ਆਤਮਾ
ਦਿਲ ਹਿਰਦੇ ਦੇ ਦਾਇਰੇ ਦੇ ਇਰਦ ਗਿਰਦ ਆਕਾਸ਼ ਵਿੱਚ ਹੁੰਦੀ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਹੇ ਮਨੁੱਖ, ਆਪਣੇ ਹਿਰਦੇ ਵਿੱਚ ਰੋਜ਼ਾਨਾ ਖੋਜ ਕਰ। ਇਹ ਵਿਸ਼ਾ ਨਵੇਂ ਖੋਜੀਆਂ ਲਈ ਗੁੰਝਲਦਾਰ ਹੈ, ਜਿਸ ਨੂੰ ਸਮਝਣ ਲਈ ਗਿਆਨ, ਧਿਆਨ, ਕਿਰਪਾ ਅਤੇ ਖੋਜ ਅਧੀਨ ਯਤਨ, ਖੋਜ ਵਿੱਚ ਲਗਨ ਨਾਲ ਯਤਨ ਦੀ ਲੋੜ ਹੈ, ਤਾਂ ਇਹਨਾਂ ਦੀ ਸਮਝ ਆ ਸਕਦੀ ਹੈ। ਪਰਮੇਸ਼ਰ ਦੀ ਕਿਰਪਾ ਬ੍ਰਹਮਅੰਸ਼ ਬਣਦੀ ਹੈ, ਜੋ ਕਿ ਅੰਸ਼ਕ ਅਵਤਾਰ ਹੈ, ਜਿਸ ਦਾ ਭੌਤਿਕ ਸਰੀਰ ਨਹੀਂ ਹੁੰਦਾ, ਭਾਵੇਂ ਇਹ ਅਧੂਰਾ ਹੋਵੇ। ਇਹ ਅੰਸ਼ ਅਵਤਾਰ ਹੈ। ਇਸ ਦਾ ਮਤਲਬ ਹੈ ਕਿ ਹੰਸ ਚੇਤਨ ਕਹਿ ਲਓ, ਮਾਇਆ ਵਿੱਚ ਨਹੀਂ ਰਚਦਾ। ਪਾਪ ਪੁੰਨ ਕੀ ਸਲੇਪ ਨਾ ਲਾਗੇ, ਘਟ ਘਟ ਅੰਤਰ ਸਦ ਹੀ ਜਾਗੇ। ਇਹਨੂੰ ਪਾਪ ਪੁੰਨ ਦੀ ਲੇਪ ਨਹੀਂ ਲੱਗਦੀ ਤੇ ਹਿਰਦੇ ਘਾਟ ਵਿੱਚ ਇਹ ਹਮੇਸ਼ਾ ਜਾਗਦਾ ਰਹਿੰਦਾ ਹੈ। ਹੁਣ ਇਸ ਦਾ ਮਤਲਬ ਇਹ ਹੈ ਕਿ ਹੰਸ ਚੇਤਨ ਮਾਇਆ ਵਿੱਚ ਨਹੀਂ ਰਚਦਾ। ਇਹ 1 ਜੂਨ ਤੋਂ ਹੁਣ ਤੱਕ ਮਾਇਆ ਵਿੱਚ ਨਹੀਂ ਰਲਿਆ। ਜੇ ਸਾਰਾ ਹੀ ਮਾਇਆ ਵਿੱਚ ਰਲ ਗਿਆ ਤਾਂ ਇਸ ਨੂੰ ਮਾਇਆ ਵਿੱਚੋਂ ਕੌਣ ਕੱਢੂ? ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਆਪਣੇ ਹੱਥਾਂ ਨਾਲ ਤੂੰ ਆਪਣੇ ਕੰਮ ਨੂੰ ਆਪ ਹੀ ਸਵਾਰਦਾ ਹਾਂ। ਭਾਵ ਜਿਹੜੀ ਅਗਿਆਨਤਾ ਹੈ, ਜਦੋਂ ਆਪਾਂ ਸੰਸਾਰ ਵਿੱਚੋਂ ਆਲੇ ਦੁਆਲੇ ਜੋ ਕੁਛ ਸਿੱਖਿਆ ਹੈ, ਉਹ ਵਿਦਿਆ ਹੈ, ਕਿਉਂਕਿ ਜੋ ਅੱਖਾਂ ਨਾਲ ਦਿਸਦਾ ਹੈ ਉਹਦੇ ਬਾਰੇ ਗਿਆਨ ਹੈ। ਪਰ ਜਿਹੜਾ ਚੇਤਨ ਹੈ, ਜਿਹੜਾ ਅੱਖਾਂ ਨਾਲ ਨਹੀਂ ਦਿਸਦਾ ਹੈਗਾ, ਉਹਨੂੰ ਸਮਝਣ ਦੇ ਲਈ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ, ਭਾਏ ਨਾ ਸਕ ਚਾਲੇ। ਹੁਣ ਜਿਹੜਾ ਗੁਰ ਕਾ ਬਚਨ ਹੈ, ਗੁਰਵਾਕ ਹੈ, ਗੁਰਬਾਣੀ ਦਾ ਉਪਦੇਸ਼ ਹੈ, ਇਹਨੂੰ ਸਮਝਣ ਦੇ ਲਈ ਫਿਰ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਦੀ ਲੋੜ ਹੈ। ਗੁਰਬਾਣੀ ਨੂੰ ਨਹੀਂ, ਗੁਰਬਾਣੀ ਤੋਂ ਸਮਝਣ ਦੀ ਲੋੜ ਹੈ। ਗੁਰਬਾਣੀ ਆਪਾਂ ਨੂੰ ਅੱਗੇ ਤੋਂ ਅੱਗੇ ਗਿਆਨ ਦਿੰਦੀ ਹੈ ਤੇ ਰਸਤਾ ਦਿਖਾਉਂਦੀ ਹੈ। ਜੇ ਆਪਾਂ ਗਿਆਨ ਨੂੰ ਲੈ ਲਿਆ, ਸਮਝ ਲਿਆ, ਤਾਂ ਕਿਹਾ ਗਿਆ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ। ਜੇ ਆਪਾਂ ਗਿਆਨ ਨੂੰ ਲੈ ਲਿਆ ਹੈਗਾ, ਹਿਰਦੇ ਵਿੱਚ ਵਸਾ ਲਿਆ ਹੈ, ਗੁਰ ਕੇ ਚਰਨ ਬਸੇ ਮੇਰੇ ਹੀਰੇ, ਸੰਗ ਪਨੀਤਾ ਦੇਹੀ। ਜੇ ਗੁਰਬਾਣੀ ਦੇ ਵਾਕ ਜਾਂ ਗੁਰਬਾਣੀ ਦੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਲਿਆ ਹੈ, ਤਾਂ ਜਿਹੜੀ ਇਹ ਦੇਹੀ ਫਿਰ ਪਨੀਤ ਦੇਹੀ ਬਣ ਜਾਂਦੀ ਹੈ। ਪਨੀਤ ਦੇਹੀ ਜਿਹੜੀ ਅੰਦਰ ਹਿਰਦੇ ਦੇ ਵਿੱਚ ਆਕਾਸ਼ ਵਿੱਚ ਜਿਹੜੀ ਜੋਤ ਹੈ, ਜਿਹੜਾ ਉਹਦਾ ਗਿਆਨ ਹੈ, ਉਹ ਪਨੀਤ ਦੇਹੀ ਹੈ। ਪਰ ਜਿਹੜੀਆਂ ਮਾਇਆ ਦੀਆਂ ਇਛਾਵਾਂ ਹਨ, ਜਿਹੜਾ ਮਨੁੱਖੀ ਸਰੀਰ ਹੈ, ਇਹ ਕਾਚੀ ਦੇਹੀ ਹੈ। ਮਨਮੁਖ ਦੇਹੀ ਭਰਮ ਪਤਾਰੋ। ਜਿਹੜਾ ਮਨਮੁਖ ਹੁੰਦਾ ਹੈ, ਉਹ ਅਗਿਆਨਤਾ ਦੇ ਪਿੱਛੇ ਲੱਗ ਕੇ ਅਗਿਆਨਤਾ ਵਾਲਾ ਜੀਵਨ ਜਿਉਂਦਾ ਹੈ। ਗੁਰਮੁਖ ਦੇਹੀ ਸ਼ਬਦ ਪਤਾਰੋ। ਜਿਹੜਾ ਗੁਰਮੁਖ ਹੁੰਦਾ ਹੈ, ਜਿਹਨੇ ਸੱਚ ਦਾ ਉਪਦੇਸ਼ ਲਿਆ ਹੁੰਦਾ ਹੈ, ਉਹ ਸ਼ਬਦ ਦੀ ਹੁਕਮ ਦੀ ਅਗਵਾਈ ਵਿੱਚ ਚੱਲਦਾ ਹੈ। ਇਹ ਭੇਦ ਸਮਝਣਾ ਵੀ ਜ਼ਰੂਰੀ ਹੈਗਾ। ਤੇ ਹੰਸ ਜਿਹੜੀ ਸ਼ੁੱਧ ਚੇਤਨਾ ਹੈਗਾ, ਇਕੱਲਾ ਹੀ ਅੱਗੇ ਜਾਂਦਾ। ਜਦੋਂ ਸਰੀਰ ਛੱਡਦੇ ਹਾਂ ਤਾਂ ਜਿਹੜਾ ਸ਼ੁੱਧ ਚਿੱਤ ਹੈਗਾ, ਉਹ ਆਪਣਾ ਧਿਆਨ ਦੇਹੀ ਵਿੱਚੋਂ ਜਬ ਆਪਣੀ ਜੋਤ ਖਿੰਚੇ ਤੂੰ ਸੁਆਮੀ, ਕਰੋ ਦਿਖਾ ਕੋਈ ਵਿਖਿਆਨਾ। ਜਿੰਨਾ ਚਿਰ ਉਹਦਾ ਧਿਆਨ ਸਰੀਰ ਵਿੱਚ ਹੈ ਤਾਂ ਸਰੀਰ ਚੱਲਦਾ ਫਿਰਦਾ ਹੈ, ਪਰ ਜਦੋਂ ਉਹ ਧਿਆਨ ਖਿੱਚ ਲੈਂਦਾ ਹੈ ਤੇ ਫਿਰ ਇਹ ਜਿਹੜਾ ਸਰੀਰ ਢਹਿ ਢੇਰੀ ਹੋ ਜਾਂਦਾ ਹੈਗਾ, ਪੰਜ ਭੂਤਕ ਸਰੀਰ ਜਿਹੜਾ ਹੈਗਾ। ਤੇ ਜਿਹੜਾ ਉਹ ਚਿੱਤ ਹੈਗਾ ਜਾਂ ਮੂਲ ਕਹਿ ਲਓ, ਉਹ ਅੱਗੇ ਅਕੇਲਾ ਹੀ ਜਾਂਦਾ ਹੈ। ਹੰਸ ਦੇ ਅੰਦਰੋਂ ਜਿਹੜਾ ਬਗਲਾ ਮਨ ਪ੍ਰਗਟ ਹੁੰਦਾ ਹੈ ਤਾਂ ਇਹਨੂੰ ਸਰੀਰ ਮਿਲਦਾ ਹੈ। ਪਰ ਜਦੋਂ ਇਹ ਮਨ ਜਿਹੜਾ ਬਗਲਾ ਹੈਗਾ, ਫਰੀਦਾ ਦਰਿਆਵੈ ਕੰਨੇ ਬਗਲਾ, ਬੈਠਾ ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਬਾਬਾ ਫਰੀਦ ਜੀ ਦਾ ਬਚਨ ਹੈ ਕਿ ਜਿਹੜਾ ਬਗਲਾ ਸੀਗਾ, ਉਹ ਕੇਲ ਕਰ ਰਿਹਾ ਸੀ ਸੰਸਾਰ ਵਿੱਚ, ਜਾਂ ਜੋ ਵੀ ਮਾਇਆ ਵਿੱਚ ਕਰਦਾ ਹੈ, ਉਹਨਾਂ ਦੇ ਕੇਲਾਂ ਦੇ ਵਿੱਚ ਇਹ ਫਸਿਆ ਹੋਇਆ ਹੈ। ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਹੁਣ ਬਾਜ ਹੰਝ ਨੂੰ ਪੈਂਦੇ, ਹੰਸ ਨੂੰ ਪੈਂਦੇ ਆ। ਹੁਣ ਇਹਦਾ ਮਤਲਬ ਹੈ ਕਿ ਜਿਹੜਾ ਹੰਸ ਹੈਗਾ, ਉਹਦੇ ਨੱਕ ਨੱਥ ਪਾਈ ਹੋਈ ਹੈ ਖਸਮ ਦੀ, ਹੁਕਮ ਦੀ ਨੱਥ ਪਾਈ ਹੋਈ। ਤਾਂ ਹੁਕਮ ਨੇ ਜਦੋਂ ਕੋਈ ਦੀਵਾ ਚੱਕ ਲਿਆ ਤਾਂ ਰੌਸ਼ਨੀ ਵੀ ਨਾਲ ਹੀ ਚੱਲ ਜਾਣੀ। ਇਸੇ ਤਰ੍ਹਾਂ ਜਿਹੜਾ ਇਹ ਮਨ ਹੈਗਾ, ਹੰਸ ਦਾ ਹੀ ਮਨ ਜਿਹੜਾ ਬਾਹਰ ਸਰੀਰ ਵਿੱਚ ਸੀਗਾ, ਉਹ ਤੇ ਜਦੋਂ ਹੰਸ ਨੂੰ ਅਗਲਿਆਂ ਨੇ ਲੈ ਗਏ ਫੜ ਕੇ, ਤਾਂ ਮਨ ਵੀ ਨਾਲ ਹੀ ਚਲਾ ਗਿਆ। ਕਾਲ ਆਪਣਾ ਨਾਮ ਛਪਾਈ, ਅਵਰਨ ਕੇ ਸਿਰ ਦੀ ਵਡਿਆਈ। ਹੁਣ ਜਿਹੜਾ ਹੁਕਮ ਹੈਗਾ, ਉਹ ਸਾਹਮਣੇ ਤਾਂ ਕਿਸੇ ਨੂੰ ਦਿਖਦਾ ਨਹੀਂ ਹੈਗਾ। ਜਦੋਂ ਕਿਸੇ ਦਾ ਕੋਈ ਬਹਾਨਾ ਬਣ ਜਾਂਦਾ, ਕਿਸੇ ਵੀ ਤਰੀਕੇ ਨਾਲ ਮੌਤ ਹੋ ਜਾਂਦੀ ਹੈਗੀ ਆ, ਸਰੀਰ ਉਹਦਾ ਛੁੱਟ ਜਾਂਦਾ, ਹੋਰ ਆਤਮਾ ਨਹੀਂ ਮਰਦੀ ਹੈਗੀ, ਸਿਰਫ ਉਹਦੇ ਸਰੀਰ ਦਾ ਜਿਹੜਾ ਸਮਾਂ ਖਤਮ ਹੋ ਜਾਂਦਾ ਹੈ। ਤੇ ਆਪਾਂ ਕਹਿੰਦੇ ਕਿ ਇੱਦਾਂ ਹੋ ਗਈ ਜਾਂ ਉੱਦਾਂ ਹੋ ਗਈ, ਪਰ ਅਸਲ ਵਿੱਚ ਸਾਰਾ ਕੁਝ ਜੋ ਵੀ ਹੁੰਦਾ ਹੈ ਹੁਕਮ ਵਿੱਚ ਹੁੰਦਾ ਹੈ। ਤੇ ਫਿਰ ਹੁਕਮ ਹੁੰਦਾ ਤੇ ਫਿਰ ਇਹ ਮਨ ਬਾਹਰ ਇਹਨੂੰ ਸਰੀਰ ਧਾਰਨ ਕਰਨ ਦੀ ਹੁਕਮ ਮਿਲ ਜਾਂਦਾ ਹੈ, ਤਾਂ ਸਰੀਰ ਧਾਰਨ ਕਰ ਲੈਂਦਾ ਤੇ ਫਿਰ ਅੱਗੇ ਆਪਣੇ ਗਿਆਨ ਨੂੰ ਵਧਾਉਂਦਾ ਹੈ। ਗਿਆਨ ਇੰਦਰੀਆਂ ਦੁਆਰਾ ਗਿਆਨ ਲੈਂਦਾ ਹੈਗਾ। ਤੇ ਜਦੋਂ ਇਹ ਸਰੀਰ ਨੂੰ ਛੱਡ ਜਾਂਦਾ ਹੈ, ਫਿਰ ਗੁਪਤ ਹੋ ਜਾਂਦਾ ਹੈ। ਹੰਸ ਦਾ ਧਿਆਨ ਹੀ ਮਨ ਹੈ, ਜਿੰਨਾ ਚਿਰ ਮਾਇਆ ਨਾਲ ਜੁੜਿਆ ਮਨ ਹੈ। ਜਦੋਂ ਹੁਕਮ ਅਨੁਸਾਰ ਚੱਲਦਾ ਹੈ ਜਾਂ ਹੁਕਮ ਅਨੁਸਾਰ ਸਰੀਰ ਛੱਡਦਾ ਹੈ ਤਾਂ ਆਪਣਾ ਧਿਆਨ ਅੰਦਰ ਕਰ ਲੈਂਦਾ ਹੈ, ਫਿਰ ਇਹ ਗੁਪਤ ਹੋ ਜਾਂਦਾ ਹੈ। ਆਤਮਾ ਆਕਾਸ਼ ਰੂਪ ਚਾਨਣ ਹੈ, ਚਾਨਣ ਹੁੰਦੀ ਹੈ।
ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਆਤਮਾ ਕਾਸ਼ ਰੂਪ ਚਾਨਣ ਹੁੰਦੀ ਹੈ। ਇਸ ਦੀ ਹੋਂਦ ਵਜੂਦ ਕਾਸ਼ ਹੈ। ਇਸ ਦੇ ਚਾਨਣ ਨਾਲ ਹੀ ਸਾਰਿਆਂ ਦੇ ਵਿੱਚ ਚਾਨਣ ਹੈਗਾ। ਭਾਵ ਇਹਦੀ ਸ਼ਕਤੀ ਦੇ ਨਾਲ ਹੀ ਸਰੀਰ ਜਿਹੜਾ ਚੱਲਦਾ ਫਿਰਦਾ ਹੈਗਾ। ਅਤੇ ਆਤਮਾ ਨੂੰ ਆਕਾਸ਼ ਹਨੇਰਾ ਘੇਰ ਸਕਦਾ ਹੈ। ਹਨੇਰਾ ਅਗਿਆਨ ਭਰਮ ਜਿਹੜਾ ਇਹ ਸੱਚ ਨੂੰ ਘੇਰਦਾ ਹੈਗਾ। ਜਿਹਦੇ ਅੰਦਰ ਸੱਚ ਨਹੀਂ ਹੁੰਦਾ, ਜਿਹਦੇ ਅੰਦਰ ਮਾਇਆ ਦੀ ਇੱਛਾ ਹੋ ਜਾਂਦੀ ਹੈ, ਉਹ ਬ੍ਰਹਮ ਜਿਹੜਾ ਅੰਡੇ ਵਿੱਚ ਆ ਜਾਂਦਾ, ਭਰਮ ਵਿੱਚ ਆ ਜਾਂਦਾ ਹੈ। ਉਹ ਜਿਹੜਾ ਅੰਡੇ ਵਿੱਚ ਆਇਆ ਉਹ ਹੀ ਸਰੀਰ ਧਾਰਨ ਕਰਦਾ ਹੈ। ਉਹਦਾ ਜਿਹੜਾ ਅੱਧਾ ਹਿੱਸਾ ਬ੍ਰਹਮ ਉਹ ਸਾਹ ਲੈਂਦਾ ਹੈ, ਅਤੇ ਜਿਹੜਾ ਉਹਦੇ ਵਿੱਚ ਅਗਿਆਨਤਾ ਵਾਲਾ ਹਿੱਸਾ ਹੁੰਦਾ ਹੈ, ਅੰਡਕੋਸ਼ ਬਣਦਾ, ਉਹ ਹੀ ਸਰੀਰ, ਉਹਦਾ ਵਿੱਚ ਹੀ ਸਰੀਰ ਚੱਲਦਾ ਹੈਗਾ ਉਹਦੀ ਰੋਸ਼ਨੀ ਨਾਲ ਹੀ। ਇਸ ਲਈ ਜਦੋਂ ਆਤਮਾ ਦਾ ਦਰਸ਼ਨ ਕੀਤਾ ਜਾਂਦਾ ਹੈ ਤਾਂ ਇਸ ਦੇ ਆਲੇ ਦੁਆਲੇ ਹਨੇਰੇ ਆਕਾਸ਼ ਦਾ ਦਾਇਰਾ ਦੀ ਮੌਜੂਦਗੀ ਜ਼ਰੂਰੀ ਹੈ। ਕਿਸੇ ਵੀ ਚੀਜ਼ ਨੂੰ ਸਮਝਣ ਦੇ ਲਈ ਅਸਲੀ ਅਤੇ ਡੁਪਲੀਕੇਟ ਨੂੰ ਸਮਝਣਾ ਜ਼ਰੂਰੀ ਹੈ। ਜੇ ਇੱਕੋ ਹੀ ਵਿਚਾਰਧਾਰਾ ਹੋਵੇ ਤਾਂ ਫਿਰ ਦੂਸਰੀ ਨੂੰ ਸਮਝਿਆ ਨਹੀਂ ਜਾ ਸਕਦਾ। ਇਸ ਕਰਕੇ ਇਸ ਸੰਸਾਰ ਵਿੱਚ ਜਦੋਂ ਆਪਾਂ ਆਉਂਦੇ ਹਾਂ, ਸਭ ਤੋਂ ਪਹਿਲਾਂ ਆਪਾਂ ਜਿਹੜੀ ਹੈਗੀ ਵਿਚਾਰਧਾਰਾ ਉਹ ਮਨਮੁਖਾਂ ਵਾਲੀ ਮਨਮਤ ਜਿਹੜੀ ਹੁੰਦੀ ਹੈ ਉਹਦੇ ਪਿੱਛੇ ਹੀ ਲੱਗਦੇ ਹੈਗੇ। ਕਿਉਂਕਿ ਸਾਰੇ ਉਹਦੇ ਪਿੱਛੇ ਲੱਗੇ ਹੁੰਦੇ, ਸਾਰੇ ਉਹਦੇ ਨੂੰ ਚੱਲਦੇ ਹਨ, ਆਪਾਂ ਨੂੰ ਲੱਗਦਾ ਇਹ ਠੀਕ ਹੈ। ਪਰ ਜਦੋਂ ਕਿਸੇ ਦਾ ਕੋਈ ਪੂਰਵ ਜਨਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ, ਜਦੋਂ ਕਿਸੇ ਦਾ ਕੋਈ ਕਰਮ ਜਾਗਦਾ ਹੈ, ਭਾਵ ਉਹਦੇ ਅੰਦਰ ਸੱਚ ਨੂੰ ਜਾਣਨ ਦੀ ਇੱਛਾ ਹੁੰਦੀ ਹੈਗੀ ਹੈ, ਤਾਂ ਫਿਰ ਉਹ ਗੁਰਬਾਣੀ ਦੇ ਉਪਦੇਸ਼ ਨੂੰ ਲੈਂਦਾ ਹੈਗਾ। ਜਾਂ ਕੋਈ ਬਾਹਰ ਗੁਰਮੁਖ ਨੂੰ ਸੋਝੀ ਲਾ ਦਿੰਦਾ ਹੈਗਾ ਵੀ ਤੂੰ ਅਸਲੀ ਕੰਮ ਕਿਸ ਲਈ ਆਇਆ ਹੈ, ਤਾਂ ਫਿਰ ਉਹ ਸੱਚ ਦੇ ਨਾਲ ਉਹਦੀ ਭੇਟ ਹੁੰਦੀ ਹੈ। ਫਿਰ ਉਹਨੂੰ ਸੱਚ ਦੀ ਸਮਝ ਆਉਂਦੀ। ਭੇਟ ਹੋਣ ਦਾ ਮਤਲਬ ਹੁੰਦਾ ਦਰਸ਼ਨ ਹੋਣਾ, ਸਮਝ ਲੱਗਣੀ। ਹੋਰ ਕੋਈ ਅੱਖਾਂ ਨਾਲ ਦਰਸ਼ਨ ਦੀ ਗੱਲ ਨਹੀਂ ਹੈਗੀ। ਅਤੇ ਫਿਰ ਉਹ ਆਪਣੇ ਆਪੇ ਦੀ ਖੋਜ ਕਰਦਾ ਹੈਗਾ। ਅਤੇ ਪਹਿਲਾਂ ਤਾਂ ਉਹ ਹਨੇਰੇ ਅਗਿਆਨਤਾ ਵਿੱਚ ਫਸਿਆ ਹੁੰਦਾ ਹੈਗਾ। ਹੁਣ ਅਗਿਆਨਤਾ ਨੂੰ ਸਮਝਣ ਦੇ ਨਾਲ, ਜਦੋਂ ਅਗਿਆਨਤਾ ਵਿੱਚ ਬੰਦਾ ਦੁਖੀ ਹੁੰਦਾ ਹੈ ਤਾਂ ਹੀ ਸੱਚ ਵੱਲ ਜਾਂਦਾ ਹੈ। ਇਹ ਸੰਸਾਰ ਵਿੱਚ ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਸਾਰੇ ਉਹਨੂੰ ਵਧੀਆ ਤੋਂ ਵਧੀਆ ਜਿਹੜੀ ਐਜੂਕੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਹਨ। ਅਤੇ ਉਹ ਐਜੂਕੇਸ਼ਨ ਲੈਣ ਤੋਂ ਬਾਅਦ ਜੇ ਉਹਦੇ ਅੰਦਰ ਸੱਚ ਨੂੰ ਜਾਣਨ ਦੀ ਇੱਛਾ ਹੋਵੇ ਤਾਂ ਫਿਰ ਉਹ ਸੋਚਦਾ ਕਿ ਸਾਰਾ ਕੁਛ ਮੇਰੇ ਕੋਲ ਹੈਗਾ ਹੁਣ, ਪਰ ਮੈਨੂੰ ਖੁਸ਼ੀ ਕਿਉਂ ਨਹੀਂ ਹੈਗੀ, ਮੈਂ ਦੁਖੀ ਕਿਉਂ ਹੈਗਾ। ਫਿਰ ਉਹ ਸੁੱਖ ਦੀ ਤਲਾਸ਼ ਵਿੱਚ ਜਦੋਂ ਚੱਲਦਾ, ਫਿਰ ਗੁਰਬਾਣੀ ਦੇ ਉਪਦੇਸ਼ ਬਾਰੇ ਜੇ ਕੋਈ ਗੁਰਬਾਣੀ ਦੇ ਉਪਦੇਸ਼ ਨੂੰ ਸਮਝਣ ਵਿੱਚ ਲੱਗੇ। ਮਨ ਸੋਇਆ ਮਾਇਆ ਬਸਮਾਦ, ਇਸ ਗ੍ਰਹਿ ਮੈਂ ਜੋ ਜਾਗਤ ਰਹਿ, ਸਾਬਤ ਬਸਤ ਆਪਣੀ ਰਹਿ। ਹੁਣ ਮਨ ਵਿੱਚ ਉਦੋਂ ਜਿੰਨਾ ਚਿਰ ਮਾਇਆ ਦੀਆਂ ਇੱਛਾਵਾਂ ਪਿੱਛੇ ਭੱਜਦੇ ਆ, ਆਪਣਾ ਮਨ ਸੁੱਤਾ ਹੋਇਆ ਹੈ। ਪਰ ਜੇ ਇਹ ਮਨ ਵਿੱਚੋਂ ਮਾਇਆ ਦੀਆਂ ਇੱਛਾਵਾਂ ਨੂੰ ਛੱਡ ਦੇਵੇ, ਫਿਰ ਸੱਚ ਦੀ ਖੋਜ ਕਰੇ, ਤਾਂ ਫਿਰ ਇਹ ਆਪਣੀ ਸਾਬਤ ਬਸਤ, ਆਪਣਾ ਜਿਹੜਾ ਇਹ ਪੂਰਨ ਬ੍ਰਹਮ ਵਾਲਾ ਸਰੂਪ ਹੈਗਾ, ਸਦਾ ਚਿਤ ਆਨੰਦ ਵਾਲਾ ਸਰੂਪ ਹੈ, ਆਨੰਦ ਸਰੂਪ ਹੈ, ਆਨੰਦ ਮੂਲ ਹੈ, ਉਹਨੂੰ ਫਿਰ ਜਾਣ ਲੈਂਦਾ ਹੈਗਾ। ਪਰ ਸ਼ਰਤ ਇਹ ਹੈਗੀ ਹੈ ਕਿ ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਾਧੂ ਬਹਾਲੇ ਪਾਸ। ਜੇ ਇਹਦੇ ਅੰਦਰ ਸੱਚ ਦੇ ਗਿਆਨ ਨੂੰ ਜਾਣਨ ਦੀ ਇੱਛਾ ਹੋਵੇ ਤਾਂ ਹੀ ਜਿਹੜਾ ਸ਼ਬਦ ਗੁਰੂ ਆਪਾਂ ਨੂੰ ਅੱਗੇ ਤੋਂ ਅੱਗੇ ਗਿਆਨ ਦਿੰਦਾ ਹੈ। ਅਤੇ ਜੇ ਆਪਾਂ ਝੂਠ ਵਿੱਚ ਹੀ ਜਾਣਾ, ਲੋਕਾਂ ਨੂੰ ਭਰਮੇ ਪਾਉਣਾ, ਫਿਰ ਗਿਆਨ ਇਹਨੂੰ ਥੋੜ੍ਹਾ ਦੇਣ ਦੀ ਲੋੜ ਹੈਗੀ ਆ। ਕਿਉਂਕਿ ਕੋਈ ਵੀ ਬੱਚਾ ਜੇ ਆਪਣੇ ਮਾਂ ਪਿਓ ਦੀ ਗੱਲ ਸੁਣ ਰਿਹਾ ਤਾਂ ਮਾਂ ਪਿਓ ਨੂੰ ਸਾਰਾ ਕੁਝ ਦੇ ਦਿੰਦੇ ਹੈਗੇ। ਪਰ ਜੇ ਲੱਗੇ ਕਿ ਇਹ ਤਾਂ ਮਨੀ ਵੇਸਟ ਕਰ ਰਿਹਾ ਹੈ, ਉਹਨੂੰ ਬਦਖਲ ਵੀ ਕਰ ਦਿੰਦੇ ਹੈਗੇ। ਇਸੇ ਤਰ੍ਹਾਂ ਪਰਮੇਸ਼ਰ ਵੀ ਹਰ ਸਭ ਕਾ ਮਾਈ ਬਾਪ ਹਰ ਆਪ ਹੈ, ਕਿਉਂਕਿ ਉਹ ਸਾਰਿਆਂ ਦਾ ਮਾਂ ਪਿਓ ਹੈਗਾ ਅਤੇ ਉਹਦਾ ਫਰਜ਼ ਹੈਗਾ ਕਿ ਇਹਨਾਂ ਨੂੰ ਅੱਗੇ ਤੋਂ ਅੱਗੇ ਗਿਆਨ ਦੇਣਾ। ਹੁਣ ਕਾਸ਼, ਪ੍ਰਕਾਸ਼, ਰੌਸ਼ਨੀ ਜਿਹੜੀ ਉਹ ਆਕਾਸ਼ ਵਿੱਚ ਸਮਾ ਜਾਂਦੀ ਹੈਗੀ ਹੈ, ਪਰ ਇਹ ਡਿੱਗਦੀ ਨਹੀਂ ਹੈਗੀ ਆ। ਜਿਹੜੀ ਜੋਤ ਹੈਗੀ ਆ, ਆਕਾਸ਼ ਹੈਗੀ ਆ, ਦਾਮਨੀ ਚਮਤਕਾਰ ਜਗਤ ਵਰਤਾਰਾ ਖੇ। ਜਿਸ ਤਰ੍ਹਾਂ ਜਿਹੜੀ ਆਕਾਸ਼ੀ ਬਿਜਲੀ ਹੁੰਦੀ ਹੈਗੀ ਆ, ਆਕਾਸ਼ ਵਿੱਚੋਂ ਪੈਦਾ ਹੁੰਦੀ ਤਾਂ ਆਕਾਸ਼ ਵਿੱਚ ਹੀ ਖਤਮ ਹੋ ਜਾਂਦੀ ਹੈਗੀ ਆ। ਹੁਣ ਜਦੋਂ ਆਪਾਂ ਦੇਖਦੇ ਹਾਂ ਉਹ ਦਿਸਦੀ ਹੈ, ਪਰ ਫਿਰ ਗੁਪਤ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਮਨੁੱਖੀ ਸਰੀਰ ਹੈਗਾ, ਜਿਹੜਾ ਆਪਣਾ ਮੂਲ ਹੈਗਾ, ਉਹਨੇ ਇਹ ਪੈਦਾ ਕੀਤਾ ਹੈਗਾ ਗਿਆਨ ਲੈਣ ਦੇ ਲਈ। ਜਿੰਨਾ ਕਿ ਉਹਨੇ ਗਿਆਨ ਲੈਣਾ ਹੁੰਦਾ ਹੈ, ਉਹਨਾਂ ਕੁ ਲੈਣ ਤੋਂ ਬਾਅਦ ਫਿਰ ਪਰਮੇਸ਼ਰ ਦੇ ਹੁਕਮ ਦੇ ਨਾਲ ਉਹ ਆਪਣਾ ਜਿਹੜੀ ਜੋਤ ਉਹ ਅੰਦਰ ਕਰ ਲੈਂਦਾ ਹੈ। ਆਪਣਾ ਜਿਹੜਾ ਬਾਹਰੀ ਸਰੂਪ ਆ, ਇੱਛਾਵਾਂ ਵਾਲਾ ਸਰੂਪ ਹੈ, ਉਹਨੂੰ ਅੰਦਰ ਕਰ ਲੈਂਦਾ ਹੈ। ਇਸ ਤਰ੍ਹਾਂ ਜੇ ਤਾਂ ਆਪਾਂ ਸੱਚ ਨੂੰ ਸਮਝਣਾ ਚਾਹੁੰਦੇ ਹਨ ਅਤੇ ਸੱਚ ਦਾ ਜਿਹੜਾ ਸਾਰਿਆਂ ਦੇ ਲਈ ਫਰੀ ਹੈਗਾ, ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ। ਇਹ ਅਮੁੱਲ ਗੁਣ ਹੈ, ਇਹਨਾਂ ਗੁਣਾਂ ਦਾ ਕੋਈ ਮੁੱਲ ਨਹੀਂ ਹੈ, ਅਤੇ ਇਹ ਅਮੁੱਲ ਇਹ ਭੰਡਾਰ ਖਜ਼ਾਨੇ ਹੈਗੇ। ਅਤੇ ਇਹਦਾ ਜਿਹੜਾ ਵਪਾਰ ਵੀ ਅਮੁੱਲ ਹੈਗਾ, ਉਹਦੀ ਕੋਈ ਕੀਮਤ ਨਹੀਂ ਹੈਗੀ। ਅਤੇ ਇਹ ਇਹਦੀ ਖੁੱਲ੍ਹੀ ਛੁੱਟੀ ਹੈਗੀ ਕਿਸੇ ਨੂੰ ਵੀ ਜੇ ਗਿਆਨ ਲੈਣਾ ਚਾਹੁੰਦਾ, ਕਿਉਂਕਿ ਹਰ ਇੱਕ ਬੰਦਾ ਗਿਆਨ ਲੈਣ ਆਇਆ ਹੈਗਾ। ਜਿਹੜੀਆਂ ਮਾਇਆ ਦੀਆਂ ਇੱਛਾਵਾਂ ਹਨ, ਉਹ ਜਿਹੜਾ ਮਾਇਆ ਦਾ ਸਾਰਾ ਸਿਸਟਮ ਹੈਗਾ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਨਾਮ ਕੇ ਧਾਰੇ ਆਕਾਸ਼ ਪਤਾਲ। ਆਕਾਸ਼ ਪਤਾਲ ਸਾਰਾ ਕੁਛ, ਹਵਾ ਪਾਣੀ ਸਾਰਾ ਕੁਛ ਜਿਹੜਾ ਹੁਕਮ ਦੇ ਕੰਟਰੋਲ ਵਿੱਚ ਹੈਗਾ। ਜਿਹੜੇ ਮਾਇਆ ਦੀਆਂ ਇੱਛਾਵਾਂ ਹੈਗੀਆਂ, ਉਹ ਸਾਰਾ ਕੁਛ ਜਿਹੜਾ ਹੈ ਹੁਕਮ ਦੇ ਅਨੁਸਾਰ ਹੈ।
ਜੇ ਕਿਹੜੀ ਕਿਸੇ ਨੂੰ ਚੀਜ਼ ਮਿਲਣੀ ਹੈ ਉਹਦੇ ਜੇ ਫਾਇਦੇ ਵਿੱਚ ਹੈ ਤਾਂ ਹੁਕਮ ਉਹਨੂੰ ਦਿੰਦਾ, ਨਹੀਂ ਤਾਂ ਉਹ ਕੈਂਸਲ ਆਊਟ ਹੋ ਜਾਂਦੀ ਹੈਗੀ ਆ। ਅਤੇ ਇਸ ਤਰ੍ਹਾਂ ਜਿਹੜਾ ਇਹ ਜੀਵ ਹੈਗਾ ਹੌਲੀ ਹੌਲੀ ਇਹ ਗਿਆਨ ਨੂੰ ਵਧਾਉਂਦਾ ਹੈਗਾ। ਜਦੋਂ ਆਕਾਸ਼ ਪ੍ਰਗਟ ਹੁੰਦਾ ਹੈ ਤਾਂ ਇਹ ਆਕਾਸ਼ ਨੂੰ ਆਪਣੇ ਰੰਗ ਵਿੱਚ ਰੰਗ ਲੈਂਦਾ ਹੈ। ਭਾਵ ਜਿਹੜੀ ਕਾਲੀ ਜਗ੍ਹਾ ਹੈਗੀ ਜਿੱਥੇ ਅਗਿਆਨਤਾ ਹੈਗੀ ਉੱਥੇ ਸੱਚ ਭਰ ਲੈਂਦਾ ਹੈਗਾ ਤਾਂ ਫਿਰ ਇਹ ਸਤ ਸਰੂਪ ਸੱਚ ਬਣ ਜਾਂਦਾ ਹੈਗਾ। ਪਰ ਜਦੋਂ ਇਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੁੰਦੀ ਹੈ ਫਿਰ ਇਹਨੂੰ ਖਾਲੀ ਸਪੇਸ ਦੀ ਲੋੜ ਹੈ। ਖਾਲੀ ਸਪੇਸ ਵਿੱਚ ਵੀ ਕੁਛ ਨਾ ਕੁਛ ਬਣੂਗਾ ਅਤੇ ਤਾਂ ਫਿਰ ਜਿਹੜਾ ਇਹ ਧਿਆਨ ਆਕਾਸ਼ ਵਿੱਚ ਜਿਹੜਾ ਹੁੰਦਾ ਧਿਆਨ, ਆਕਾਸ਼ ਦਾ ਹੀ ਧਿਆਨ ਆਕਾਸ਼ ਵਿੱਚ ਹੁੰਦਾ, ਅਕਾਲ ਦਾ ਹੀ ਧਿਆਨ ਕਾਲ ਇੱਛਾ ਹੁੰਦਾ ਅਤੇ ਉਹਦੇ ਵਿੱਚ ਫਿਰ ਇਹ ਆਪਣੇ ਗਿਆਨ ਲੈਣ ਦੇ ਲਈ ਅੱਗੇ ਤੋਂ ਅੱਗੇ ਇਹ ਕੰਮ ਕਰਦਾ ਹੈ। ਪਰਮੇਸ਼ਰ ਦੀ ਇਹ ਖੇਡ ਅਲੌਕਿਕ ਹੈ, ਪਾਰਦਰਸ਼ੀ ਹੈ, ਤਿੰਨਾਂ ਲੋਕਾਂ ਤੋਂ ਪਰੇ ਹੈ। ਪ੍ਰਥਮੇ ਵਸਿਆ ਸਤ ਕਾ ਖੇੜਾ, ਤ੍ਰਿਤੀਏ ਮੈਂ ਕਿਛ ਭਇਆ ਦਤੇੜਾ, ਦੁਤੀਆ ਅਰਧੋ ਅਰਧ ਸਮਾਇਆ, ਏਕ ਰਹਿਆ ਤਾਂ ਏਕ ਦਿਖਾਇਆ। ਹੁਣ ਸਭ ਤੋਂ ਪਹਿਲਾਂ ਤਾਂ ਸਾਰੇ ਸੱਚ ਸਰੂਪ ਹੀ ਸੀ, ਪਰ ਜਿਨ੍ਹਾਂ ਦੇ ਅੰਦਰ ਤੇੜ ਪੈਦਾ ਹੋ ਗਈ, ਭਾਵ ਮਾਇਆ ਦੀ ਇੱਛਾ ਪੈਦਾ ਹੋ ਗਈ, ਉਹ ਦੋ ਹੋ ਗਏ। ਅਬ ਕਿ ਉਗਵੇ ਦਾਲ, ਇੱਕ ਹੋਏ ਤਾਂ ਉਗਵੇ। ਜਿਹੜਾ ਇੱਕ ਹੈ ਉਹ ਤਾਂ ਸੱਚ ਹੀ ਹੈਗਾ, ਪਰ ਜਦੋਂ ਮਾਇਆ ਦੀ ਇੱਛਾ ਪੈਦਾ ਹੋ ਗਈ ਤਾਂ ਦੋ ਹੋ ਗਏ। ਅਤੇ ਮਾਇਆ ਦੀ ਇੱਛਾ ਜਿਹੜੀ ਹੈਗੀ ਉਹ ਹੁਕਮ ਦਾ ਵਿਰੋਧ ਕਰਨ ਵਿੱਚ ਹੁੰਦੀ ਹੈ, ਕਿਉਂਕਿ ਅਗਿਆਨਤਾ ਕਰਕੇ ਇੱਛਾ ਪੈਦਾ ਹੁੰਦੀ ਹੈ ਕਿ ਮੈਂ ਕਰਨਾ ਚਾਹੁੰਦਾ ਹੈਗਾ ਅਤੇ ਜਦੋਂ ਕਰਦਾ ਫਿਰ ਤਾਂ ਦੁੱਖ ਮਿਲਦਾ ਹੈ। ਅਤੇ ਇਹ ਜਿਹੜੀ ਇੱਛਾ ਹੈਗੀ ਇਹਦੇ ਨਾਲ ਤੇੜ ਪੈਦਾ ਹੋ ਗਈ ਸੱਚ ਅਤੇ ਝੂਠ ਵਿੱਚ। ਦੁਤੀਆ ਅਰਧੋ ਅਰਧ ਸਮਾਇਆ, ਪਹਿਲਾਂ ਤਾਂ ਜਿਹੜਾ ਹੈਗਾ ਚੇਤਨ ਹੈਗਾ ਉਹਦੇ ਅੰਦਰ ਭਰਮ ਪੈਦਾ ਹੋਇਆ, ਇੱਛਾ ਪੈਦਾ ਹੋਈ, ਤ੍ਰਿਸ਼ਨਾ ਪੈਦਾ ਹੋਈ ਮਾਇਆ ਦੀ, ਅਤੇ ਮਾਇਆ ਦੀ ਇੱਛਾ ਕਰਕੇ ਉਹ ਦੋ ਹਿੱਸੇ ਹੋ ਗਏ, ਇੱਕ ਭਰਮ ਅਤੇ ਇੱਕ ਸੱਚ। ਦੁਤੀਆ ਅਰਧੋ ਅਰਧ ਸਮਾਇਆ, ਹੁਣ ਜਿਹਦੇ ਅੰਦਰ ਭਰਮ ਪੈਦਾ ਹੋਇਆ ਜੋਤ ਹੈਗਾ ਉਹਦੇ ਦੁਆਲੇ ਜਿਹੜਾ ਭਰਮ ਦਾ ਉਹ ਓਰਾ ਬਣ ਜਾਂਦਾ ਹੈਗਾ। ਜਿਹੜਾ ਬ੍ਰਹਮ ਦੇ ਦੁਆਲੇ ਓਰਾ ਹੈਗਾ ਉਹਨੂੰ ਹੀ ਅੰਡਾ ਕਿਹਾ ਗਿਆ ਹੈ। ਜਿਹੜੇ ਬ੍ਰਹਮ ਦੇ ਅੰਦਰ ਭਰਮ ਹੈਗਾ ਭਰਮ ਦੇ ਆਂਡੇ ਵਿੱਚ ਆ ਜਾਂਦਾ ਹੈ। ਜਿਹੜਾ ਆਕਾਸ਼ ਆ ਉਹਨੂੰ ਹਨੇਰਾ ਘੇਰ ਲੈਂਦਾ, ਆਲੇ ਦੁਆਲੇ ਅੰਦਰ ਜੋਤ ਹੁੰਦੀ ਹੈ। ਉਹ ਜਿਹੜੀ ਜੋਤ ਹੈਗੀ ਆ ਦੁਤੀਆ ਅਰਧੋ ਅਰਧ ਸਮਾਇਆ, ਉਹ ਫਿਰ ਜਿਹੜਾ ਭਰਮ ਦੇ ਆਂਡੇ ਵਿੱਚ ਜੀਵ ਹੁੰਦਾ ਹੈਗਾ, ਜਿਹੜਾ ਬ੍ਰਹਮ ਭਰਮ ਦੇ ਆਂਡੇ ਵਿੱਚ ਹੁੰਦਾ ਹੈਗਾ, ਫਿਰ ਉਹਨੂੰ ਮਾਤਾ ਦੇ ਗਰਭ ਵਿੱਚ ਜਿਹੜਾ ਅੱਧਾ ਸਾਹ ਲੈਂਦਾ ਹੈ ਅਤੇ ਜਿਹੜਾ ਉਹਦਾ ਧਿਆਨ ਹੈਗਾ ਅੰਡ ਰੂਪ ਜਿਹੜਾ ਮਾਇਆ ਦੀ ਇੱਛਾ ਹੈਗੀ ਆ ਉਹ ਮਾਂ ਦੇ ਗਰਭ ਵਿੱਚ ਉਹ ਅੱਧੋ ਅੱਧ ਸਮਾਉਂਦਾ ਹੈਗਾ। ਅੱਧੋ ਅੱਧ ਫਿਰ ਜਿਹੜਾ ਹਿਰਦਾ ਹੈ ਮਾਤਾ ਦੇ ਗਰਭ ਵਿੱਚ ਪੈਦਾ ਹੁੰਦਾ ਹੈਗਾ ਆਂਡੇ ਵਾਲਾ। ਏਕ ਰਹਿਆ ਤਾਂ ਏਕ ਦਿਖਾਇਆ, ਹੁਣ ਜਦੋਂ ਮਾਤਾ ਦੇ ਗਰਭੇ ਵਿੱਚ ਨਿਕਲ ਆਇਆ ਖਾਸਮ ਬਸਾਰ ਦੁਨੀ ਚੇਤਾ, ਫਿਰ ਗਰਭ ਵਿੱਚੋਂ ਜਦੋਂ ਬਾਹਰ ਨਿਕਲਦਾ ਹੈਗਾ ਮਾਤ ਲੋਕ ਵਿੱਚ ਆ ਜਾਂਦਾ ਜਾਂ ਕਲਯੁਗ ਵਿੱਚ ਕਹਿ ਲਓ। ਕਲਯੁਗ ਦਾ ਮਤਲਬ ਹੁੰਦਾ ਕਲਪਨਾ ਦਾ ਯੁੱਗ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਜੇ ਮਿਲਿਆ ਹੈ ਤਾਂ ਫਿਰ ਵੀ ਹੁਣ ਵੀ ਸਤਯੁਗ ਵਿੱਚ ਹੀ ਹੈਗਾ। ਸਤਯੁਗ ਦਾ ਮਤਲਬ ਉਹਦੇ ਲਈ ਤਾਂ ਸੱਤ ਦਾ ਸਮਾਂ ਕਾਲ ਮੂਰਤ ਹੈਗਾ, ਪਰ ਜੇ ਨਹੀਂ ਮਿਲਿਆ ਤਾਂ ਕਲਯੁਗ ਹੈਗਾ। ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹੋ, ਜੇ ਤਾਂ ਕਲਪਨਾ ਕਰਦਾ ਅਤੇ ਉਹਦੇ ਅੱਗੇ ਜਿਹੜਾ ਰੱਥ ਉਹਨੂੰ ਖਿੱਚਣ ਵਾਲਾ ਹੈਗਾ ਭਰਮ ਹੈਗਾ ਅਤੇ ਉਹਦੇ ਰੱਥ ਨੂੰ ਖਿੱਚਣ ਵਾਲਾ ਝੂਠ ਹੈਗਾ। ਪਰ ਜੇ ਝੂਠ ਨੂੰ ਛੱਡ ਕੇ ਸਤਯੁਗ ਰਥ ਸੰਤੋਖਾ ਸੱਤ ਅੱਗੇ ਰਥਵਾਹੋ, ਜੇ ਜਿਹੜਾ ਕੂੜ ਨੂੰ ਛੱਡ ਕੇ ਇਹ ਸੱਚ ਦੇ ਪਿੱਛੇ ਲੱਗ ਜਾਵੇ, ਹੁਕਮ ਦੇ ਪਿੱਛੇ ਲੱਗ ਜਾਵੇ, ਤਾਂ ਫਿਰ ਇਹ ਦੁਬਾਰਾ ਏਕ ਰਹਿ ਤਾਂ ਏਕ ਦਿਖਾਇਆ, ਦੁਬਾਰਾ ਫਿਰ ਇੱਕ ਹੋ ਜਾਂਦਾ ਹੈ। ਅਤੇ ਇਹਨੂੰ ਇੱਕ ਦੀ ਸਮਝ ਤਾਂ ਆਉਂਦੀ ਹੈ ਜਿੰਨਾ ਚਿਰ ਆਪਾਂ ਮਾਇਆ ਦੇ ਸਰੀਰ ਨਾਲ ਜੁੜੇ ਹੋਏ ਹਾਂ, ਆਪਾਂ ਨੂੰ ਕਦੀ ਵੀ ਇੱਕ ਦੀ ਸਮਝ ਨਹੀਂ ਆ ਸਕਦੀ। ਬਾਕੀ ਜਿਹੜਾ ਆਪਾਂ ਉਵੇਂ ਇੱਕ ਕਹਿੰਦੇ ਹੈਗੇ ਆ ਜਾਂ ਜ਼ੀਰੋ ਕਹਿੰਦੇ ਆ, ਇਹ ਸਿਰਫ ਸੰਸਾਰ ਵਿੱਚ ਜੋ ਆਪਣੀ ਮਨੁੱਖੀ ਮਨ ਹੈਗਾ ਉਹਨੇ ਇਹ ਸਾਰੀਆਂ ਚੀਜ਼ਾਂ ਕ੍ਰੀਏਟ ਕੀਤੀਆਂ ਹੈਗੀਆਂ ਵੀ ਇੱਕ ਦਾ ਮਤਲਬ ਹੈਗਾ ਇੱਕ ਚੀਜ਼, ਦੋ ਦਾ ਮਤਲਬ ਦੋ ਹੈਗਾ, ਜ਼ੀਰੋ ਦਾ ਮਤਲਬ ਹੈਗਾ ਕੁਛ ਵੀ ਨਹੀਂ ਹੈਗਾ। ਇਸ ਤਰ੍ਹਾਂ ਇਹ ਜਿਹੜਾ ਹੈਗਾ ਪਰਸੈਪਸ਼ਨਸ ਕ੍ਰੀਏਟ ਕੀਤੀਆਂ ਹੈਗੀਆਂ ਮਨ ਨੇ। ਜਿਹੜਾ ਅਗੰਮ ਅਗਾਧ ਦਾ ਪਾਰ ਬ੍ਰਹਮ ਹੈ ਉਹ ਮਨੁੱਖੀ ਬੁੱਧੀ ਦੇ ਪਕੜ ਤੋਂ ਪਰੇ ਹੈ, ਕਿਉਂਕਿ ਮਨੁੱਖੀ ਦੀ ਬੁੱਧ ਉਹੋ ਹੀ ਸਮਝਦੀ ਹੈ ਜੋ ਇਹਨੇ ਦੇਖਿਆ ਹੈਗਾ, ਅਤੇ ਜੋ ਇਹਨੇ ਨਹੀਂ ਦੇਖਿਆ ਹੈਗਾ ਉਹਨੂੰ ਨਹੀਂ ਸਮਝ ਸਕਦੀ। ਉਹਨੂੰ ਸਮਝਣ ਦੇ ਲਈ ਇਹਨੂੰ ਗੁਰੂ ਦੀ ਲੋੜ ਹੈਗੀ ਆ, ਅਤੇ ਉਹ ਗੁਰੂ ਵੀ ਉਹ ਕਰਾ ਹੈਗਾ ਕਿ ਅੱਖਾਂ ਵਾਜੋ ਦੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਵਾਜੋਂ ਚੱਲਣਾ, ਬਿਨ ਹੱਥਾਂ ਕਰਨਾ, ਜੇਬਾਂ ਵਾਜੋ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਹੁਣ ਜਿਹੜੀ ਚੀਜ਼ ਤਾਂ ਇਹਦੀ ਕੰਨਾਂ ਦੀ ਪਕੜ ਵਿੱਚ ਹੈਗੀ ਆ, ਚਮੜੀ ਦੀ ਜਿਹੜੀ ਸਪਰਸ਼ ਕਰਨ ਨਾਲ ਆਪਾਂ ਕਈ ਚੀਜ਼ਾਂ ਨੂੰ ਟੱਚ ਕਰਨ ਵਾਲੇ ਦੱਸਦੇ ਨੇ ਕਿ ਠੰਡੀ ਆ, ਗਰਮ ਹੈਗੀ ਆ, ਕੰਨਾਂ ਨਾਲ ਸੁਣਦੇ ਹੈਗੇ, ਅੱਖਾਂ ਨਾਲ ਦੇਖਦੇ ਹੈਗੇ ਆ, ਨੱਕ ਨਾਲ ਸੁੰਘਦੇ ਹੈਗੇ, ਇਹ ਸਾਰੀਆਂ ਸ਼ਕਤੀਆਂ ਕੌਨਸ਼ੀਅਸਨੈਸ ਆਤਮਾ ਸੋਲ ਕੋਲ ਹੈਗੀਆਂ, ਬ੍ਰਹਮ ਕੋਲ ਹੈਗੀਆਂ, ਇਹ ਮਨ ਕੋਲ ਨਹੀਂ ਹੈਗੀਆਂ। ਇਸ ਕਰਕੇ ਜਿੰਨਾ ਚਿਰ ਆਪਾਂ ਮਨ ਦੇ ਨਾਲ ਜੁੜੇ ਹੈਗੇ, ਤੀਨ ਨਦੀ ਤ੍ਰਿਕੁਟੀ ਮਾਹੇ ਹਉਮੈ ਕਸਬਲ ਧੋਏ ਨਾਹੇ। ਹੁਣ ਜਿਹੜੀਆਂ ਤਿੰਨ ਨਦੀਆਂ ਏੜਾ ਪਿੰਗਲਾ ਔਰ ਸੁਖਮਣਾ, ਇਹ ਅਵਗਣ ਕਤ ਜਾ। ਏੜਾ ਜਿਹੜਾ ਹੈਗਾ ਮੇਰੀ ਮਨੁੱਖੀ ਬੁੱਧੀ ਹੈ, ਆਪਣੀ ਜਿਹੜੀ ਮਨੁੱਖੀ ਜਿਹੜੀ ਅਵਿਦਿਆ ਆਪਾਂ ਗਿਆਨ ਲਿਆ ਉਹ ਬੁੱਧੀ ਹੈਗੀ ਆ। ਪਿੰਗਲਾ ਇਹ ਮਨ ਹੈਗਾ
ਸੂਖਮ ਇਹਦਾ ਚਿੱਤ ਹੈਗਾ, ਇਹਦਾ ਮੂਲ ਹੈਗਾ। ਹੁਣ ਇਹ ਜਿਹੜੀਆਂ ਏੜਾ ਪਿੰਗਲਾਂ ਨੂੰ ਆਪਾਂ ਬਾਹਰ ਹੀ ਆ ਨਾੜੀਆਂ ਨੂੰ ਸੱਚ ਮੰਨੀ ਲੈਂਦੇ, ਨਾੜੀਆਂ ਤਾਂ ਮਾਇਆ ਦਾ ਰੂਪ ਹੈਗਾ। ਕਿਉਂਕਿ ਆਪਾਂ ਨੂੰ ਸੰਸਾਰ 'ਚ ਜਿਹੜੀ ਵਿੱਦਿਆ ਹੈਗੀ ਹੈ ਮਿਲੀ ਹੈ ਜਾਂ ਗਿਆਨ ਮਿਲਿਆ ਹੈ, ਉਹਦੇ ਅਨੁਸਾਰ ਇਹ ਏੜਾ ਇੱਕ ਹੈ ਜਿਹੜੀ ਖੱਬੇ ਸਾਈਡ 'ਤੇ ਜਿਹੜਾ ਲੈਫਟ ਹੈਂਡ ਸਾਈਡ ਹੁੰਦਾ। ਜੇ ਸਰੀਰ ਨੂੰ ਦੋ ਹਿੱਸਿਆਂ ਵਿੱਚ ਵੰਡੋ, ਲੈਫਟ ਹੈਂਡ ਜਿਹੜਾ ਨੱਕ ਦੇ ਖੱਬੇ ਹਿੱਸੇ ਵਾਲਾ ਪਾਸਾ ਉਹਨੂੰ ਆਪਾਂ ਚੰਦਰਮਾ ਕਹਿ ਦਿੰਦੇ ਹਾਂ, ਚੰਦ ਏੜਾ ਕਹਿ ਲੈਂਦੇ ਹਾਂ, ਅਤੇ ਸੱਜੇ ਨੂੰ ਸੂਰਜ ਕਹਿੰਦੇ ਆ, ਅਤੇ ਮਿਡਲ ਜਿਹੜਾ ਸੈਂਟਰ ਵਿੱਚ ਜਿਹੜੀ ਰੀੜ੍ਹ ਦੀ ਹੱਡੀ ਚੱਲਦੀ ਹੈਗੀ ਉਹਨੂੰ ਸੁਖਮਨਾ ਕਹਿੰਦੇ ਹੈਗੇ। ਅਤੇ ਹੋਰ ਵੀ ਕਈ ਡਿਫਰੈਂਟ ਤਰੀਕਿਆਂ ਨਾਲ ਇਹਨਾਂ ਨੂੰ ਸੰਗਿਆ ਦਿੱਤੀ ਗਈ ਹੈ। ਅਤੇ ਇਹ ਜਿਹੜੀਆਂ ਤਿੰਨੇ ਹੀ ਹੈਗੀਆਂ ਇਹਨਾਂ ਵਿੱਚ ਇਹ ਤਾਂ ਮਾਇਆ ਦਾ ਰੂਪ ਹੈਗੀਆਂ। ਹੁਣ ਜਿੰਨਾ ਚਿਰ ਆਪਾਂ ਇਹਨਾਂ ਨੂੰ ਸੱਚ ਮੰਨਦੇ ਹੈਗੇ ਤਾਂ ਸੱਚ ਤਾਂ, ਕਿਉਂਕਿ ਜਿਹੜਾ ਪਰਸੈਪਸ਼ਨ ਜਦੋਂ ਭਰਮ ਕੀ ਹੈਗਾ, ਜੋ ਆਪਾਂ ਮੰਨਿਆ ਹੈਗਾ ਜਿਹਨੂੰ ਆਪਾਂ ਸੱਚ ਸਮਝਦੇ ਉਹ ਸੱਚ ਹੈ ਨਹੀਂ। ਸਭ ਤੋਂ ਪਹਿਲਾਂ ਵੱਡਾ ਭਰਮ ਇਹ ਹੈ ਕਿ ਇਹ ਜਿਹੜਾ ਸਰੀਰ ਹੈ ਸਦਾ ਰਹਿਣ ਵਾਲਾ ਹੈ। ਜਦੋਂ ਆਪਾਂ ਕੋਈ ਬੰਦਾ ਚੜ੍ਹਾਈ ਕਰ ਜਾਂਦਾ ਹੈ ਉਦੋਂ ਥੋੜ੍ਹੀ ਦੇਰ ਲਈ ਆਪਾਂ ਨੂੰ ਲੱਗਦਾ ਕਿ ਆਪਾਂ ਵੀ ਸਰੀਰ ਛੱਡਣਾ ਹੈਗਾ, ਪਰ ਜਦੋਂ ਆਪਾਂ ਉਹ ਫਿਊਨਰਲ ਹੋਮ ਤੋਂ ਬਾਹਰ ਆ ਜਾਂਦੇ ਹਾਂ ਆਪਾਂ ਉਹਨੂੰ ਭੁੱਲ ਜਾਂਦੇ। ਆਪਾਂ ਕਹਿੰਦੇ ਨਹੀਂ, ਉਹਦਾ ਤਾਂ ਟਾਈਮ ਸੀ, ਆਇਆ ਉਹ ਚਲਾ ਗਿਆ, ਆਪਾਂ ਤਾਂ ਇੱਥੇ ਘਰੇ ਹਮੇਸ਼ਾ ਲਈ ਰਹਿਣਾ ਹੈਗਾ। ਇਹ ਸਭ ਤੋਂ ਵੱਡਾ ਭਰਮ ਹੈਗਾ। ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਈ। ਆਪਾਂ ਸਾਰਿਆਂ ਦੇ ਜਿਹੜਾ ਸਰੀਰ ਮਿਲਿਆ ਹੈਗਾ ਟਾਈਮਲੀ ਮਿਲਿਆ ਹੈਗਾ, ਇਹ ਲਿਖਾ ਕੇ ਆਏ ਆ। ਇਹ ਸਮਝ ਲੈਣਾ ਚਾਹੀਦਾ ਹਰੇਕ ਨੂੰ, ਕਿਤੇ ਹਮੇਸ਼ਾ ਨਹੀਂ ਰਹਿਣਾ ਹੈਗਾ। ਜੋ ਮਰਜ਼ੀ ਕਰ ਲਾ, ਇੱਥੇ ਤੈਨੂੰ ਇੱਕ ਦਿਨ ਇਹ ਸਰੀਰ ਛੱਡਣਾ ਹੀ ਪੈਣਾ ਹੈਗਾ। ਕਾਚੀ ਗਾਗਰ ਸਰ ਪਰ ਫੁੱਟੇ, ਇਹ ਜਿਹੜੀ ਕੱਚੀ ਗਾਗਰ ਹੈਗੀ ਹੈ ਇਹਨੇ ਫੁੱਟਣਾ ਹੀ ਫੁੱਟਣਾ ਹੈਗਾ। ਅਤੇ ਫਿਰ ਚਾਹੀਦਾ ਹੈਗਾ ਕਿ ਆਪਾਂ ਉਹਨੂੰ ਚੇਤੇ ਰੱਖੀਏ ਕਿ ਆਪਣਾ ਸਮਾਂ ਥੋੜ੍ਹਾ ਹੈ, ਅਤੇ ਆਪਾਂ ਵੱਧ ਤੋਂ ਵੱਧ ਜਿਹੜਾ ਆਪਾਂ ਲਾਹਾ ਜਿਹੜਾ ਪ੍ਰਾਣੀ ਤੋਂ ਆਇਆ ਲਾਹਾ ਲੈਣ, ਅਤੇ ਲਾਹਾ ਲੈਣਾ ਕੀ ਹੈਗਾ ਕਿ ਆਪਣੀ ਬੁੱਧੀ ਨੂੰ ਸ਼ੁੱਧ ਕਰਨਾ ਹੈ, ਆਪਣੇ ਆਪ ਨੂੰ ਸਮਝਣਾ ਹੈਗਾ। ਅਜੱਪਾ ਜਾਪ ਮੁੱਖ ਨਾਮ, ਆਪਣੇ ਆਪ ਨੂੰ ਜਿਹੜਾ ਸਮਝਣਾ ਹੈਗਾ, ਉਹ ਜਿਹੜਾ ਨਾਮ ਹੈ, ਉਹ ਜਿਹੜਾ ਗਿਆਨ ਹੈਗਾ ਉਹ ਲੈਣਾ ਹੈਗਾ। ਜਿਵੇਂ ਜਿਵੇਂ ਆਪਾਂ ਰਹਿੰਦੇ ਹਾਂ ਅਤੇ ਤਿਵੇਂ ਆਪਣੇ ਆਪ ਨੂੰ ਆਪਾਂ ਸਮਝਦੇ ਹਾਂ, ਅਤੇ ਆਪਾਂ ਨੇ ਜਿਹੜਾ ਗਿਆਨ ਵਿੱਚ ਵਾਧਾ ਹੁੰਦਾ ਹੈ, ਜਿਹੜਾ ਗਿਆਨ ਵਿੱਚ ਸੱਚ ਦੇ ਗਿਆਨ ਵਿੱਚ ਵਾਧਾ ਹੁੰਦਾ ਹੈ, ਉਹਨੂੰ ਹੀ ਜਿਹੜਾ ਹੈਗਾ ਨਾਮ ਕਹਿੰਦੇ ਆ। ਇਸ ਕਰਕੇ ਜਿਹੜਾ ਸੰਸਾਰ ਵਿੱਚ ਜਿਹੜਾ ਨਾਮ ਜਿਹੜਾ ਚੱਲ ਰਿਹਾ ਹੈਗਾ, ਉਹ ਜਿਹੜੇ ਭਰਮ ਗਿਆਨੀਆਂ ਦਾ ਪੈਦਾ ਕੀਤਾ ਹੁੰਦਾ, ਤਾਂ ਹੀ ਲੋਕਾਂ ਦੀ ਜਿਹੜੀ ਅਵਸਥਾ ਵਿੱਚ ਚੇਂਜ ਨਹੀਂ ਆਉਂਦੀ। ਕਿਉਂਕਿ ਜਿਹੜਾ ਨਾਮ ਹੈਗਾ, ਗੁਰ ਮੇਰਾ ਗਿਆਨ ਗੁਰ ਹਿਰਦੇ ਧਿਆਨ, ਜਿਹੜਾ ਹਿਰਦੇ ਵਿੱਚ ਧਿਆਨ ਹੈਗਾ, ਕਈ ਕੋਟ ਆਤਮ ਧਿਆਨ ਧਾਰੇ, ਜਿਹੜਾ ਆਪਣੀ ਆਤਮਾ ਦਾ ਧਿਆਨ ਧਾਰਨਾ, ਆਪਣੇ ਆਪ ਨੂੰ ਸਮਝਣਾ ਹੈਗਾ, ਉਹਦਾ ਜਿਹੜਾ ਗਿਆਨ ਉਹਦੇ ਵਿੱਚ ਜਿਹੜੀ ਸੋਝੀ ਆਉਂਦੀ ਉਹਨੂੰ ਨਾਮ ਕਿਹਾ ਗਿਆ ਹੈ। ਇਹ ਜਿਹੜਾ ਨਾਮ ਹੈਗਾ ਨਾ, ਬਿਨ ਕੰਨਾਂ ਸੁਣਨ ਵਾਲਾ, ਇਹ ਜਿਹੜਾ ਹੈਗਾ ਆਮ ਜਿਹੜਾ ਸੰਸਾਰੀ ਬੁੱਧੀ ਦੀ ਪਕੜ ਵਿੱਚ ਆਉਣ ਵਾਲੀ ਗੱਲ ਨਹੀਂ ਹੈਗੀ। ਜਿਨ੍ਹਾਂ 'ਤੇ ਪਰਮੇਸ਼ਰ ਦੀ ਮਿਹਰ ਹੁੰਦੀ ਹੈ, ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ, ਉਹ ਇਹਨੂੰ ਜਾਣਦੇ ਹਨ। ਹੁਣ ਤਿੰਨ ਲੋਕ ਜਿਹੜੇ ਹੈਗੇ ਆ, ਤ੍ਰੇਤਾ ਦੇਵਲੋਕ, ਦੁਆਪਰ ਮਾਂ ਦਾ ਗਰਭ ਲੋਕ ਅਤੇ ਕਲਯੁਗ ਮ੍ਰਿਤ ਲੋਕ। ਅਸਲ ਵਿੱਚ ਜਿਹੜੇ ਤਿੰਨੇ ਲੋਕ ਹੈਗੇ ਆ, ਜਿਹੜਾ ਪਰਮੇਸ਼ਰ ਦਾ ਮਨ ਹੀ ਸਾਰੀ ਸ੍ਰਿਸ਼ਟੀ ਹੈਗੀ ਆ। ਉਹ ਉਹਦੇ ਮਨ ਦੇ ਅੰਦਰ, ਮਨ ਉਹਦਾ ਭਾਵ ਉਹਦਾ ਹੁਕਮ, ਉਹਦੀ ਇੱਛਾ ਸ਼ਕਤੀ ਦੇ ਅੰਦਰ ਹੀ ਬਾਕੀ ਆਪਣੀ ਹਰੇਕ ਦੀ ਇੱਛਾ ਹੈ। ਹਰੇਕ ਆਪਣੀ ਇੱਛਾ ਅਨੁਸਾਰ ਆਪਣਾ ਉਹਦਾ ਛੋਟਾ ਬਬਲ ਹੈਗਾ, ਛੋਟਾ ਉਹਦਾ ਭਰਮ ਦਾ ਅੰਡਾ ਹੈਗਾ। ਕਿਸੇ ਲਈ ਉਹ ਫੈਮਿਲੀ ਆਪਣੀ ਸਭ ਤੋਂ ਵੱਡੀ ਹੈ, ਕਿਸੇ ਦੇ ਲਈ ਜ਼ਿਲ੍ਹਾ ਵੱਡਾ ਹੈਗਾ, ਕਿਸੇ ਲਈ ਦੇਸ਼ ਵੱਡਾ ਹੈਗਾ, ਕਿਸੇ ਲਈ ਜਿਹੜਾ ਸਾਰਾ ਸੰਸਾਰ ਹੀ ਪਰਮੇਸ਼ਰ ਦਾ ਹੈਗਾ, ਉਹਦੇ ਹੁਕਮ ਵਿੱਚ ਇਹ ਸਾਰਾ ਪੈਦਾ ਹੋਇਆ ਮੰਨਦਾ ਹੈ। ਇਸ ਤਰ੍ਹਾਂ ਇਹ ਸਾਰੇ ਜਿੰਨੇ ਵੀ ਹੈਗੇ ਵਿਚਾਰ, ਇਹ ਆਪੋ ਆਪਣਾ ਹਰੇਕ ਦਾ ਭਰਮ ਕਰਕੇ ਛੋਟਾ ਵੱਡਾ ਹੈ। ਨਹੀਂ ਤਾਂ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਵੋ, ਸਾਰੇ ਨੇ ਤਾਂ ਇੱਕ ਦਾ ਸਰੂਪ ਹੈਗੇ। ਅਤੇ ਮਾਨਸ ਜਿਹੜੀ ਜਾਤ ਜਿਹੜਾ ਸਰੀਰ ਧਾਰਨ ਕੀਤਾ ਹੈ ਇੱਛਾ ਕਰਕੇ ਹੈਗਾ। ਅਤੇ ਇਹ ਜਿਹੜੇ ਤਿੰਨ ਲੋਕ ਹੈ, ਤ੍ਰਿਤੀਆ ਤੀਨੇ ਸਮ ਕਰ ਲਿਆ ਵੇ, ਜੇ ਇਹ ਤਿੰਨਾਂ ਨੂੰ ਸਮ ਕਰ ਲਵੇ, ਤਿੰਨਾਂ ਨੂੰ ਆਪਣੇ ਅੰਦਰ ਲੈ ਲਵੇ, ਭਾਵ ਤਿੰਨਾਂ ਦਾ ਗਿਆਨ ਲੈ ਲਵੇ, ਤਿੰਨਾਂ ਦੀ ਸੋਝੀ ਆ ਜਾਵੇ ਇਹਨੂੰ, ਤਾਂ ਚੌਥੇ ਦਾ ਪਤਾ ਲੱਗਦਾ ਹੈਗਾ। ਆਨੰਦ ਮੂਲ ਪਰਮ ਪਦ ਪਾਵੇ, ਉਹ ਪਰਮ ਪਦ ਨੂੰ ਪਾਉਂਦਾ ਹੈ ਜਿਹੜਾ ਇਹ ਤਿੰਨਾਂ ਲੋਕਾਂ ਨੂੰ ਸਮਝਦਾ ਹੈਗਾ। ਨਹੀਂ ਤਾਂ ਜਿਹੜਾ ਹੈ ਆਪਾਂ ਨੂੰ ਤਾਂ ਇਹਦੇ ਸੰਸਾਰ ਵਿੱਚ ਜਿਹੜੇ ਜੀਵ ਆ ਉਹਨਾਂ ਨੂੰ ਇੱਕ ਲੋਕ ਦਾ ਵੀ ਨਹੀਂ ਪਤਾ। ਜਿਹੜਾ ਮਾਤ ਲੋਕ ਆ, ਮਾਤ ਲੋਕ ਵਿੱਚ ਵੀ ਸਾਰੇ ਸੁੱਤੇ ਹੋਣ ਕਰਕੇ ਆਪੋ ਆਪਣੇ ਰਸਤਿਆਂ 'ਤੇ ਭੱਜ ਰਹੇ ਹਨ। ਹੁਣ ਤਾਂ AI ਆ ਗਈ, ਅਤੇ ਜੇ AI ਨੇ ਸਾਰਿਆਂ ਦਾ ਕੰਟਰੋਲ ਆਪਣੇ ਹੱਥ ਵਿੱਚ ਲੈ ਲਿਆ ਤਾਂ ਫਿਰ ਤਾਂ ਇਹ ਤਾਂ ਬੜਾ ਮੁਸ਼ਕਿਲ ਕੰਮ ਹੋ ਜਾਊਗਾ। ਇਸ ਲਈ ਜਿੰਨਾ ਜਲਦੀ ਹੋ ਸਕਦਾ ਹੈ ਆਪਣੇ ਆਪ ਨੂੰ ਸਮਝ ਲਓ। ਜਿਹੜਾ ਮਨੁੱਖ ਨੇ ਮਸ਼ੀਨ ਬਣਾਈ ਕੋਈ ਵੀ, ਉਹ ਆਪਣੀ ਉਹਨੇ ਬੁੱਧ ਅਨੁਸਾਰ ਬਣਾਈ, ਜਿੰਨੀ ਕੁ ਕਿਸੇ ਦੀ ਅਕਲ ਉਹਦੇ ਹਿਸਾਬ ਨਾਲ ਉਹਦਾ ਸੰਸਾਰ ਹੈਗਾ। ਪਰ ਜਿਹੜਾ ਸੱਚ ਹੈ, ਸੱਚ ਦੇ ਅੰਦਰ ਸਾਰਾ ਕੁਛ ਆ ਜਾਂਦਾ। ਇਸ ਕਰਕੇ ਜਿਹੜਾ ਸੱਚ ਨੂੰ ਸਮਝ ਲਊਗਾ ਉਹਦੇ ਅੰਦਰ ਇਹ ਸਾਰਾ ਕੁਛ ਆ ਜਾਣਾ ਹੈਗਾ, ਅਤੇ ਉਹ ਜਿਹੜਾ ਹੈਗਾ ਪਰਮ ਪੁਰਖ ਹੁੰਦਾ ਹੈਗਾ, ਪਰਮ ਪਦ ਦੀ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਜਿਹੜਾ ਤ੍ਰੇਤਾ ਦੇਵਲੋਕ, ਇੱਥੇ ਹੰਸ ਜਾਂ ਸ਼ੁੱਧ ਚੇਤਨਾ ਸਿਰਫ ਆਕਾਸ਼ ਸਪੇਸ ਹੀ ਹੁੰਦਾ ਹੈ। ਤ੍ਰੇਤੇ ਦੇ ਵਿੱਚ ਜਿਹੜਾ ਜੀਵ ਹੁੰਦਾ ਹੈਗਾ ਉਹਦੇ ਕੋਲ ਸਿਰਫ ਆਕਾਸ਼ ਹੀ ਹੁੰਦਾ ਹੈਗਾ। ਇਸ ਨੂੰ ਦੇਵਲੋਕ ਵੀ ਕਿਹਾ ਜਾਂਦਾ ਹੈ। ਜੋਤ ਦਾ ਸਰੀਰ ਆਕਾਸ਼ ਹਨੇਰਾ ਹੀ ਹੁੰਦਾ ਹੈ। ਚਾਨਣ ਸੱਚ ਹੈਗਾ, ਸੱਚ ਉਹਦੇ ਕੋਲ ਨਹੀਂ ਹੁੰਦਾ, ਸੱਚ ਦਾ ਗਿਆਨ ਨਹੀਂ ਹੁੰਦਾ। ਜੋਤ ਆਕਾਸ਼ ਹਨੇਰੇ ਨਾਲ ਹੈ, ਆਕਾਸ਼ ਜੋਤ ਨਾਲ ਹੈਗੀ ਹੈ।
ਹੁਣ ਕਿਉਂਕਿ ਉਹਦੇ ਜਿਹੜਾ ਸੱਚ ਬਾਹਰ ਹੈਗਾ, ਹਨੇਰਾ ਅੰਦਰ ਹੈ, ਅਗਿਆਨਤਾ ਅੰਦਰ ਹੈਗੀ ਉਹਨਾਂ ਚਿਰ। ਪਰ ਜਦੋਂ ਉਹ ਜਨਮ ਲੈਂਦਾ ਹੈ ਅਤੇ ਜਿਹੜਾ ਸੱਚ ਅੰਦਰ ਹੋ ਜਾਂਦਾ ਹੈ ਅਤੇ ਹਨੇਰਾ ਬਾਹਰ ਹੋ ਜਾਂਦਾ ਹੈਗਾ। ਪਰ ਜਿਹੜਾ ਮਾਇਆ ਅਤੇ ਬ੍ਰਹਮ ਹਮੇਸ਼ਾ ਹੀ ਰਮੇ ਸਭ ਸੰਗ, ਸਾਰਿਆਂ ਦੇ ਨਾਲ ਹੀ ਇਸੇ ਤਰ੍ਹਾਂ ਹੈਗੇ ਆ। ਆਕਾਸ਼ ਵਿੱਚ ਜੋਤ ਹੈਗੀ ਆ, ਬ੍ਰਹਮ ਹੈਗਾ, ਅਤੇ ਉਹਨੂੰ ਅਗਿਆਨਤਾ ਜਿਹਦੇ ਅੰਦਰ ਉਹ ਤੋਂ ਭਰਮ ਦੇ ਆਂਡੇ ਵਿੱਚ ਬੰਦ ਹੈਗੀ ਆ। ਤਾਂ ਜਿਹਦੀ ਫਰੀ ਵਿਲ ਹੈਗੀ ਆ, ਜਿਹਦੇ ਅੰਦਰ ਕੋਈ ਮਾਇਆ ਦੀ ਇੱਛਾ ਨਹੀਂ ਹੈਗੀ ਆ, ਉਹ ਅਕਾਲ ਮੂਰਤ ਹੈਗੀ ਆ, ਉਹ ਸਮੇਂ ਤੋਂ ਪਰੇ ਹੈਗੀ ਆ, ਉਹਨੂੰ ਕੋਈ ਕੰਟਰੋਲ ਵਿੱਚ ਨਹੀਂ ਕਰ ਸਕਦਾ। ਦੁਆਪਰ ਜਿਹੜਾ ਹੈਗਾ ਮਾਤ ਲੋਕ ਜਾਂ ਗਰਭ ਲੋਕ, ਇਸ ਦੂਜੇ ਲੋਕ ਦੁਆਪਰ ਵਿੱਚ ਜੋਤ ਮਾਂ ਦੇ ਗਰਭ ਵਿੱਚ ਆਪਣਾ ਸਰੀਰ ਬਣਾਉਂਦੀ ਹੈ। ਗਰਭ ਸੰਸਾਰ ਵਿੱਚ ਜੋਤ ਦਾ ਧਿਆਨ ਆਪਣੇ ਭੌਤਿਕ ਸਰੀਰ ਬਣਾਉਣ ਵਿੱਚ ਲੱਗਿਆ ਹੁੰਦਾ ਹੈ। ਕਲਯੁਗ ਤੀਜਾ ਲੋਕ ਕਲਯੁਗ ਹੈ। ਕਲਯੁਗ ਭੌਤਿਕ ਸਰੀਰ ਵਿੱਚ ਜਨਮ ਲੈਣ ਤੋਂ ਬਾਅਦ ਦਾ ਸਮਾਂ ਹੈ। ਕਲਯੁਗ ਕਲਪਨਾ ਦਾ ਯੁੱਗ ਜਿਸ ਵਿੱਚ ਅਸੀਂ ਰਹਿੰਦੇ ਹਾਂ, ਇਸ ਨੂੰ ਮ੍ਰਿਤ ਲੋਕ ਜਾਂ ਮਰਨਸ਼ੀਲ ਸੰਸਾਰ ਵੀ ਕਿਹਾ ਜਾਂਦਾ ਹੈ। ਜੋ ਕਾਰਜ ਇਹਨਾਂ ਤਿੰਨਾਂ ਲੋਕਾਂ ਤੋਂ ਪਰੇ ਹੁੰਦਾ ਹੈ, ਉਹ ਸਤਯੁਗ ਹੈ, ਸੱਚਖੰਡ ਹੈ, ਉਹ ਹਮੇਸ਼ਾ ਰਹਿੰਦਾ ਹੈ, ਉਹ ਸਰਵ ਵਿਆਪੀ ਹੈ, ਉਹ ਲੌਕਿਕ ਅਤੇ ਪਾਰਦਰਸ਼ੀ ਹਨ। ਅਲੌਕਿਕ ਦਾ ਭਾਵ ਹੈ ਇਹਨਾਂ ਕਾਰਜਾਂ ਦਾ ਗਿਆਨ ਤਿੰਨਾਂ ਲੋਕਾਂ ਵਿੱਚ ਰਹਿੰਦੇ ਜਿਹੜੇ ਜੀਵ ਹੈ, ਦੇਵਲੋਕ, ਮਾਤਲੋਕ, ਮ੍ਰਿਤ ਲੋਕਾਂ ਦੀ ਸਮਝ ਤੋਂ ਪਰੇ ਹੁੰਦਾ ਹੈ, ਪਰੇ ਦੀ ਗੱਲ ਹੈ। ਨਮੋ ਸਾ ਸਾਹੇ ਨਮੋ ਮਾ ਮਾਹੇ, ਤੈਨੂੰ ਨਮਸਕਾਰ ਹੈ ਜੋ ਰਾਜਿਆਂ ਦਾ ਰਾਜਾ ਹੋ ਤੂੰ, ਤੈਨੂੰ ਨਮਸਕਾਰ ਹੈ ਤੂੰ ਜੋ ਮਾਲਕਾਂ ਦਾ ਮਾਲਕ ਹੈ, ਸਾਰਿਆਂ ਦਾ ਮਾਲਕ ਹੈ। ਕਿਉਂਕਿ ਹਰ ਜਿਹੜਾ ਹੈਗਾ ਆਪਣਾ ਮੂਲ ਹੈਗਾ, ਅੱਗੇ ਉਹਦਾ ਮੂਲ ਹੈਗਾ, ਉਹ ਹੁਕਮ ਹੈ, ਸਰਵ ਸ਼ਕਤੀਮਾਨ ਹੈ, ਉਹ ਉਹਦਾ ਮਾਲਕ ਹੈ। ਹੁਣ ਇੱਥੇ ਆਪਾਂ ਨੂੰ ਇਹ ਭੁਲੇਖਾ ਬਹੁਤ ਪੈਂਦਾ ਕਿ ਜਦੋਂ ਕੋਈ ਅੱਧਾ ਹੈ ਅਤੇ ਉਹਦੇ ਕੋਲ ਅੱਧੀ ਮਾਇਆ ਹੈ, ਭਾਵ ਉਹਨੂੰ ਅੱਧਾ ਹੀ ਗਿਆਨ ਹੈਗਾ। ਜਦੋਂ ਕੋਈ ਸਾਬਤ ਹੁੰਦਾ ਹੈ ਅਤੇ ਉਹਨੂੰ ਪੂਰਨ ਗਿਆਨ ਹੁੰਦਾ ਹੈ, ਉਹ ਪੂਰਨ ਬ੍ਰਹਮ ਹੁੰਦਾ ਹੈ, ਅਤੇ ਫਿਰ ਉਹ ਜਿਹੜਾ ਸ਼ਬਦ ਗੁਰੂ ਨਾਲ ਉਹਦਾ ਮਿਲਾਪ, ਡਾਇਰੈਕਟ ਕੋਈ ਵੀ ਜੀਵ ਜਿਹੜਾ ਹੈਗਾ ਉਹ ਸ਼ਬਦ ਗੁਰੂ ਨਹੀਂ ਸਮਝ ਸਕਦਾ। ਸ਼ਬਦ ਗੁਰੂ ਨੂੰ ਸਮਝਣ ਦੇ ਲਈ ਮਨ ਅਤੇ ਚੇਤਨ ਨੂੰ ਇੱਕ ਕਰਨਾ ਪਊਗਾ। ਜਦੋਂ ਇੱਕ ਹੁੰਦਾ ਏਕ ਰਹਿਆ ਤਾਂ ਏਕ ਦਿਖਾਇਆ, ਜਦੋਂ ਇੱਕ ਹੁੰਦਾ ਤਾਂ ਇੱਕ ਦੀ ਸਮਝ ਆਉਂਦੀ ਹੈ। ਜਿੰਨਾ ਚਿਰ ਆਪਾਂ ਅੱਧੇ ਹਾਂ, ਕਿਉਂਕਿ ਅੱਬ ਕਿਉਂ ਉਗਵੇ ਦਾਲ, ਜਿਹੜੀ ਦਾਲ ਹੁੰਦੀ ਕਦੀ ਵੀ ਉਗਦੀ ਨਹੀਂ। ਜੇ ਕਿਸੇ ਵੀ ਬੀਜ ਦੇ 2 ਟੁਕੜੇ ਕਰ ਲਏ ਜਾਣ ਤਾਂ ਉਹਨੂੰ ਬੀਜ ਕੇ ਦੇਖ ਲਓ, ਕਦੀ ਵੀ ਉਗਦੀ ਨਹੀਂ ਹੈ। ਪਰ ਜਦੋਂ ਉਹ ਦੋਨੇ ਜਿਹੜੇ ਬੀਜ ਉਹ ਮਨ ਅਤੇ ਚੇਤਨ, ਹੁਣ ਸੰਸਾਰੀ ਐਗਜ਼ਾਮਪਲ ਨੂੰ ਉਹਦੇ 'ਚ ਅੱਗੇ ਤੋਂ ਅੱਗੇ ਸਮਝਣ ਦੀ ਲੋੜ ਨਹੀਂ ਹੁੰਦੀ, ਸਿਰਫ ਉਹਦੇ ਵਿੱਚੋਂ ਤੱਤ ਸਮਝਣਾ ਹੁੰਦਾ ਉਪਰਾ। ਅਤੇ ਹੁਣ ਜਦੋਂ ਇਹ ਮਨ ਅਤੇ ਚਿੱਤ ਇੱਕ ਹੋ ਜਾਂਦੇ ਹਨ, ਭਾਵ ਮਨ ਦਾ ਜਿਹੜਾ ਝੂਠਾ ਸੁਭਾਅ, ਮਨ ਵਿੱਚ ਜਿਹੜੀਆਂ ਮਾਇਆ ਦੀਆਂ ਇੱਛਾਵਾਂ ਖਤਮ ਹੋ ਜਾਂਦੀਆਂ, ਸੁੰਨ ਹੋ ਜਾਂਦਾ ਉਹਨਾਂ ਇੱਛਾਵਾਂ ਵੱਲੋਂ, ਫਿਰ ਇੱਕ ਹੋ ਜਾਂਦਾ ਹੈਗਾ। ਇੱਕ ਹੋਏ ਤਾਂ ਉਗਵੇ, ਜਦੋਂ ਇੱਕ ਹੁੰਦਾ ਹੈ ਫਿਰ ਉਹ ਉਗਵੇ ਦਾ ਮਤਲਬ ਜਿਵੇਂ ਸੰਸਾਰ ਵਿੱਚ ਕੋਈ ਬੀਜ ਬੀਜਦੇ ਹਾਂ ਅਤੇ ਜਦੋਂ ਬੀਜ ਉੱਗਦਾ ਹੈ ਤਾਂ ਉਹਦੇ ਫਲ ਫਲ ਪੱਤੇ ਫੁੱਲ ਜੋ ਵੀ ਜਿਸ ਵੀ ਤਰ੍ਹਾਂ ਦਾ ਬੀਜ ਹੈਗਾ, ਬੂਟਾ ਹੈਗਾ, ਅਤੇ ਉਹਦੇ ਵਿੱਚ ਉਹ ਚੀਜ਼ਾਂ ਪੈਦਾ ਹੁੰਦੀਆਂ ਹਨ। ਅਤੇ ਉਹ ਕਹਿੰਦੇ ਕਿ ਹੁਣ ਉੱਗ ਪਿਆ ਹੈਗਾ, ਉੱਗਣ ਤੋਂ ਬਾਅਦ ਫਿਰ ਫਲ ਲੱਗੂ, ਫੁੱਲ ਲੱਗੂਗੇ, ਫਿਰ ਫਲ ਲੱਗੂਗੇ। ਇਸੇ ਤਰ੍ਹਾਂ ਇਹ ਜਿਹੜਾ ਜੀਵ ਹੈਗਾ ਜਦੋਂ ਇੱਕ ਹੋ ਜਾਂਦਾ ਹੈਗਾ, ਉਸ ਟਾਈਮ ਇਹਦੇ ਅੰਦਰੋਂ ਫਿਰ ਸੱਚ ਪੈਦਾ ਹੋਣਾ ਸ਼ੁਰੂ ਹੋ ਜਾਂਦਾ। ਜਿਹਦੇ ਅੰਦਰੋਂ ਸੱਚ ਪੈਦਾ ਹੁੰਦਾ ਹੈ, ਜਿਹਨੂੰ ਸੱਚ ਦੀ ਸਮਝ ਆਉਣ ਲੱਗ ਜਾਂਦੀ ਹੈ, ਸਮਝੋ ਕਿ ਉਹ ਜਿਹੜਾ ਬੀਜ ਉਹ ਉੱਗ ਰਿਹਾ ਹੈਗਾ। ਜਦੋਂ ਉੱਗ ਪਿਆ ਤਾਂ ਹੌਲੀ ਹੌਲੀ ਉਹਦੇ ਵਿੱਚ ਫੈਲਾਓ ਆਏਗਾ। ਫਿਰ ਉਹ ਜਿਹੜਾ ਹੌਲੀ ਹੌਲੀ ਉਹ 3 ਲੋਕ ਫੂਟੋ ਅੰਡਾ ਭਰਮ ਕਾ ਮਨੇ ਭੈ ਪ੍ਰਗਾਸਾ, ਫਿਰ ਜਿਹੜਾ ਭਰਮ ਦਾ ਅੰਡਾ ਹੈਗਾ ਉਹਦਾ ਅੰਡਾ ਫੁੱਟ ਜਾਂਦਾ ਹੈਗਾ। ਉਹ 3 ਲੋਕ ਜਿਹੜੇ ਹੈਗੇ ਉਹ ਇੱਕ ਵਿੱਚ ਫਿਰ ਸਮਾ ਜਾਂਦੇ ਹੈਗੇ, ਅਤੇ ਫਿਰ ਉਹਨੂੰ ਇੱਕ ਦੀ ਸਮਝ ਆਉਂਦੀ ਆ ਕਿ ਜਿਹੜਾ ਮੈਂ ਇੱਕ ਹੈਗਾ, ਮੈਂ ਉਹ ਵੱਡਾ ਜਿਹੜਾ ਵਿਰਾਟ ਸਰੂਪ ਹੈਗਾ, ਉਹਦੀ ਬੂੰਦ ਹੈਗੇ। ਜਬ ਬੂੰਦ ਚੇਤੇ ਆਪ ਕੋ ਹਵੈ ਸਾਗਰ ਰੂਪ ਆਪਨੂੰ, ਇਹ ਜਿਹੜੀ ਬੂੰਦ ਹੈਗੀ ਆ ਇਹ ਵੀ ਉਸ ਸਾਗਰ ਤੋਂ ਹੀ ਆਈ ਹੈ। ਤੈਨੂੰ ਆਪਣਾ ਗਿਆਨ ਹੋ ਗਿਆ, ਤੈਨੂੰ ਫਿਰ ਪਤਾ ਲੱਗ ਜਾਂਦਾ ਕਿ ਬਾਕੀ ਜਿਹੜੀਆਂ ਸਾਗਰ ਦੀਆਂ ਬੂੰਦਾਂ ਹੈ ਉਹ ਵੀ ਮੇਰੇ ਵਰਗੀਆਂ ਹਨ। ਇਸ ਕਰਕੇ ਜਿਹੜਾ ਸਾਰਾ ਸੰਸਾਰ ਹੈਗਾ, ਸਗਲ ਸਮੱਗਰੀ ਜਾਕਾ ਤਨ ਆਪਨ ਜਸ ਆਪ ਹੀ ਸੁਣਾ, ਜਿਹੜੀ ਸਾਰੀ ਸਮੱਗਰੀ ਹੈਗੀ ਹੈ ਇਹ ਸੱਚ ਦਾ ਤਣਾ ਹੀ ਹੈਗਾ, ਸੱਚ ਦਾ ਹੀ ਰੂਪ ਹੈਗਾ। ਰੂਪ ਉਹਦੇ ਕਰਕੇ ਉਹਦੇ ਵਿੱਚ ਇਹ ਵਿਸ਼ਵ ਸੰਸਾਰ ਤੁਮ ਦੇਖਦੇ ਇਹੋ ਹਰ ਕਾ ਰੂਪ ਹੈ, ਇਹ ਹਰ ਦਾ ਹੀ ਰੂਪ ਹੈ। ਜਿਹੜੇ ਹਰ ਵਿੱਚ ਇੱਛਾ ਹੈਗੀ, ਉਹਦੀ ਜਿਹੜੀ ਮਾਇਆ ਦੀ ਇੱਛਾ ਦਾ ਆਕਾਰ ਹੈ। ਆਪੇ ਹੀ ਇੱਕ ਰੰਗ ਹੈ ਆਪੇ ਬਹੁ ਰੰਗੀ, ਉਹਦਾ ਇੱਕ ਰੰਗ ਜਿਹੜਾ ਸੱਚ ਸਰੂਪ ਹੈ, ਜਿਹੜਾ ਸੱਚਾ ਗਿਆਨ ਹੈਗਾ, ਆਤਮ ਗਿਆਨ ਹੈ, ਬ੍ਰਹਮ ਗਿਆਨ ਹੈ, ਉਹ ਇੱਕ ਰੰਗ ਹੈਗਾ। ਜਿਹੜਾ ਬ੍ਰਹਮ ਗਿਆਨ ਕਿਸੇ ਕੋਲ ਵੀ ਹੋਵੇ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਮਜ਼ਹਬ, ਜੋ ਵੀ ਸੰਸਾਰ ਵਿੱਚ ਇਹ ਪਰਿਭਾਸ਼ਾਵਾਂ ਹਨ, ਉਹਨਾਂ ਵਿੱਚ ਜਿਹਨੂੰ ਵੀ ਸੱਚ ਦਾ ਗਿਆਨ ਹੈਗਾ, ਸੱਚ ਦਾ ਗਿਆਨ ਇੱਕ ਤਰ੍ਹਾਂ ਦਾ ਹੋਏਗਾ, ਚਾਹੇ ਇੰਗਲਿਸ਼ ਵਿੱਚ ਹੈ, ਪੰਜਾਬੀ ਵਿੱਚ, ਉਰਦੂ, ਹਿੰਦੀ, ਜਿਹੜੀ ਸੰਸਕ੍ਰਿਤ, ਕਿਸੇ ਵੀ ਭਾਸ਼ਾ ਵਿੱਚ ਹੋਵੇਗਾ, ਉਹ ਸੇਮ ਹੀ ਹੋਣਾ ਚਾਹੀਦਾ ਹੈ।
ਜੇ ਸੇਮ ਨਹੀਂ ਹੈਗਾ ਤਾਂ ਇਹਦਾ ਮਤਲਬ ਕਿ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ। ਕਹਾਉਂਦੇ ਵੀ ਆ ਕਿ ਸਾਨੂੰ ਸੱਚ ਦਾ ਗਿਆਨ ਹੈ, ਉਹ ਆਪ ਆਪਣੀ ਬੁੱਧ ਹੈਗੀ ਆ, ਉਹ ਸੱਚ ਵਾਲੀ ਮਤ ਨਹੀਂ ਹੈ। ਨਮੋ ਰਾਜ ਰਾਜੇ, ਨਮੋ ਸਾਜ ਸਾਜੇ, ਨਮੋ ਸ਼ਾਹ ਸ਼ਾਹੇ, ਨਮੋ ਮਾਹ ਮਾਹੇ। ਹੁਣ ਰਾਜ ਰਾਜੇ ਜਿਹੜਾ ਤੇ ਸਾਜ ਸਾਜੇ, ਇਹ ਬਹੁਤ ਹੀ ਇੰਪੋਰਟੈਂਟ ਬਚਨ ਸੀ। ਗੁਰਬਾਣੀ ਦਾ ਬਚਨ ਹੈ, ਤੂੰ ਪਾਰ ਬ੍ਰਹਮ ਪਰਮੇਸ਼ਰ ਜੋਨੀ ਨ ਆਵਈ, ਤੂੰ ਹੁਕਮੀ ਸਾਜੈ ਸ੍ਰਿਸ਼ਟੀ ਸਾਜ ਸਮਾਵਹੀ। ਕਿ ਹੇ ਪਾਰ ਬ੍ਰਹਮ ਪਰਮੇਸ਼ਰ, ਤੂੰ ਜੋਨ ਵਿੱਚ ਨਹੀਂ ਆਉਂਦਾ ਤੇ ਤੂੰ ਆਪਣੇ ਹੁਕਮ ਇੱਛਾ ਨੂੰ ਸਾਜ ਕੇ ਤੇ ਇੱਛਾ ਰੂਪ ਦੇ ਵਿੱਚ ਜਿਹੜੀ ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ ਫੁਰਨੇ ਰੂਪ ਵਿੱਚ। ਦਸਮ ਪਿਤਾ ਦਾ ਬਚਨ ਹੈ, ਆਦ ਪੁਰਖ ਅਵਗਤ ਅਵਨਾਸੀ, ਤੀਨ ਲੋਕ ਆਤਮ ਪ੍ਰਕਾਸ਼ੀ। ਕਹਿੰਦੇ ਜਿਹੜਾ ਅਵਗਤ ਹੈਗਾ, ਅਵਨਾਸੀ ਪੁਰਖ ਹੈਗਾ, ਉਹ ਆਤਮਾ ਨੂੰ ਪ੍ਰਕਾਸ਼ ਉਹਦੇ ਕਰਕੇ ਹੀ ਹੈਗਾ, ਉਹਦਾ ਹੀ ਜਿਹੜਾ ਧਿਆਨ ਹੈ ਆਤਮਾ ਹੈਗੀ ਆ। ਤੇ ਇਸ ਤਰ੍ਹਾਂ ਜਿਹੜੀ ਉਹਦੀ ਇੱਛਾ ਸ਼ਕਤੀ ਹੈਗੀ ਆ, ਉਹਦੀ ਇੱਛਾ ਦਾ ਹੀ ਰੂਪ ਇਹ ਸਾਰਾ ਸੰਸਾਰ ਹੈਗਾ। ਨਹੀਂ ਤਾਂ ਹਰੇਕ ਜੀਵ ਦਾ ਜਿਹੜਾ ਮੂਲ ਹੈਗਾ ਉਹ ਆਦਿ ਪੁਰਖ ਅਵਗਤ ਅਵਨਾਸੀ ਹੈਗਾ। ਆਦਿ ਪੁਰਖ ਹੈਗਾ, ਸੱਚ ਸਰੂਪ, ਸੱਚ ਹੈ ਜਿਹੜਾ ਹਿਰਦੇ ਵਿੱਚ ਹੈਗਾ, ਉਹ ਅਵਨਾਸੀ ਹੈਗਾ। ਨਾਸ ਤਾਂ ਸਰੀਰ ਦਾ ਹੀ ਹੋਣਾ ਹੈਗਾ, ਉਹਦਾ ਤਾਂ ਹੋਣਾ ਨਹੀਂ ਹੈ। ਉਹ ਤਾਂ ਗਿਆਨ ਲੈਣਾ ਹੈਗਾ, ਸਰੀਰ ਧਾਰਨ ਕੀਤਾ, ਗਿਆਨ ਲੈ ਲਿਆ, ਫਿਰ ਉਹ ਗੁਪਤ ਹੋ ਗਿਆ। ਤੇ ਜਦੋਂ ਕਿਤੇ ਇੱਛਾ ਪ੍ਰਗਟ ਹੁੰਦੀ ਹੈ ਫਿਰ ਉਹ ਬਾਹਰ ਮੁਖੀ ਹੋ ਕੇ ਫਿਰ ਸਰੀਰ ਲੈ ਲੈਂਦਾ ਹੈਗਾ। ਤੂੰ ਹੁਕਮੇ ਸਾਜੇ ਸ੍ਰਿਸ਼ਟੀ ਸਾਜ ਸਮਾਵੀ। ਇਸ ਤਰ੍ਹਾਂ ਜਿਹੜੇ ਸੱਚ ਸਰੂਪ ਹੈਗੇ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਆ, ਬ੍ਰਹਮ ਗਿਆਨੀ ਕੇ ਮਨ ਪ੍ਰਕਾਸ਼ ਜੈਸੇ ਧਰ ਉੱਪਰ ਆਕਾਸ਼। ਜਿਹੜਾ ਧਰਤੀ ਦੇ ਉੱਪਰ ਜਿੱਡਾ ਵੱਡਾ ਆਕਾਸ਼ ਹੈਗਾ, ਜਿਹੜਾ ਸਾਰੀ ਸ੍ਰਿਸ਼ਟੀ ਹੈ, ਬ੍ਰਹਮ ਗਿਆਨੀ ਦੇ ਮਨ ਦਾ ਜਿਹੜਾ ਹੈਗਾ ਇਹ ਰੂਪ ਹੈਗਾ। ਉਹਨੂੰ ਸਾਰਾ ਇਹਦੇ ਅੰਦਰਲਾ ਗਿਆਨ ਹੈਗਾ, ਤਾਂ ਹੀ ਉਹ ਬ੍ਰਹਮ ਹੀ ਤਾਂ ਮਾਇਆ ਵਿੱਚ ਫਸਿਆ ਹੈਗਾ ਨਾ। ਤੇਰਾ ਰੂਪ ਨਾ ਜਾਈ ਲਖਿਆ, ਕਿਉਂ ਤੁਝ ਧਿਆਵਹੀ, ਤੂੰ ਸਭ ਮੈਂ ਵਰਤੇ ਆਪ ਕੁਦਰਤ ਦਿਖਾਵੇ। ਤੇਰਾ ਜਿਹੜਾ ਰੂਪ ਹੈਗਾ, ਜਿਹੜਾ ਅਨੂਪ ਰੂਪ ਹੈਗਾ, ਰੂਪ ਤੇਰਾ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਜਿਹੜਾ ਉਹਦਾ ਰੂਪ ਅਗੰਮ ਰੂਪ ਹੈਗਾ, ਜਿਹੜਾ ਦੇਖਣ ਵਾਲਾ ਹੀ ਨਹੀਂ ਹੈਗਾ, ਤੇ ਉਹ ਕਿਸੇ ਦੇ ਧਿਆਨ ਵਿੱਚ ਕਿੱਦਾਂ ਆ ਸਕਦਾ ਹੈਗਾ। ਤੂੰ ਸਭ ਮੈਂ ਵਰਤੇ ਆਪ, ਤੂੰ ਸਾਰਿਆਂ ਦੇ ਵਿੱਚ ਆਪ ਵਰਤਦਾ ਤੇ ਕੁਦਰਤ ਦਿਖਾ ਰਿਹਾ ਹਾਂ। ਹੁਣ ਜਦੋਂ ਫੁਰਨੇ ਰੂਪ ਵਿੱਚ ਜਿਹੜਾ ਹੈਗਾ ਸ਼ਬਦ ਗੁਰੂ ਆਪਾਂ ਨੂੰ ਸਪਰਸ਼ ਕਰਦਾ ਹੈਗਾ ਆਪਣੇ ਹਿਰਦੇ ਵਿੱਚ, ਤੇ ਜਦੋਂ ਇਸੇ ਕਰਕੇ ਕਿਹਾ ਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਵਾਹੇ। ਵੀ ਜੇ ਆਪਣਾ ਦਿਲ ਨੂੰ ਖੋਜੇਗਾ, ਆਪਣੇ ਆਪ ਨੂੰ ਸਮਝੇਗਾ, ਫਿਰ ਪਤਾ ਲੱਗੂਗਾ ਕਿ ਉਹ ਆਪਾਂ ਨੂੰ ਸਪਰਸ਼ ਕਰਦਾ ਹੈਗਾ। ਤੇ ਉਹੀ ਹੈਗੇ ਆਪਾਂ, ਇਹ ਨਹੀਂ ਹੈਗੇ। ਭਗਤ ਕਬੀਰ ਜੀ ਦਾ ਵਚਨ ਹੈ, ਵਾਹ ਵਾਹ ਵਾਹੀ ਜਾਣੀਏ, ਵਾਹ ਜਾਣੇ ਇਹ ਹੋਏ, ਇਹ ਔਰ ਉਹ ਜਬ ਮਿਲੇ ਮਿਲਤ ਨਾ ਜਾਣੇ ਕੋਈ। ਇਹ ਕੀ ਆ? ਮਨ ਹੈਗਾ। ਇਹ ਰਾਵਣ ਵੀ ਇਹਨੂੰ ਕਿਹਾ ਹੈਗਾ। ਤੇ ਜਦੋਂ ਵਾਹੀ ਆਪਣਾ ਮੂਲ ਚਿੱਤ ਹੈਗਾ, ਉਹਦਾ ਜਿਹੜਾ ਗਿਆਨ ਲੈ ਲਾਂਗੇ, ਫਿਰ ਆਪਾਂ ਕਹਿੰਦੇ ਵਾਹ ਤੂੰ ਵਾਹ ਹੈਗਾ। ਤੇ ਫਿਰ ਉਹਦੀ ਸਿਫਤ ਸਲਾਹ ਕਰਦੇ ਆ, ਉਹਨੂੰ ਵਾਹਿਗੁਰੂ ਕਿਹਾ ਹੈਗਾ। ਵਾਹਿਗੁਰੂ ਕਰਨ ਨੂੰ ਨਹੀਂ ਕਿਹਾ, ਵਾਹੇ ਨੂੰ ਸਮਝਣਾ ਹੈਗਾ। ਜਿਹੜਾ ਵਾਹੇ ਨੂੰ ਸਮਝ ਲਏਗਾ ਤੇ ਉਹ ਗੁਰੂ ਜਿਹੜਾ ਉਹਦੇ ਵਿੱਚ ਉਹ ਗਿਆਨ ਮਿਲ ਜਾਊਗਾ। ਗਿਆਨ ਜਿਹੜਾ ਹੈਗਾ, ਜੇ ਗੁਰੂ ਤਾਂ ਹੈਗਾ, ਪਹਿਲਾਂ ਗੁਰਬਾਣੀ ਵਿੱਚ ਉਪਦੇਸ਼ ਜਿਹੜਾ ਹੈਗਾ ਉਹਨੂੰ ਗੁਰੂ ਕਿਹਾ ਹੈਗਾ। ਪਰ ਜਦੋਂ ਉਹਦੀ ਜਿਹੜੀ ਸਮਝ ਅੰਦਰ ਹਿਰਦੇ ਵਿੱਚ ਸਪਰਸ਼ ਕਰਦੀ ਹੈ, ਜਦੋਂ ਅੰਦਰੋਂ ਜਿਹੜਾ ਸ਼ਬਦ ਪ੍ਰਗਟ ਹੁੰਦਾ, ਉਹਨੂੰ ਵਾਹਿਗੁਰੂ ਕਿਹਾ, ਉਹਨੂੰ ਨਾਮ ਕਿਹਾ, ਉਹਨੂੰ ਸ਼ਬਦ ਗੁਰੂ ਕਿਹਾ ਹੈਗਾ। ਇਸ ਕਰਕੇ ਸ਼ਬਦ ਭੇਦ ਜਾਣੇ ਜਾਣਾਈ, ਪੋਖਰ ਨੀਰ ਬਲੋਈਏ ਨੈਣੂ ਨਹੀਂ ਰੀਸੇ, ਦੱਧ ਬਲੋਈਏ ਮਾਖਣ ਰੀਸੇ। ਜੇ ਆਪਾਂ ਸਾਖੀਆਂ ਨੂੰ ਜਾਂ ਹੋਰ ਜੋ ਕੁਛ ਵੀ ਆਲੇ ਦੁਆਲੇ ਚੱਲ ਰਿਹਾ ਹੈ ਉਹਨੂੰ ਸਮਝਾਂਗੇ ਤਾਂ ਉਹਦੇ ਵਿੱਚੋਂ ਮੱਖਣ ਨਹੀਂ ਮਿਲਣਾ, ਸੱਚ ਨਹੀਂ ਮਿਲਣਾ। ਤੇ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਰਿੜਕਾਂਗੇ, ਉਹਦੇ ਵਿੱਚੋਂ ਮੱਖਣ ਤੱਤ ਮਿਲੂਗਾ, ਸੱਚ ਮਿਲੂਗਾ। ਤੇ ਜਿਹੜਾ ਇਹਦੀ ਖੋਜ ਕਰੇਗਾ, ਬੰਦੇ ਖੋਜ ਦਿਲ ਹਰ ਰੋਜ਼, ਤੇ ਉਹ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਜਾਣ ਲਏਗਾ। ਇਸ ਕਰਕੇ ਕਿਹਾ ਗਿਆ, ਆਪ ਸਵਾਰੇ ਮੈਂ ਮਿਲਿਆ ਸੁੱਖ ਹੋਈ। ਸਾਰਿਆਂ ਨੇ ਆਪਣੇ ਆਪ ਨੂੰ ਹੀ ਸਵਾਰਨਾ ਹੈਗਾ, ਤੇ ਆਪਣੇ ਆਪ ਨੂੰ ਸਵਾਰ ਕੇ ਜਿਹੜਾ ਹੈਗਾ ਸੱਚ ਦੇ ਨਾਲ ਆਪਾਂ ਮਿਲ ਸਕਦੇ ਹਾਂ। ਕਿਉਂਕਿ ਅਗਿਆਨਤਾ ਆਪਣੇ ਮਨ ਨੇ ਜਿਹੜਾ ਸੱਚ ਮੰਨਿਆ ਹੋਇਆ ਹੈ, ਉਹ ਸੱਚ ਨਹੀਂ ਹੈਗਾ, ਇਹੋ ਹੀ ਭਰਮ ਹੈਗਾ, ਇਹੋ ਹੀ ਹਉਮੈ ਹੈਗੀ ਹੈ। ਭਰਮ ਤੇ ਕਰਕੇ ਹੀ ਆਪਾਂ ਆਪਣੀ ਮੰਨਦੇ ਹਾਂ ਕਿ ਮੇਰੀ ਐਗਜ਼ਿਸਟੈਂਸ ਹੈ। ਐਗਜ਼ਿਸਟੈਂਸ ਹੰਕਾਰ ਦੀ ਹੁੰਦੀ ਹੈਗੀ, ਤੇ ਹੰਕਾਰ ਨੂੰ ਗਿਆਨ ਦੇ ਨਾਲ ਗੁਣ ਗਾਵ, ਤੇਰੀ ਉਤਰ ਸਮੈਲ ਵਿੰਸ ਜਾਏ ਹਉਮੈ ਵਿਖ ਫੈਲ। ਗਿਆਨ ਦੀ ਗਾਉਣ ਨਾਲ ਜਿਹੜੀ ਹਉਮੈ ਦੀ ਜ਼ਹਿਰ ਹੈਗੀ ਉਹ ਨਿਕਲ ਜਾਂਦੀ ਹੈਗੀ ਆ। ਜਦੋਂ ਹਉਮੈ ਦੀ ਜ਼ਹਿਰ ਨਿਕਲਦੀ ਹੈ ਤਾਂ ਫਿਰ ਗਾਂ ਉਹ ਤੋਂ ਬਾਅਦ 'ਚ ਫਿਰ ਭਰਮ 'ਤੇ ਕੰਮ ਸ਼ੁਰੂ ਹੁੰਦਾ ਹੈਗਾ। ਨਮੋ ਸ਼ਾਹ ਸ਼ਾਹੇ, ਨਮੋ ਮਾਹ ਮਾਹੇ। ਤੈਨੂੰ ਨਮਸਕਾਰ ਹੈ ਕਿਉਂਕਿ ਤੂੰ ਰਾਜਿਆਂ ਦੇ ਰਾਜਾ ਹੋ। ਤੁਸੀਂ ਗਿਆਨ, ਸੰਸਾਰ ਅਤੇ ਨਿਰਾਕਾਰ ਦੀ ਦੌਲਤ ਬਣਾਈ ਹੈ। ਇਸ ਤੋਂ ਜੋ ਵੀ ਰਾਜੇ ਪੈਦਾ ਹੁੰਦੇ ਹਨ ਉਹ ਵੀ ਤੁਹਾਡੀ ਰਚਨਾ ਹਨ। ਤੁਸੀਂ ਉਹਨਾਂ ਰਾਜਿਆਂ ਦੇ ਰਾਜੇ ਹੋ। ਨਮੋ ਮਾਹ ਮਾਹੇ, ਤੁਹਾਨੂੰ ਨਮਸਕਾਰ ਹੈ ਕਿਉਂਕਿ ਤੁਸੀਂ ਮਾਲਕਾਂ ਦੇ ਮਾਲਕ ਹੋ। ਇਸ ਦਾ ਮਤਲਬ ਕਿ ਸਭ ਦਾ ਰਾਜ ਤੁਹਾਡੇ ਰਾਜ ਦੇ ਅਧੀਨ ਹੈ।
ਇਸ ਲਈ ਸਾਰੇ ਮਹਾਨ ਧਨਵਾਨ ਗਿਆਨਵਾਨ ਵਿਅਕਤੀ ਕੇਵਲ ਤੁਹਾਡੀ ਕਿਰਪਾ ਸਦਕਾ ਹੀ ਹਨ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਮਹਾਨ ਦਾਤਾ ਇੱਕ ਹੈ, ਸਭ ਨੂੰ ਦੇਣ ਵਾਲਾ ਹੈ। ਇੱਕ ਦਾਤਾ ਸਭ ਜਗਤ ਬਿਖਾਰਿਆ। ਤੂੰ ਇੱਕੋ ਇੱਕ ਦਾਤਾ ਹੈ, ਸੱਚ ਸਰੂਪ ਹੈ, ਸੱਚਾ ਹੈ, ਸੱਚ ਹੈ ਤੇ ਬਾਕੀ ਸਾਰੇ ਮੰਗਤੇ ਹਨ। ਇਹ ਵਿਆਪਕ ਵਿਆਖਿਆ ਸਿੱਖ ਧਰਮ ਦੇ ਗੁੰਝਲਦਾਰ ਤੇ ਆਪਸ ਵਿੱਚ ਜੁੜੇ ਹੋਏ ਦਾਰਸ਼ਨਿਕ ਸੰਕਲਪਾਂ ਨੂੰ ਉਜਾਗਰ ਕਰਦੀ ਹੈ, ਜੋ ਸ੍ਰਿਸ਼ਟੀ ਵਿੱਚ ਬ੍ਰਹਮ ਦੀ ਹੋਂਦ ਅਤੇ ਅੰਤਰਜਾਮਤਾ ਤੇ ਅਧਿਆਤਮਕ ਪ੍ਰਾਪਤੀ ਵੱਲ ਮਨੁੱਖੀ ਯਾਤਰਾ ਤੇ ਜ਼ੋਰ ਦਿੰਦੀ ਹੈ। ਹਰੇਕ ਮਨੁੱਖ ਜਿਹੜਾ ਹੈਗਾ ਉਹਦਾ ਭਰਮ ਕਰਕੇ ਜਨਮ ਹੋਇਆ, ਨਾ ਕਿ ਕਰਮ ਕਰਕੇ। ਭਰਮ ਦੇ ਕਰਕੇ ਹੰਕਾਰ ਪੈਦਾ ਹੋ ਜਾਂਦਾ ਹੈ, ਫਿਰ ਹੰਕਾਰ ਦਾ ਹੀ ਨਹੀਂ ਜਿੰਨਾ ਚਿਰ ਹੱਲ ਹੁੰਦਾ, ਤੇ ਭਰਮ ਤੇ ਤਾਂ ਬਾਅਦ ਵਿੱਚ ਪਹੁੰਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।